ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਓਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹੈ ਨਾ। ਆ ਜਾਓ ਧੀਰੋ ਅੱਗੇ ਆਓ ਥੋੜ੍ਹੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ, ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਬਾਪੂ ਸਤਿ ਸ੍ਰੀ ਅਕਾਲ। ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ। ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਏਦਾਂ ਵੀ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ। ਅੱਛਾ, ਉੱਥੇ ਵੀ ਪੜਾਇਆ ਸੀ। ਆ ਜਾਓ ਆ ਜਾਓ। ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਭਾਈ ਆ ਜਾਓ। ਤੁਸੀਂ ਇੱਦਾਂ ਕਰੋ, ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਤੋਂ। ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜ ਬੈਠ ਹੋਏ ਆ ਬਣਾ ਮੇਰਾ। ਉਹ ਬਾਈ ਜੀ ਸਤਿ ਸ੍ਰੀ ਅਕਾਲ। ਹੋਰ ਬਾਈ ਠੀਕ ਹੋ? ਵੀਰੇ ਠੀਕ ਹੈ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ, ਨੂੰ ਠੀਕ ਕਰਨਾ ਆ ਜਾ ਤੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਇਹ ਭਰਾ ਵਾ ਸਾਡਾ, ਇਹਨਾਂ ਦੇ ਕੰਮ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ। ਮਾਸਟਰ ਬਣਾਤਾ ਤੈਨੂੰ। ਕਿਉਂ ਬਾਕਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ। ਅੱਛਾ, ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਘਰ ਦੀ ਗੱਲ ਨਿਕਲੀ ਨਾ। ਇਹ ਰੱਬ ਦੇ ਰੂਪ ਆ। ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਦੇ ਬਾਬੇ ਨੇ। ਚਲੋ ਅਗਰੇ ਗਾਮਾ ਗਾਮਾ ਕਾ ਕਾਕਾ ਆ, ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ, ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਭਾਈ ਨੇ ਮੈਨੂੰ ਭਾਈ ਦੀ ਪਿੰਡ ਠੀਕ ਕਰ ਬਦਨਾਮ ਗੁਲਾਬ ਕਿੱਥੇ ਠੀਕ ਕਰਨਾ ਬਸ। ਗੁਲਾਬ ਕਿੱਥੇ ਨੇ ਭਾਜੀ? ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਦੌੜਦਾ ਨਹੀਂ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਦੌੜਨਾ ਨਹੀਂ ਦੌੜਨਾ ਨਹੀਂ ਦੌੜਨਾ ਨਹੀਂ। ਫੜੀ ਫੜੀ ਭੱਜ ਕੇ ਫੜੀ। ਫੜ ਵੀ ਹੱਥ ਪਵਾ ਨਾਲ ਹੱਥ ਪਵਾ ਨਾਲ ਹੱਥ ਪਵਾ। ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ ਉਹ ਵੀਰੇ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਕਰਦੇ। ਸਤਨਾਮ ਸਤਨਾਮ ਛੱਡ, ਉਹ ਸਤਨਾਮ ਛੱਡ ਛੱਡ ਦੇ। ਖਾਦੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤੇਰਾ ਭਰਾ। ਰੋਟੀ ਖਵਾਉਣੀ ਆਇਆ ਤੈਨੂੰ, ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ। ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਰੋਟੀ ਖਾ ਲਈ, ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਉਹ ਚੰਗਾ ਖਾ ਲਈ, ਖਾ ਲਾ ਰੋਟੀ, ਖਾ ਲਾ ਰੋਟੀ। ਆ ਜਾ, ਉਹ ਰੋਟੀ ਖਾ ਲਾ। ਜਾ ਓਏ ਆਇਆ ਰੋਟੀ ਖਾਈਏ। ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ। ਰੋਟੀ ਨਹੀਂ ਦਿੱਤੀ, ਰੋਟੀ ਖਾਈਏ। ਜਲਦੀ ਨਹੀਂ ਖਾਦੀ, ਚੱਲ ਰੋਟੀ ਖਾਈਏ। ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਆ ਰਹੇ ਅੰਦਰ ਬਹਿਣਾ। ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ ਆ ਰਹੇ। ਇੱਥੇ ਬੈਠ, ਬੈਠ ਜਾ ਇੱਥੇ ਬੈਠ। ਚੰਗਾ ਹਾਂ ਹੋਰ ਸਾਹਮਣੇ ਬਹਿਨੇ ਆ। ਉਹ ਕਮਰੇ ਬਹਿਨੇ ਆ। ਉੱਥੇ ਬਹਿ ਕੇ ਰੋਟੀ ਖਾਣੇ ਆ, ਉੱਥੇ ਬਹਿ ਕੇ ਮੰਜੇ ਤੇ ਰੋਟੀ ਖਾਣੇ ਆ। ਆਇਆ ਰੋਟੀ ਖਾਣੀ ਆ, ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ। ਉੱਥੇ ਰੋਟੀ ਖਾ ਲੈ। ਰੋਟੀ
ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਬਹਿ ਜਾ ਬਹਿ ਜਾ ਯਾਰ ਹੱਥ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦਿਓ ਵੀ ਕੋਕ ਦਿਖਾ ਦਿਖਾ ਘਬਰਾ ਨਾ ਭਰਾਵਾ ਤੂੰ ਤਾਂ ਸਾਡਾ ਯਾਰ ਤੂੰ ਤਾਂ ਭਰਾਵਾ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜਬਰਾਜ ਮੁੰਡੇ ਦਾ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਆਹ ਪ੍ਰਿੰਸੀਪਲ ਸਾਹਿਬ ਨੇ ਅੱਗੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਿਸਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਇਹਨੇ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ ਬੀਐਸਸੀ ਕਿੱਥੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ ਡੀਐਲ ਆਨੰਦ ਡਾਕਟਰ ਨੂਪ ਬੀਐਸਸੀ ਕੀਤੀ ਹੈ ਜੀ ਮੁੰਡੇ ਦੀ ਦੇਖੋ ਬੀਐਸਸੀ ਸੈਕੰਡ ਉਹ ਰਾਜੇ ਦੀ ਬੀਐਸਸੀ ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਜੀਤ ਹੋਣੀ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢੱਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਸਾਰਾ ਕੁੱਦੂ ਕਰ ਦਿੱਤਾ ਕੰਮ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਨੇ ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ ਐਸਐਸ ਮਾਸਟਰ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਜੀ ਇਹ ਸਾਇੰਸ ਦੇ ਟੀਚਰ ਸੀ ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਇੱਥੇ ਗਿਆਨ ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਨਾਲ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਨੇ ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ ਵਿਦਿਆ ਦੇ ਖਜ਼ਾਨੇ ਭਰੇ ਪਏ ਆ ਮੈਂ ਹੁਣੇ 17 10 ਪੜ ਰਿਹਾ ਸੀਗਾ ਹੈ ਜੀ ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਅੱਛਾ ਆਜੋ ਦੇਖਦੇ ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਬਹੁਤ ਰਾਜੇ ਕਿਵੇਂ ਆ ਰਾਜੇ ਤੇਰੀ ਫੋਟੋ ਆ ਹੈ ਰਾਜੇ ਆ ਪਿੰਡ ਤਾਂ ਕਰ ਲਾ ਰਾਜਾ ਪਿੰਡ ਤਾਂ ਕਰ ਲਾ ਰਾਜੇ ਹਾਂ ਤਾਂ ਕਰ ਲਾ ਤਾਂ ਕਰ ਰਾਜੇ ਕੋਕ ਆ ਗਿਆ ਕੋਕ ਵੀਰੇ ਕੋਕ ਲਿਆਂਦਾ ਉਹ ਕੋਕ ਆ ਗਿਆ ਜੀ ਕੋਕ ਆ ਗਿਆ ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ ਇੱਧਰ ਦੇਖੋ ਜੀ ਡੀਟੀ
ਕਰੋਨਾ ਦੇ ਬਾਰੇ ਚ ਕੁਝ ਲਿਖਿਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ, ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ, ਦੇਖੋ ਸਾਰਾ ਹਿਸਾਬ ਕੱਢਦੇ ਰਹੇ ਆ, ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ ਮਹਾਰਾਜ। ਨਾ ਨਾ ਰਹਿਣ ਦੇ, ਰਹਿਣ ਦੇ, ਓਏ ਅਸੀਂ ਮੰਨ ਗਏ, ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ, ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੇ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ, ਅੱਛਾ 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਤੇਰੀਆਂ ਨਾਲ ਕੁੜੀਆਂ ਸੋ ਲੱਗ ਗਿਆ ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ, ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਕੋਈ ਦੀ ਪੱਖੇ ਪੈਨਸ਼ਨ, ਨਹੀਂ, ਕੋਈ ਗੱਲ ਨਹੀਂ। ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ, ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਆ ਦੇਖੋ ਇੱਧਰ ਕੋਈ ਧਰਮੀ ਨਹੀਂ ਕਹਿੰਦਾ, ਸਭ ਨੇ ਪਾਪ ਕੀਤਾ ਕਹਿੰਦਾ, ਆ ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ, ਕੋਈ ਧਰਮੀ ਨਹੀਂ, ਸਭ ਨੇ ਮੇਰੇ ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ, ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ, ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ, ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਬੱਟ ਦੇ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ, ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ, ਨਹੀਂ, ਉਹਦੀ ਭੈਣ ਚੋਦੂਗਾ, ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ, ਉਹ ਬੰਦਾ ਮੁੱਖ ਮੰਤਰੀ ਸਾਡੇ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ, ਉਹਦੀ ਮਾਂ ਚੋਦੂ ਭੈਣ ਚੋ, ਕੱਢ- ਮਾਸਟਰ ਦਾ ਮੁੰਡਾ ਆ ਉਹ, ਆ ਹੁਣੇ ਮੈਂ ਪੜਦਾ ਆ ਗਿਆ, ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ, ਮਾਸਟਰ ਉਹਦੀ ਜੀ, ਮਾਂ ਚੋਦੂ ਭਾਂਤੇ ਮਾਸਟਰ ਦੀ। ਜੀ, ਨਹੀਂ ਮੈਂ ਭਰਾ ਹੁਣੇ ਖਾ ਲਾ, ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ, ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ, ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਤ ਕਰ ਲਓ ਫੇਰ ਗੁਰੂ ਆ ਦੇਖੋ ਤੁਸੀਂ, ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ, ਨਹੀਂ ਆਹ ਹੀ ਭਾਈ ਭਾਂਤਾ, ਇਹਨੂੰ ਛੱਡੋ। ਮਾਓ ਸਾਹਿਬ, ਆਹ ਹੀ ਆ, ਮਾਓ ਸਾਹਿਬ ਆਹ ਹੀ ਵਾਲੇ, ਭਾਂਤਾ ਆ, ਮਾਓ ਸਾਹਿਬ ਵਾਲੇ ਦੇਖ ਰਹੇ ਨੇ, ਮਾਓ ਸਾਹਿਬ ਵਾਲੇ, ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। ਉਹ ਤੋਂ 400 ਬਸ 26 ਰਾਤਾਂ ਰਿਹਾ ਆ, ਸਾਰਾ ਕੁਝ ਇਹਦੇ ਬਾਬੇ ਨੇ ਮਰਾ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ, ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ, ਅਰਜਨ ਦੇਵ ਜੀ ਮਹਾਰਾਜ, ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ? ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ, ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ, ਕਿਹੜਾ ਰਾਘਵ ਚੱਡਾ ਭੈਣ ਚੋਦ ਹੈ, ਗਾਲਾਂ ਨਹੀਂ ਕੱਢਣੀਆਂ। ਗੁਰੂ ਸਾਹਿਬ, ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ, ਉਹ ਦੇਦਾ ਕੁੱਕ, ਦੇਦਾ ਕੁੱਕ, ਦੇਦਾ ਇਹਨਾਂ ਦੀ ਰੋਟੀ ਉਹ ਖਾ ਦੇਖੋ, ਲੂੰਗਾ ਮੈਂ। ਉਹ ਰੋਣ ਲੱਗ ਗਏ, ਦੇ ਭੈਣ ਵੀ ਰੋਣ ਲੱਗ ਗਏ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ? ਰੋਣ ਲੱਗ ਗਏ, ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤ ਦੀ ਜਾਣਾ, ਮੁੱਖ ਮੰਤਰੀ, ਉਹ ਅਰਜਨ ਦਾ ਕੌਣ ਬਤਾਇਆ? ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ, ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਬੰਦੇ ਨੂੰ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਰੋਜ਼ ਤੇ ਦਿਖਾਣੇ ਹੈ, ਰੋਜ਼ ਤੇ ਬੂਟੇ ਨਹੀਂ। ਆ ਦਿਓ ਜੀ, ਕੋਕ ਪਾ ਕੇ ਦਿਓ। ਹੋਰ ਪੀ ਲਾ। ਆ ਲੈ ਜਬਰਾਜ, ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਆ ਲੈ ਕੋਕ ਲੈ, ਕੋਕ ਲੈ।
ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ 'ਚ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ 'ਚ, ਮੜੇ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਉਂਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ, ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ। ਅੱਛਾ ਉੱਥੇ ਵੀ ਪੜਾਇਆ ਸੀ। ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਹੋਏ ਆ ਭਰਾ ਮੇਰਾ। ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਆ ਵੀਰੇ। ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ, ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ, ਇਹਨਾਂ ਦੇ ਮੈਂ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਾਖਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁਣ। ਇਹ ਰੱਬ ਦੇ ਰੂਪ ਆ। ਕਿਹੜੇ? ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਇਹਨਾਂ ਦੇ ਬਾਬੇ ਨੇ। ਚਲੋ ਉਹ ਅਗਰੇ ਗਾਮਾ ਕਾ ਕਾਕਾ ਆ। ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ। ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪਿੰਡ ਠੀਕ ਕਰ ਬਦਨਾਮ। ਗੁਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ। ਗੁਲਾਬ ਕਿੱਥੇ ਨੇ? ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਦੌੜਦਾ ਨਹੀਂ ਰੁਕੇ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ। ਫੜੀ ਫੜੀ ਭੱਜ ਕੇ ਫੜੀ। ਨਹੀਂ ਲਿਆਂਦੇ, ਉਹ ਨਹੀਂ ਲਿਆਂਦੇ। ਫੜ ਵੀ ਹੱਥ ਪਵਾ, ਨਾਲ ਹੱਥ ਪਵਾ, ਨਾਲ ਹੱਥ ਪਵਾ। ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ, ਉਹ ਵੀਰੇ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਕਰਦੇ। ਸਤਨਾਮ ਛੱਡ, ਉਹ ਸਤਨਾਮ ਛੱਡ ਦੇ। ਖਾਦੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤਾਂ ਤੇਰਾ ਭਰਾ। ਰੋਟੀ ਖਵਾਉਣੀ ਆਇਆ ਤੈਨੂੰ, ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ। ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਖਾਣੀ ਚੰਗਾ ਰੋਟੀ ਖਾ ਲਈ, ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਉਹ ਚੰਗਾ ਖਾ ਲਈ, ਖਾ ਲਾ ਰੋਟੀ, ਖਾ ਲਾ ਰੋਟੀ। ਆ ਜਾ, ਉਹ ਰੋਟੀ ਖਾ ਲਾ। ਜਾ ਓਏ ਆਇਆ ਰੋਟੀ ਖਾਈਏ। ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ। ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਦੀ। ਖਾਣੀ ਆ। ਚੱਲ ਰੋਟੀ ਖਾਈਏ, ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਤਾਂ ਕਰੋ ਜੀ ਪਿੰਡ ਤੱਕ। ਇੱਧਰ ਫੜ ਪਿੰਡ ਖਾਣੀ ਆ। ਆ ਦੇ ਅੰਦਰ ਬੈਠਾ ਤੇਰੇ ਕੋਲੇ। ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ ਆ। ਇੱਥੇ ਬੈਠ, ਬੈਠ ਜਾ ਇੱਥੇ ਬੈਠ। ਚੰਗਾ ਹਾਂ
ਉਹ ਸਾਹਮਣੇ ਬੈਠੇ ਆ ਉਹ ਕਮਰੇ ਬੈਠੇ ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਖਾਣੇ ਆ ਆਇਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਜਿਹੜੀ ਤੂੰ ਸੰਨੀ ਮੈਂ ਨਹੀਂ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਬਹਿ ਜਾ ਬਹਿ ਜਾ ਯਾਰ ਹੱਥ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਉਹ ਵੀ ਕੋਕ ਦਿਖਾ ਘਬਰਾ ਨਾ ਭਰਾਵਾਂ ਤੂੰ ਤਾਂ ਸਾਡਾ ਯਾਰ ਤੂੰ ਤਾਂ ਭਰਾਵਾਂ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਇਹੀ ਮਾਸਟਰ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜੁਗਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਆਹ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਿਸਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਇਹਨੇ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਆ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿੱਥੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ ਦੇਖੋ BSc ਸੈਕੰਡ ਔਰ ਰਾਜੇ ਦੀ BSc ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ ਹਾਏ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕਮਾ ਤੇ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਣੇ ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ SS ਉਹ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਸਾਇੰਸ ਦੇ ਟੀਚਰ ਸੀ ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਇੱਥੇ ਗਿਆਨ ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਨਾਲ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਨੇ ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ ਵਿਦਿਆ ਦੇ ਖਜ਼ਾਨੇ ਭਰੇ ਪਏ ਆ ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ ਹੈ ਜੀ ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਅੱਛਾ ਆਜੋ ਦੇਖਦੇ ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਬਹੁਤ ਰਾਜੇ ਕਿਵੇਂ ਆ ਰਾਜੇ ਤੇਰੀ ਫੋਟੋ ਆ ਹੈ ਰਾਜੇ ਆ ਪਿੰਡ ਤਾਂ ਕਰ ਲਾ ਰਾਜਾ ਪਿੰਡ ਤਾਂ ਕਰ ਲਾ ਰਾਜੇ ਹਾਂ ਤਾਂ ਕਰ ਲਾ ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ ਰਾਜੇ ਕੋਕ ਆ ਗਿਆ ਕੋਕ ਵੀਰੇ ਕੋਕ ਲਿਆਂਦਾ ਉਹ ਕੋਕ ਆ ਗਿਆ ਜੀ ਕੋਕ ਆ ਗਿਆ ਰਾਜੇ ਕੋਕ ਪੀ ਆ ਜਾ
ਓਏ ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ। ਮਹਾਰਾਜ ਨਾ ਨਾ ਰਹਿਣ ਦੇ, ਰਹਿਣ ਦੇ। ਉਹ ਨਹੀਂ, ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੇ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈ ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ। ਕੁੜੀਆਂ ਦਾ ਮਿਹਣਾ ਮਾਰਦੇ ਆ। ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ। ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਨਾਲ ਕੁੜੀਆਂ ਸੋ ਲੱਗੇ ਆ ਕੁੜੀਆਂ ਦਾ ਮੇਰਾ ਤੇਰਾ ਕੋ ਚੱਲ ਨਹੀਂ ਹੋਈਆਂ ਕੁੜੀਆਂ ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ। ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਹੈ, ਕੋਈ ਨਹੀਂ ਆਉਂਦਾ। ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ ਆ ਵੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਦਿਖਾਇਓ ਕਿਰਾ। ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ। ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ। ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਬੱਟ ਦੇ ਮਾਸਟਰਾਂ ਨੂੰ। ਛੁੱਟੀਆਂ ਭੈਣ ਚੋਦੇ ਮਾਰੂ ਭਾਤੇ ਭੈਣ ਦੀ। ਨਹੀਂ, ਗਾਲ ਚੋਦੂਗਾ ਨਹੀਂ, ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਤੇਰੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਆ, ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਉਹਦੀ ਭੈਣ ਚੋਦੂ, ਉਹਦੀ ਮਾਂ ਚੋਦੂ ਭਾਤੇ ਦੀ। ਨਹੀਂ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦਾ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ। ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਤ ਕਰ ਲਾ ਫੇਰ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਹੀ ਭਾਂਤਾ, ਇਹਨੂੰ ਛੱਡੋ। ਮਾਓ ਸਾਹਿਬ, ਆਹ ਹੀ ਆ, ਮਾਓ ਸਾਹਿਬ ਆਹ ਹੀ ਵਾਲੇ, ਭਾਂਤਾ ਆ। ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ, ਗੁਰੂ ਅਰਜਨ ਦੇਵ ਜੀ ਮਹਾਰਾਜ। ਪੁੱਤੋ 400 ਬਸ 26 ਰਾਤਾਂ ਰਿਹਾ ਆ। ਸਾਰਾ ਕੁਝ ਇਹਦੇ ਬਾਬੇ ਨੇ ਮੇਰਾ ਬਸ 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 ਬਸ। ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ। ਉਹ ਤੋਂ ਉੱਪਰ ਹੈਗਾ ਕੋਈ ਕੋਈ ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ। ਗੁਰੂ ਅਰਜਨ ਦੇਵ ਜੀ, ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ। ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਆ। ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ? ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ। ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਹੈ। ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ, ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ। ਉਹ ਦੇਦਾ ਕੁੱਕ, ਦੇਦਾ ਕੁੱਕ, ਦੇਦਾ। ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ, ਦੇ ਭੈਣ ਵੀ ਰੋਣ ਲੱਗ ਗਏ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ? ਰੋਣ ਲੱਗ ਗਏ। ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤ ਦੀ ਜਾਂਦਾ। ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾ?
ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ, ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਬੰਦੇ ਜੀ ਬੰਦਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਰੋਜ਼ ਬੂਟੇ ਰੋਡ ਦਿਖਾਣੇ ਹੈ ਰੋਜ਼ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ। ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਰੋਜ਼ ਦੇ ਮੋਟੇ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ, ਮੜੇ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ, ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਉਂਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆ ਜਾਓ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਬਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ। ਅੱਛਾ ਉੱਥੇ ਵੀ ਪੜਾਇਆ ਸੀ। ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਤੋਂ। ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਭਾਈ। ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਆ ਵੀਰੇ। ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ, ਕਾਕੇ ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ। ਇਹਨਾਂ ਨੇ ਮੈਂ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਣਾਇਆ ਲੈਕਚਰ? ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁੰਦਾ। ਇਹ ਰੱਬ ਦੇ ਰੂਪ ਆ। ਕਿਹੜੇ ਇਹ ਬੰਦੇ ਜਿਹੜੇ ਆ, ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਸਿਰਫ ਇਹਨਾਂ ਦੇ ਬਾਬੇ ਨੇ। ਚਲੋ ਉਹ ਅਗਰੇ ਗਾਮਾ ਕਾ ਕਾਕਾ ਆ। ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ। ਗੁਲਾਬ ਕਿੱਥੇ ਨੇ? ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਪੁੱਤ, ਦੌੜਦਾ ਨਹੀਂ ਰੁਕੇ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ। ਫੜੀ ਫੜੀ ਭੱਜ ਕੇ ਫੜੀ। ਨਹੀਂ ਲਿਆਂਦੇ, ਉਹ ਨਹੀਂ ਲਿਆਂਦੇ। ਫੜ ਵੀ ਹੱਥ ਪਵਾ, ਨਾਲ ਹੱਥ ਪਵਾ, ਨਾਲ ਹੱਥ ਪਵਾ। ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ, ਉਹ ਵੀਰੇ ਪਿਆਰ ਨਾਲ ਕਰਦੇ। ਸਤਨਾਮ ਛੱਡ, ਉਹ ਸਤਨਾਮ ਛੱਡ ਦੇ। ਖੜੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤੇਰਾ ਭਰਾ। ਰੋਟੀ ਖਵਾਉਣੀ ਆਇਆ ਤੈਨੂੰ, ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ। ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਮੈਂ ਖਾਣੀ ਆ। ਚੰਗਾ ਰੋਟੀ ਖਾ ਲਈ, ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਦੀ ਸੀ ਅਸੀਂ। ਉਹ ਚੰਗਾ ਖਾ ਲਈ, ਖਾ ਲੈ ਰੋਟੀ, ਖਾ ਲੈ ਰੋਟੀ। ਆ ਜਾ, ਉਹ ਰੋਟੀ ਖਾ ਲਾ ਜਾ। ਓਏ ਆਇਆ ਰੋਟੀ ਖਾਈਏ, ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ। ਰੋਟੀ ਨਹੀਂ ਦਿੱਤੀ ਰੋਟੀ ਖਾਈਏ, ਜਲਦੀ ਨਹੀਂ ਖਾਦੀ। ਘਰੇ ਬਹਿ ਕੇ ਖਾਣੀ ਆ। ਚੱਲ ਰੋਟੀ ਖਾਈਏ, ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਪਿੰਡ ਤਾਂ ਕਰੋ ਜੀ, ਪਿੰਡ ਤਾਂ।
ਇੱਧਰ ਫੜ ਪੈਂਟ ਬਹਿ ਕੇ ਖਾਣੀ ਆ ਆ ਦੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਡੈਡੀ ਤੂੰ ਨਹੀਂ ਮੈਂ ਨਹੀਂ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਦ ਹੋ ਗਈ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਉਹ ਵੀ ਕੋਕ ਦਿਖਾ ਘਬਰਾ ਨਾ ਇਹਨਾਂ ਪੁੱਤ ਡਾਟਾ ਹੀ ਬੋਲ ਭਰਾਵਾ ਤੂੰ ਤਾਂ ਸਾਡਾ ਯਾਰ ਤੂੰ ਤਾਂ ਭਰਾਵਾ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜਬਰਾਜ ਮੁੰਡੇ ਦਾ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਮੇਰੀ ਕੁੜੀ ਦੀ ਅੱਜ ਬਤਾ ਆ ਦੇਖੋ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਉਹ ਬੱਕਲ ਤੇਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਪ੍ਰਿੰਸੀਪਲ ਸਾਹਿਬ ਨੇ ਖੱਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚੋਂ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਿਸਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਇਹਨੇ ਭੂਆ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ ਬੀਐਸਸੀ ਕਿੱਥੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ ਡੀਐਲ ਆਨੰਦ ਡਾਕਟਰ ਨੂਪ ਬੀਐਸਸੀ ਕੀਤੀ ਹੈ ਜੀ ਮੁੰਡੇ ਦੀ ਦੇਖੋ ਬੀਐਸਸੀ ਬੀਐਸਸੀ ਸੈਕੰਡ ਉਹ ਰਾਜੇ ਦੀ ਬੀਐਸਸੀ ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ ਹਾਏ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਪਰ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਕੀ ਨਾਮ ਬਾਪੂ ਜੀ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕੰਮ ਆ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਂਦੇ ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ ਐਸਐਸ ਆ ਮਾਸਟਰ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਦਾ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ ਵਿਦਿਆ ਦੇ ਖਜ਼ਾਨੇ ਭਰੇ ਪਏ ਆ ਮੈਂ ਹੁਣੇ 17 10 ਪੜ ਰਿਹਾ ਸੀਗਾ ਹੈ ਜੀ ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਅੱਛਾ ਆਜੋ ਦੇਖਦੇ
ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਹੈਂ? ਬਹੁਤ ਰਾਜੇ ਕਿਵੇਂ ਆ ਰਾਜੇ? ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ ਮਹਾਰਾਜ। ਨਾ ਨਾ ਰਹਿਣ ਦੇ, ਰਹਿਣ ਦੇ। ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ, ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮਤ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵਾਨ ਨਾ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ? ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਹੋ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ। ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਨੂੰ ਤੇਰੀਆਂ ਕੁੜੀਆਂ ਸੋ ਲੱਗ ਗਿਆ। ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ। ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਲੇ ਕਿ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ। ਆ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਆ ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ। ਆ ਦੇਖੋ ਦਵਾਈਆਂ ਦੇਖੋ, ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ। ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਡ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ। ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ। ਨਹੀਂ, ਉਹਦੀ ਭੈਣ ਚੋਦੂਗਾ। ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਭੈਣ ਚੋ- ਗਾਲ- ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ, ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ। ਜੀ, ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ, ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ। ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਤ ਕਰ ਲਾ ਵੇ ਆ ਦੇਖੋ ਤੁਸੀਂ। ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਹੀ ਭਾਈ, ਭਾਂਤਾ। ਇਹਨੂੰ ਛੱਡੋ। ਮਾਓ ਸਾਹਿਬ, ਆਹ ਹੀ ਆ। ਮਾਓ ਸਾਹਿਬ ਆਹ ਹੀ ਵਾਲੇ, ਭਾਂਤਾ ਆ। ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। ਪੁੱਤੋ 400 ਬਸ 26 ਰਾਤਾਂ ਰਿਹਾ ਆ। ਸਾਰਾ ਕੁਝ ਇਹਦੇ ਬਾਬੇ ਨੇ ਮੜਾ ਬਸ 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 ਬਸ। ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ। ਗੁਰੂ ਅਰਜਨ ਦੇਵ ਜੀ, ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ। ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਆ। ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ? ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ। ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਹੈ। ਗਾਲਾਂ ਨਹੀਂ ਕੱਢਣੀਆਂ। ਭੈਣ ਚੋਦ ਗੁਰੂ ਸਾਹਿਬ, ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ
ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਤਾ ਕੁੱਕ ਦੇਤਾ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇਖ ਭੈਣ ਵੀ ਰੋਣ ਲੱਗ ਗਈ। ਤੁਸੀਂ ਗਾਲਾਂ ਕੱਢਦੇ ਹੋ ਉਹ ਪੰਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਪੰਤਾ ਪੰਤ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਨੂੰ ਪੰਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਰੋਜ਼ ਤੇ ਬੂਟੇ ਰੋੜ ਦਿਖਾਣੇ ਹੈ ਰੋਜ਼ ਤੇ ਬੂਟੇ ਨਹੀਂ ਆ ਦਿਓ ਜੀ ਕੋਕ ਪਾ ਕੇ ਦਿਓ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਪਤਾ ਰੋਜ਼ ਦੇ ਬੂਟੇ ਨਹੀਂ ਆ ਲੈ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ 'ਚ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ 'ਚ ਮੜਾ ਹੌਲੀ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਦੀ ਖਾਣ ਉਹ ਤੋਂ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜ ਬੈਠ ਹੋਏ ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਸਿਹਤ ਠੀਕ ਆ ਤੇਰੀ ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਆ ਜਾ ਉੱਥੇ ਬਾਹਰ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮਾਮਾ ਤੇਰੇ ਬਾਬੇ ਨੇ ਇਹਨਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁਣ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਦੇ ਬਾਬੇ ਨੇ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਵਜ਼ ਕਿੱਥੇ ਠੀਕ ਕਰਨਾ ਹੈ ਬਸ ਗਲਵਜ਼ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਓਏ ਖਾਵਾਂਗੇ ਰੋਟੀ ਨਾ ਖਾਵਾਂਗੇ ਓਏ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਖੜੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ ਉਹ ਰੋਟੀ ਕੋਈ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਦੀ ਸੀ ਅਸੀਂ ਉਹ ਚੰਗਾ ਖਾ ਲਈ ਖਾ ਲਾ ਰੋਟੀ ਆ ਜਾ
ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਰੋਟੀ ਖਾਣੀ ਮੈਂ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਆ ਰੋਟੀ ਨਹੀਂ ਦਿੱਤੀ ਹਾਂ ਰੋਟੀ ਖਾਈਏ ਜਲਦੀ ਨਹੀਂ ਖਾਦੀ ਘਰੇ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਪਿੰਡ ਤਾਂ ਕਰੋ ਜੀ ਪਿੰਡ ਤਾਂ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆਰੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆਰੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ ਰੋਟੀ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਰੋਟੀ ਤੂੰ ਮੈਂ ਰੋਟੀ ਖਾਦੀ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਦ ਹੋ ਗਈ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾਂ ਤੂੰ ਸਾਡਾ ਯਾਰ ਤੂੰ ਤਾਂ ਭਰਾਵਾਂ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜੁਗਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚੋਂ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਪਿਛਲੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਇਹਨੇ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿਤੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਹਾਏ ਹਾਏ ਇੱਧਰ DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ ਦੇਖੋ BSc ਸੈਕੰਡ ਉਹ ਰਾਜੇ ਦੀ BSc ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਹਾਏ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਸਾਰਾ ਕੁੱਦੂ ਕਰ ਦਿੱਤਾ ਕੰਮ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਣੇ ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ SS ਮਾਸਟਰ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਇੱਥੇ ਗਿਆਨ ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਵਾਲੇ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਜੀ ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ ਵਿਦਿਆ ਦੇ ਖਜ਼ਾਨੇ ਭਰੇ ਪਏ ਆ ਮੈਂ ਹੁਣੇ 17 10 ਪੜ ਰਿਹਾ ਸੀਗਾ ਹੈ ਜੀ
ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਸਾਰੇ ਇੱਧਰ। ਪਰਿਵਾਰ 'ਚ। ਅੱਛਾ ਜੀ ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ, ਆ ਜਾਓ। ਰੜੀਆਂ ਕੰਪਿਊਟਰ ਨਹੀਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਅੱਛਾ ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਹੈਂ? ਬਹੁਤ ਖਜ਼ਾਨਾ। ਰਾਜੇ ਕਿਵੇਂ ਆ ਰਾਜੇ ਤੇਰੀ ਫੋਟੋ ਆ ਹੈ ਰਾਜੇ ਆ ਪਿੰਡ ਤਾਂ ਕਰ ਲਾ ਰਾਜਾ ਪਿੰਡ ਤਾਂ ਕਰ ਲਾ ਰਾਜੇ ਹਾਂ ਤਾਂ ਕਰ ਲਾ ਤਾਂ ਕਰ ਸਰਕਾਰ ਸਾਡੀ ਤਾਂ ਸਾਡੇ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ ਰਾਜੇ ਕੋਕ ਆ ਗਿਆ ਕੋਕ ਵੀਰੇ ਕੋਕ ਲਿਆਂਦਾ ਉਹ ਕੋਕ ਆ ਗਿਆ ਜੀ ਕੋਕ ਆ ਗਿਆ ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ ਇੱਧਰ ਦੇਖੋ ਜੀ ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ ਕਰੋਨਾ ਮੈਂ ਪੋਜ਼ਿਟਿਵ ਸੀਗਾ ਕਿੰਨੀਆਂ ਮੌਤਾਂ ਹੋ ਗਈਆਂ ਦੇਖੋ ਸਾਰਾ ਹਿਸਾਬ ਕੱਢਦੇ ਰਹੇ ਆ ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ ਕੀ ਕੁਝ ਲਿਖਿਆ ਹੋਇਆ ਮਹਾਰਾਜ ਨਾ ਰਹਿਣ ਓਏ ਅਸੀਂ ਮੰਨ ਗਏ ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ ਅੱਛਾ ਜੀ ਕੱਲਾ ਮੈਂ ਲਿਖਿਆ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੇ ਬਸ ਬਾ ਕਿਸਮਤ ਦਾ ਗੇੜਾ ਜੀ ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ ਕੁੜੀਆਂ ਦਾ ਮਿਹਣਾ ਮਾਰਦੇ ਆ ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ ਇੱਕ ਆ ਠੀਕ ਥੋੜੀ ਇੱਕ ਦੂਜੀ ਉਹ ਵੀ ਇਦਾਂ ਹੀ ਆ ਤੇ ਇਹਦੇ ਬਾਪੂ ਦੇ ਬੱਚੇ ਇਹਦਾ ਇਹੋ ਹੀ ਆ ਬੱਚਾ ਅੱਛਾ 2 ਗੁੱਡੀਆਂ ਹੋ ਰਿਆ ਉਹ ਰਹਿੰਦੀਆਂ ਆ ਹੁਸ਼ਿਆਰਪੁਰ ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਿਆ ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ ਤੇਰੀਆਂ ਕੁੜੀਆਂ ਚਾਲੂ ਆ ਐ ਨਹੀਂ ਕਹਿਣਾ ਕੋਈ ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ ਵਿਗੜ ਜਾਂਦੇ ਨੇ ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ ਇਹਨਾਂ ਦੀ ਪੈਨਸ਼ਨ ਕੋਈ ਛੱਤ ਨਹੀਂ ਸਹੀ ਕੋਈ ਪੱਖਾ ਨਹੀਂ ਸਹੀ ਕੋਈ ਰੰਗ ਨਹੀਂ ਸਹੀ ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ ਮਾਂ ਦਾ ਜਵਰਾਜ ਪੁੱਤ ਆ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ ਕਹਿੰਦਾ ਆ ਦਿਖਾਇਓ ਕਿਰਾ ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ ਸਭ ਨੇ ਪਾਪ ਕੀਤਾ ਹੈ ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ ਨੂਪ ਨੂੰ ਜਾਣਦੇ ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ ਆ ਦੇਖੋ ਤਾਂ ਸਹੀ ਤੁਸੀਂ ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ ਇਹਨਾਂ ਤੁਸੀਂ ਪ੍ਰਾਪਤ ਵੱਟ ਦੇ ਮਾਸਟਰਾਂ ਸਿਰ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ ਨਹੀਂ, ਗਾਲ ਕੱਢ- ਚੋਦੂਗਾ ਨਹੀਂ, ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ ਹੈਲੋ ਨਹੀਂ ਗਾਲ ਕੱਢਣੀ ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ ਉਹਦੀ ਮਾਂ ਚੋਦੂ ਗਾਲਾਂ ਭੈਣ ਕੱਢ- ਮਾਸਟਰ ਦਾ ਮੁੰਡਾ ਆ ਉਹ ਆ ਹੁਣੇ ਮੈਂ ਪੜਦਾ ਆ ਗਿਆ ਗਾਲਾਂ ਨਹੀਂ ਕੱਢਣੀਆਂ ਉਹਦੀ ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ ਜੀ ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦਾ ਕੋਕ ਆਇਆ ਕਿ ਨਹੀਂ ਵੀਰੇ ਕੋਕ ਵੀਰੇ ਕੋਕ ਦਿਓ ਭੈਣੇ ਮਾੜਾ ਜਿਹਾ ਠੰਡਾ ਕਰੀਏ ਕੋਕ ਉਹ ਵੀਰੇ ਬਦਾਮ ਲੈ ਆਉਂਦੇ ਜੀ ਬਦਾਮ ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਾਦ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਯਾ ਭਾਈ ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਹ ਯਾ ਮਾਓ ਸਾਹਿਬ ਆਹ ਵਾਲੇ ਭਾਂਤਾ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੜਾ ਬਸ ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਕੋਈ ਨਹੀਂ ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ
ਗੁਰੂ ਅਰਜਨ ਦੇਵ ਜੀ ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਪੰਥਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਥਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਥਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਉਹ ਪੰਥਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਪੰਥਾ ਪੰਥ ਦੀ ਦੀ ਜਾਨ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਟਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮਤਲਬ ਪੰਥਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਕੋਈ ਨਹੀਂ ਬੰਤਾ ਰੋਡ ਦਿਖਾਣੀ ਹੈ ਰੋਡ ਤੇ ਬੁੱਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ ਮੈਂ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਕੋਕ ਲੈ ਪਤਾ ਲੱਗ ਗਿਆ ਮੌਕੇ ਦੀ ਆ ਲੈ ਕੋਕ ਲੈ ਲਾ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਬੜਾ ਹੌਲੀ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਣ ਸੀ ਤਾਂ ਆਉਣਾ ਸੀ ਖਾਣ ਉਹ ਤੇ ਮੈਂ ਸੋਚਦਾ ਹੈਗਾ ਵੀ ਸਾਰੋ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਨੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜੇ ਬੈਠ ਹੋਏ ਆ ਭਰਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਨੂੰ ਠੀਕ ਕਰਨਾ ਆ ਆ ਜਾ ਤੇ ਬਾਹਰ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮੈਂ ਤੇਰੇ ਬਾਬੇ ਨੇ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਾਕਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁਣ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਫਿਰ ਹੈ ਇਹਨਾਂ ਦੇ ਇਹਦੇ ਬਾਬੇ ਬਾਬੇ ਨੇ ਚਲੋ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਵਜ਼ ਇਹਨੂੰ ਕਿੱਥੇ ਠੀਕ ਨੇ ਕਰਨਾ ਹੈ ਬਸ ਗਲਵਜ਼ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ ਖਾਦੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ ਉਹ ਰੋਟੀ ਹੀ ਖਾਣੀ ਆ ਬਾਪੂ ਕੀ ਹੋ ਗਿਆ
ਰੋਟੀ ਖਾ ਲਈ ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਸਵੇਰ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਦੀ ਸਵੇਰ ਦੀ ਉਹ ਚੰਗਾ ਖਾ ਲਈ ਖਾ ਲੈ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਰੋਟੀ ਖਾਣੀ ਮੈਂ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਔਰ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆ ਦੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆ ਦੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਉਹ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਆ ਆਇਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਜਿਹੜੀ ਤੂੰ ਸੰਨੀ ਮੈਂ ਨਹੀਂ ਮੈਂ ਰੋਟੀ ਖਾਦੀ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਥ ਹੋ ਗਈ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਉਹ ਵੀ ਕੋਕ ਦਿਖਾ ਘਬਰਾ ਨਾ ਭਰਾਵਾਂ ਤੂੰ ਤਾਂ ਸਾਡਾ ਯਾਰ ਤੂੰ ਤਾਂ ਭਰਾਵਾਂ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜੁਗਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ ਬੀਐਸਸੀ ਕਿਤੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ ਡੀਐਲ ਆਨੰਦ ਡਾਕਟਰ ਨੂਪ ਬੀਐਸਸੀ ਕੀਤੀ ਹੈ ਜੀ ਮੁੰਡੇ ਦੀ ਦੇਖੋ ਬੀਐਸਸੀ ਸੈਕੰਡ ਔਰ ਰਾਜੇ ਦੀ ਬੀਐਸਸੀ ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ ਹਾਏ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕਮਾ ਤੇ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਣੇ ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ ਐਸਐਸ ਉਹ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਸਾਇੰਸ ਦੇ ਟੀਚਰ ਸੀ ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਇੱਥੇ ਗਿਆਨ
ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਨਾਲ ਆ ਕੱਪੜੇ ਆ ਦੇਖੋ, ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਜੀ, ਕਿੰਨੀਆਂ ਵੇਚੀਆਂ ਮੈਂ ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ ਹੈ ਜੀ, ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਸਾਰੇ ਇੱਧਰ ਪਰਿਵਾਰ 'ਚ। ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ, ਆ ਜਾਓ। ਰੜੀਆਂ ਕੰਪਿਊਟਰ ਨਹੀਂ ਨਾ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਅੱਛਾ, ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਖਜ਼ਾਨਾ। ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜੇ, ਪਿੰਡ ਤਾਂ ਕਰ ਲਾ ਰਾਜੇ, ਹਾਂ ਤਾਂ ਕਰ ਲਾ, ਤਾਂ ਕਰ ਸਾਲ ਦੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ ਰਾਜੇ। ਕੋਕ ਉਹ ਆ ਗਿਆ, ਕੋਕ ਵੀਰੇ ਕੋਕ ਲਿਆਂਦਾ, ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਉਹ ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ, ਕਰੋਨਾ ਮੈਂ ਪੋਜ਼ਿਟਿਵ ਸੀਗਾ ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ, ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ ਮਹਾਰਾਜ। ਨਾ ਨਾ ਰਹਿਣ ਦੇ, ਓਏ ਅਸੀਂ ਮੰਨ ਗਏ, ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੀ ਗੇੜ ਆ ਬਸ ਜੀ। ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਏਦਾਂ ਹੋ ਗਈਆਂ ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਈ। ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਦੇਖੋ ਇੱਧਰ ਕੋਈ ਧਰਮੀ ਨਹੀਂ ਕਹਿੰਦਾ, ਸਭ ਨੇ ਪਾਪ ਕੀਤਾ ਕਹਿੰਦਾ, ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ, ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ, ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ, ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਬੱਟ ਦੇ ਮਾਸਟਰਾਂ ਨੂੰ। ਛੁੱਟੀਆਂ ਭੈਣ ਚੋਦੇ ਮਾਰੂ ਭਾਤੇ ਭੈਣ ਦੀ, ਨਹੀਂ, ਗਾਲ ਚੋਦੂਗਾ ਨਹੀਂ, ਭੈਣ ਚੋਦੂਗਾ, ਨਹੀਂ ਗਾਲ ਕੱਢਣੀ, ਤੇਰੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਆ, ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲ ਕੱਢ, ਮਾਸਟਰ ਦਾ ਮੁੰਡਾ ਆ ਉਹ, ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਉਹਦੀ ਭੈਣ ਚੋਦੂ, ਉਹਦੀ ਮਾਂ ਚੋਦੂ ਭਾਤੇ ਦੀ, ਨਹੀਂ ਮੈਂ ਭਰਾ, ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ, ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ, ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਤ ਕਰ ਲਾ ਫੇਰ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਹੀ ਭਾਈ, ਭਾਂਤਾ, ਇਹਨੂੰ ਛੱਡੋ। ਮਾਓ ਸਾਹਿਬ, ਆਹ ਹੀ ਆ, ਮਾਓ ਸਾਹਿਬ ਆਹ ਹੀ ਵਾਲੇ, ਭਾਂਤਾ ਆ। ਮਾਓ ਸਾਹਿਬ ਵਾਲੇ ਦੇਖ ਰਹੇ ਨੇ, ਮਾਓ ਸਾਹਿਬ ਵਾਲੇ। ਗੁਰੂ ਅਰਜਨ, ਗੁਰੂ ਅਰਜਨ ਦੇਵ ਜੀ ਮਹਾਰਾਜ, 400 ਬਸ 26 ਰਾਤਾਂ ਰਿਹਾ ਆ, ਸਾਰਾ ਕੁਝ ਇਹਦੇ ਬਾਬੇ ਨੇ ਮੇਰਾ ਬਸ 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 ਬਸ। ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ,
ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨੀ, ਕੋਈ ਨੀ। ਬੰਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਬਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਆ? ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਪੰਥਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਥਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਥਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਘਵ ਚੱਡਾ ਭੈਣ ਚੋਦ ਗਾਲਾਂ ਨੀ ਕੱਢੀ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਦੇਦਾ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਹੋ ਉਹ ਪੰਥਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਪੰਥਾ ਪੰਥ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਦੀ ਪੰਥਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਕੋਈ ਰੋਜ਼ ਨਹੀਂ ਬੂਟੇ ਰੋੜ ਦਿਖਾਣੇ ਹੈ ਰੋਜ਼ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ ਲੈ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਕੋਕ ਲੈ ਪਤਾ ਰੋਜ਼ ਦੇ ਮੌਕੇ ਨਹੀਂ ਆ ਲੈ ਕੋਕ ਲੈ ਲਾ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਮੜੇ ਹੌਲੀ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾ ਹਟੇ ਸੀ ਤਾਂ ਆਉਣਾ ਸੀ ਖਾਣ ਉਹ ਤੋਂ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਣੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜੇ ਬੈਠ ਭਾਈ ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਸਿਹਤ ਠੀਕ ਆ ਤੇਰੀ ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਆ ਜਾ ਉੱਥੇ ਬਾਹਰ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਨੇ ਮੈਂ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁੰਦਾ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਦੇ ਬਾਬੇ ਨੇ ਚਲੋ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ ਕਰਨਾ ਹੈ ਬਸ ਗੁਲਾਬ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਪੱਪਾ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਰੋਟੀ ਨਾ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ ਖਾਦੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤਾਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ
ਰੋਟੀ ਖਾ ਉਹ ਰੋਟੀ ਹੀ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਧੀ ਸਵੇਰ ਦੀ ਉਹ ਚੰਗਾ ਖਾ ਲਈ ਖਾ ਲੈ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਰੋਟੀ ਖਾਣੀ ਮੈਂ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਔਰ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਪਿੰਡ ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆਰੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆਰੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਤੇਰੀ ਤੂੰ ਨਹੀਂ ਮੈਂ ਰੋਟੀ ਦਾ ਖਾਦੀ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਦ ਹੋ ਗਈ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਉਹ ਵੀ ਕੋਕ ਦਿਖਾ ਘਬਰਾ ਨਾ ਭਰਾਵਾ ਤੂੰ ਤਾਂ ਸਾਡਾ ਯਾਰ ਤੂੰ ਤਾਂ ਭਰਾਵਾ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜਬਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਮੇਰੀ ਕੁੜੀ ਦੀ ਅੱਜ ਬਤਾ ਆ ਦੇਖੋ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਪ੍ਰਿੰਸੀਪਲ ਸਾਹਿਬ ਨੇ ਖੱਖੇ ਅੰਬਾਲਾ ਜੱਟਾ ਲੈਕਚਰਰ ਹੈ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਿਸਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਇਹਨੇ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿਤੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ ਦੇਖੋ BSc ਸੈਕੰਡ ਉਹ ਰਾਜੇ ਦੀ BSc ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ ਹਾਏ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢੱਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਸਾਰਾ ਕੁੱਦੂ ਕਰ ਦਿੱਤਾ ਕੰਮ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਨੇ ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ SS ਮਾਸਟਰ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਜੀ ਇਹ ਸਾਇੰਸ ਦੇ ਟੀਚਰ ਸਾਇੰਸ ਦੇ ਟੀਚਰ ਸੀਗੇ
ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਦਾ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ ਵਿਦਿਆ ਦੇ ਖਜ਼ਾਨੇ ਭਰੇ ਪਏ ਆ ਮੈਂ ਹੁਣੇ 17-10 ਪੜ ਰਿਹਾ ਸੀਗਾ ਹੈ ਜੀ ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ ਆ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਅੱਛਾ ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਹੈਂ? ਬਹੁਤ ਰਾਜੇ ਕਿਵੇਂ ਆ ਰਾਜੇ ਤੇਰੀ ਫੋਟੋ ਆ ਹੈ ਰਾਜੇ ਆ ਪਿੰਡ ਤਾਂ ਕਰ ਲਾ ਰਾਜਾ ਪਿੰਡ ਤਾਂ ਕਰ ਲਾ ਰਾਜੇ ਹਾਂ ਤਾਂ ਕਰ ਲਾ ਤਾਂ ਕਰ ਸਾਡੀ ਤਾਂ ਸਾਡੀ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ ਰਾਜੇ ਕੋਕ ਆ ਗਿਆ ਕੋਕ ਵੀਰੇ ਕੋਕ ਲਿਆਂਦਾ ਉਹ ਕੋਕ ਆ ਗਿਆ ਜੀ ਕੋਕ ਆ ਗਿਆ ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ ਇੱਧਰ ਦੇਖੋ ਜੀ ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ ਕਰੋਨਾ ਮੈਂ ਪੋਜ਼ਿਟਿਵ ਸੀਗਾ ਕਿੰਨੀਆਂ ਮੌਤਾਂ ਹੋ ਗਈਆਂ ਦੇਖੋ ਸਾਰਾ ਹਿਸਾਬ ਕੱਢਦੇ ਰਹੇ ਆ ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ ਕੀ ਕੁਝ ਲਿਖਿਆ ਹੋਇਆ ਮਹਾਰਾਜ ਨਾ ਰਹਿਣ ਓਏ ਅਸੀਂ ਮੰਨ ਗਏ ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ ਅੱਛਾ ਜੀ ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮਤ ਬਸ ਬਾ ਕਿਸਮਤ ਦਾ ਗੇੜਾ ਜੀ ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ ਕੁੜੀਆਂ ਦਾ ਮਿਹਣਾ ਮਾਰਦੇ ਆ ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ ਇੱਕ ਆ ਠੀਕ ਥੋੜੀ ਇੱਕ ਦੂਜੀ ਹੋ ਵੀ ਇਦਾਂ ਹੀ ਆ ਤੇ ਇਹਦੇ ਬਾਪੂ ਦੇ ਬੱਚੇ ਇਹਦਾ ਇਹੋ ਹੀ ਆ ਬੱਚਾ ਅੱਛਾ 2 ਗੁੱਡੀਆਂ ਹੋ ਰਿਆ ਉਹ ਰਹਿੰਦੀਆਂ ਆ ਹੁਸ਼ਿਆਰਪੁਰ ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਨੂੰ ਤੇਰੀਆਂ ਕੁੜੀਆਂ ਸੋ ਲੱਗ ਗਿਆ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ ਤੇਰੀਆਂ ਕੁੜੀਆਂ ਚਾਲੂ ਆ ਐ ਨਹੀਂ ਕਹਿਣਾ ਕੋਈ ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ ਵਿਗੜ ਜਾਂਦੇ ਨੇ ਉਹੀ ਗੱਲ ਆਲੇ ਕਿ ਕੋਈ ਨਹੀਂ ਆਉਂਦਾ ਇਹਨਾਂ ਦੀ ਪੈਨਸ਼ਨ ਕੋਈ ਛੱਤ ਨਹੀਂ ਸਹੀ ਕੋਈ ਪੱਖਾ ਨਹੀਂ ਸਹੀ ਕੋਈ ਰੰਗ ਨਹੀਂ ਸਹੀ ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ ਮਾਂ ਦਾ ਜਵਰਾਜ ਪੁੱਤ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ ਕਹਿੰਦਾ ਦਿਖਾਇਓ ਕਰਾ ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ ਸਭ ਨੇ ਪਾਪ ਕੀਤਾ ਹੈ ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ ਨੂਪ ਨੂੰ ਜਾਣਦੇ ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ ਆ ਦੇਖੋ ਤਾਂ ਸਹੀ ਤੁਸੀਂ ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ ਇਹਨਾਂ ਤੁਸੀਂ ਵੱਟ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ ਨਹੀਂ, ਉਹਦੀ ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ ਹੈਲੋ ਨਹੀਂ ਗਾਲ ਕੱਢਣੀ ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ ਉਹਦੀ ਮਾਂ ਚੋਦੂ ਗਾਲ ਭੈਣ ਕੱਢ- ਚੋ- ਮਾਸਟਰ ਦਾ ਮੁੰਡਾ ਆ ਉਹ ਆ ਹੁਣੇ ਮੈਂ ਪੜਦਾ ਆ ਗਿਆ ਗਾਲਾਂ ਨਹੀਂ ਕੱਢਣੀਆਂ ਨਹੀਂ ਉਹਦੀ ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ ਜੀ ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦੇ ਕੋਕ ਆਇਆ ਕਿ ਨਹੀਂ ਵੀਰੇ ਕੋਕ ਵੀਰੇ ਕੋਕ ਦਿਓ ਭੈਣੇ ਮਾੜਾ ਜਿਹਾ ਠੰਡਾ ਕਰੀਏ ਕੋਕ ਉਹ ਵੀਰੇ ਬਦਾਮ ਲੈ ਆਉਂਦੇ ਜੀ ਬਦਾਮ ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਤ ਕਰ ਲਾ ਵੇ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਹੀ ਭਾਈ, ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਹੀ ਆ ਮਾਓ ਸਾਹਿਬ ਆਹੀ ਵਾਲੇ ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੁੱਤੋ 400
ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੜਾ ਬਸ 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 ਉੱਥੇ ਜਾਊਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨਹੀਂ ਬੰਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਪੰਥਾ ਕੀ ਹੈਗਾ ਸਾਡੇ ਮਾਰਾ ਕੋਈ ਪੰਥਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਥਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਹੀ ਕੱਢੀ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਹੋ ਉਹ ਪੰਥਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਪੰਥਾ ਪੰਥ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਨੂੰ ਪੰਥਾ ਨਹੀਂ ਬੰਨਤਾ ਕੋਈ ਨਹੀਂ ਬੰਨਤਾ ਹੈਗਾ ਰੋਜ਼ ਤੇ ਬੂਟੇ ਰੋੜ ਦਿਖਾਣੇ ਹੈ ਰੋਜ਼ ਤੇ ਬੂਟੇ ਨਹੀਂ ਆ ਦਿਓ ਜੀ ਕੋਕ ਪਾ ਕੇ ਦਿਓ ਲੈ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਪਤਾ ਰੋਜ਼ ਦੇ ਬੂਟੇ ਨਹੀਂ ਆ ਲੈ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ 'ਚ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ 'ਚ ਮੜਾ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਬਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਦੀ ਖਾਣ ਉਹ ਤੁਸੀਂ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਣੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜ ਬੈਠ ਹੋਏ ਆ ਬਣਾ ਆਇਆ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਹੀ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਜਾ ਉੱਥੇ ਬਾਹਰ ਓਏ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮਾਮਾ ਤੇਰੇ ਬਾਬੇ ਨੇ ਇਹਨਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਬੜੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁਣ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਦੇ ਬਾਬੇ ਨੇ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਵਜ਼ ਕਿੱਥੇ ਠੀਕ ਕਰਨਾ ਹੈ ਬਸ ਗਲਵਜ਼ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਰੋਟੀ ਨਾ ਖਾਵਾਂਗੇ ਓਏ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਨਾਲ
ਛੱਡ ਸਤਨਾਮ ਛੱਡ ਉਹ ਸਤਨਾਮ ਛੱਡ ਖੜੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ ਉਹ ਰੋਟੀ ਹੀ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਦੀ ਸੀ ਅਸੀਂ ਉਹ ਚੰਗਾ ਖਾ ਲਈ ਖਾ ਲੈ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਦੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆਰੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆਰੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਰੋਟੀ ਤੂੰ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਦ ਹੋ ਗਈ ਰੋਟੀ ਲਿਆ ਦੇਣਗੇ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾਂ ਤੂੰ ਸਾਡਾ ਯਾਰ ਤੂੰ ਤਾਂ ਭਰਾਵਾਂ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜੁਗਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚੋਂ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿਤੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ ਦੇਖੋ BSc ਸੈਕੰਡ ਉਹ ਰਾਜੇ ਦੀ BSc ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ
ਤੁਹਾਡਾ ਕੀ ਨਾਮ? ਪਰਮਜੀਤ ਸਿੰਘ ਦਾ ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕੰਮ ਆ ਦੇਖੋ। ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ ਆ ਦੇਖੋ ਐਸਐਸ ਆ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਸਾਇੰਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡਰਾਂ ਦੇ ਆ ਕੱਪੜੇ, ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਜਾਓ। ਰੜੀਆਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪੈਂਟ ਤਾਂ ਕਰ ਲਾ ਰਾਜਾ, ਪੈਂਟ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ ਮਹਾਰਾਜ। ਨਾ ਰਹਿਣ ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਪੰਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ ਕੋਈ। ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ। ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਏਦਾਂ ਹੋਈਆਂ ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ। ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਿਆ। ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਗੱਲ ਅੱਛੀ ਚਾਲ ਆੜ ਕੋਈ ਨਾ ਬਾਪੂ। ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ। ਆ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਆ ਦਿਖਾਇਓ ਕਿਰਾ। ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ। ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ। ਆ ਦੇਖੋ ਦਵਾਈਆਂ ਦੇਖੋ, ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ। ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ। ਨਹੀਂ ਗਾਲ ਚੋਦੂਗਾ ਨਹੀਂ, ਭੈਣ ਚੋਦੂਗਾ। ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਮੇਰਾ ਕੀ ਹੈਗਾ? ਆ, ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲਾਂ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਉਹਦੀ ਭੈਣ ਚੋਦੂ, ਉਹਦੀ ਮਾਂ ਚੋਦੂ ਭਾਂਤੇ ਦੀ। ਜੀ ਨਹੀਂ ਮੈਂ ਭਰਾ, ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦਾ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ।
ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਾਦ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਯਾ ਭਾਈ ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਹ ਮਾਓ ਸਾਹਿਬ ਆਹ ਵਾਲੇ ਭਾਂਤਾ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੜਾ ਬਸ ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਬਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਟਾ ਭੈਣ ਚੋਦ ਹੈ ਗਾਲਾਂ ਨਹੀਂ ਕੱਢੀ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਭਾਂਤਾ ਪੰਤ ਦੀ ਜਾਨ ਮੁੱਖ ਮੰਤਰੀ ਉਹ ਅਰਜਨ ਦਾ ਕੋਰ ਬਟਾ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮਰੇ ਜੀ ਭਾਂਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਕੋਈ ਨਹੀਂ ਬੰਤਾ ਰੋਡ ਦਿਖਾਣੇ ਹੈ ਰੋਡ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਪਤਾ ਲੱਗ ਗਿਆ ਮੌਕੇ ਨੂੰ ਆ ਲੈ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਬੜਾ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ। ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਨੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜੇ ਬੈਠ ਹੋਏ ਆ ਭਰਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਆ ਜਾ ਤੇ ਬਾਹਰ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮੈਂ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਾਖਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁਣ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਇਹਨਾਂ ਦੇ ਬਾਬੇ ਨੇ ਚਲੋ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਵਜ਼ ਇਹਨੂੰ ਕਿੱਥੇ ਠੀਕ ਨੇ ਕਰਨਾ ਹੈ ਬਸ ਗਲਵਜ਼ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ
ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ, ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ, ਉਹ ਸਤਨਾਮ ਛੱਡ ਦੇ, ਖਾਦੇ ਗੱਲ ਤਾਂ ਸੁਣ, ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤਾਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ, ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ, ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ, ਰੋਟੀ ਬਾਜੀ ਖਾਣੀ ਵਹਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ, ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸਵੇਰ ਦੀ ਉਹ ਚੰਗਾ ਖਾ ਲਈ, ਖਾ ਲੈ ਰੋਟੀ, ਖਾ ਲੈ ਰੋਟੀ, ਆ ਜਾ। ਉਹ ਰੋਟੀ ਖਾ ਲਾ, ਜਾ ਓਏ, ਆਇਆ ਰੋਟੀ ਖਾਈਏ, ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ, ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਧੀ, ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ, ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ, ਤਾਂ ਕਰੋ ਜੀ ਪਿੰਡ ਤੱਕ, ਇੱਧਰ ਫੜ ਪਿੰਡ ਬਹਿ ਕੇ ਖਾਣੀ ਆ। ਆ ਦੇ ਅੰਦਰ ਬੈਠਾ, ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ ਆ ਦੇ, ਇੱਥੇ ਬੈਠ, ਬੈਠ ਜਾ ਇੱਥੇ ਬੈਠ, ਚੰਗਾ। ਹਾਂ ਉਹ ਸਾਹਮਣੇ ਬੈਠੇ ਆ, ਉਹ ਕਮਰੇ ਬੈਠੇ, ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ, ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਆ, ਆਇਆ ਰੋਟੀ ਖਾਣੀ ਆ, ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ, ਉੱਥੇ ਰੋਟੀ ਖਾ ਲੈ। ਤੇਰੀ ਤੂੰ ਸੰਨੀ ਮੇਰੀ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ, ਰੋਟੀ ਖਾਣੇ ਆ, ਬਹਿ ਜਾ, ਬਹਿ ਜਾ, ਬਹਿ ਜਾ। ਯਾਰ ਹੱਥ ਰੋਟੀ ਕੋਕ ਲਿਆ ਦੇਣਗੇ, ਉਹ ਕੋਕ ਲਿਆ ਕੇ ਦੇ, ਉਹ ਵੀ ਕੋਕ ਦਿਖਾ ਦਿਖਾ, ਘਬਰਾ ਨਾ, ਘਬਰਾ ਨਾ, ਭਰਾ ਵਾ ਤੂੰ ਤਾਂ ਸਾਡਾ ਯਾਰ, ਤੂੰ ਤਾਂ ਭਰਾ ਵਾ ਸਾਡਾ। ਨਾਂ ਕੀ ਹੈ ਜੀ ਇਹਦਾ? ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ, ਆਹ ਮਾਸਟਰ ਆ, ਹਾਂਜੀ ਇਹਦਾ ਇਹ ਮਾਸਟਰ, ਆਹੀ ਮਾਸਟਰ ਹੈ ਜੀ, ਤੁਹਾਡੀ ਫੋਟੋ ਇਹ? ਵਾਹ, ਇਹ ਮਾਸਟਰ ਆ, ਆ ਮਾਸਟਰ ਪੜਾਉਂਦਾ ਸੀਗਾ ਜੀ, ਦੇਖੋ ਆਹ ਹੀ ਆ ਪਿੰਡ 'ਚ ਜੀ ਆ ਸੁੱਖਾ ਆ, ਉਹ ਕੇਪੀ ਸਾਹਿਬ ਸੀਗੇ, ਕੇਪੀ ਸਾਹਿਬ। ਇਹਦਾ ਕੀ ਨਾਂ ਜੀ? ਮੁੰਡੇ ਦਾ ਕੀ ਨਾਂ? ਜੁਗਰਾਜ ਛੋਟਾ ਨਾਂ ਕੀ ਹੈ? ਛੋਟਾ ਨਾਂ ਕੀ ਹੈ? ਰਾਜਾ। ਰਾਜਾ। ਇਹਦੀ ਫੋਟੋ ਵੀ ਹੈਗੀ ਆ? ਆ ਖੜਾ, ਇਹਦੀ ਰਾਜੇ ਦੀ? ਆ ਫੋਟੋ ਆ ਮੇਰੀ ਕੁੜੀ ਦੀ, ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ, ਲੋਕ ਵਿਆਹੀਆਂ ਹੋਈਆਂ? ਨਹੀਂ, ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ, ਮਾਂ ਦਾ ਜਵਰਾਜ, ਆ ਜਵਰਾਜ ਆ, ਤੇ ਪ੍ਰਿੰਸੀਪਲ ਸਾਹਿਬ, ਆਹ ਪ੍ਰਿੰਸੀਪਲ ਸਾਹਿਬ ਨੇ, ਅੰਬਾਲਾ ਜੱਟਾ ਲੈਕਚਰਰ ਹੈ, ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ, ਰਿਟਾਇਰਡ ਹੋਏ ਨੇ ਪਿੰਡ ਚ। ਅੰਬਾਲਾ ਜੱਟਾ, ਉਹ ਤੇਰੇ ਬਾਬੇ ਨੇ 36 ਬਛੇਫਰ 36 ਕਿੰਨੀ ਜਾਇਦਾਦ ਆ, ਕੀ ਉਹ ਬੱਚੇ ਦਾ। ਇੱਥੇ ਕੋਕ ਲਿਆ ਦਿਓ ਬਸ ਰਾਜੇ, ਤੁਹਾਡੇ ਰੋਟੀ ਖਾ ਲਾਂਗੇ ਅਸੀਂ, ਨਾ ਅਨਵਾਇਡ ਨਾ ਕਰੋ, ਇਹਨਾਂ ਦੀ ਮੈਸੇਜ ਕੋਲ ਅਸੀਂ। ਠੀਕ ਹੈ, ਠੀਕ ਹੈ, ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ, ਇੱਥੇ ਨੇੜੇ ਹੱਟੀ ਹੈਗੀ ਕੋਈ? ਸਭ ਕੁਝ ਹੈਗਾ, ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ, ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ ਚ ਰਹਿੰਦੇ ਨੇ ਤਿੰਨੋਂ ਜੀ। ਇਹ ਮੰਮੀ ਹੈ ਮੁੰਡੇ ਦੀ? ਭੂਆ। ਇਹ ਭੂਆ ਵਾ ਮੁੰਡੇ ਦੀ, ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ, ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਆ ਲਾਇਆ, ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡਰ ਵਾਲੇ ਦਾ ਲਾਇਆ, ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ, ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆਇਆ ਲਾਇਆ, ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ? BSc ਕਿਤੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ। ਹਾਏ ਹਾਏ ਇੱਧਰ ਬਾਪੂ। DL ਆਨੰਦ, ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ। ਦੇਖੋ BSc ਸੈਕੰਡ ਔਰ ਰਾਜੇ ਦੀ BSc ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ? ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ, ਭਜਨ ਜੀਤ ਹੋਣੀ। ਹਾਏ ਹਾਏ ਹਾਏ। ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ।
ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ, ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ। ਆ ਦੇਖੋ ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ, ਇੱਕ ਮਿੰਟ ਮੈਨੂੰ ਆ ਵੀ ਫੜੋ, ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ ਆ ਦੇਖੋ ਐਸਐਸ ਉਹ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀ, ਸਾਇੰਸ ਦੇ ਟੀਚਰ ਸੀ। ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆਨ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਨਾਲ ਆ ਕੱਪੜੇ, ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ। ਕਿੰਨੀਆਂ ਵੇਚੀਆਂ ਮੈਂ, ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਜਾਓ। ਰੜੀਆਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਉਹ ਆ ਗਿਆ, ਕੋਕ ਵੀਰੇ, ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ, ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ। ਮਹਾਰਾਜ ਨਾ ਨਾ ਰਹਿਣ ਦੇ, ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ, ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ, ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮ ਆਹ ਦੀ ਗੇੜ ਆ ਬਸ ਜੀ। ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ, ਦੋਨੇ ਕੁੜੀਆਂ ਏਦਾਂ ਹੋ ਗਈਆਂ। ਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ। ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਿਆ। ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਇੱਧਰ ਕੋਈ ਧਰਮੀ ਨਹੀਂ ਕਹਿੰਦਾ, ਸਭ ਨੇ ਪਾਪ ਕੀਤਾ ਕਹਿੰਦਾ। ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ। ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ, ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ, ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਮਾਸਟਰਾਂ ਨੂੰ। ਛੁੱਟੀਆਂ ਭੈਣ ਚੋਦੇ ਮਾਰੂ ਭਾਤੇ ਭੈਣ ਦੀ। ਨਹੀਂ, ਗਾਲ ਚੋਦੂਗਾ ਨਹੀਂ, ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਤੇਰੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਆ, ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਉਹਦੀ ਭੈਣ ਚੋਦੂ, ਉਹਦੀ ਮਾਂ ਚੋਦੂ ਭਾਤੇ ਦੀ। ਨਹੀਂ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ, ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ।
ਕਰਦਾ ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਮਾਓ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਾਦ ਕਰ ਲਾ ਫੇਰ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਯਾ ਭਾਈ ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਹ ਆ ਮਾਓ ਸਾਹਿਬ ਆਹ ਵਾਲੇ ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਤੋਂ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੇਰਾ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਬਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਆ? ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਨਹੀਂ ਕੱਢੀ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਦੇਦਾ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਹੋ ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਭਾਂਤਾ ਪੰਤ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੋਲ ਬਟਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਨੂੰ ਭਾਂਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਰੋਜ਼ ਬੂਟੇ ਰੋਡ ਦਿਖਾਣੇ ਹੈ ਰੋਜ਼ ਤੇ ਬੂਟੇ ਨਹੀਂ ਆ ਦਿਓ ਜੀ ਕੋਕ ਪਾ ਕੇ ਦਿਓ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਪਤਾ ਰੋਜ਼ ਦੇ ਬੂਟੇ ਨਹੀਂ ਆ ਲੈ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਮੜੇ ਹੌਲੀ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਤੁਸੀਂ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜ ਬੈਠ ਭਾਈ ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਸਿਹਤ ਠੀਕ ਆ ਤੇਰੀ ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਆ ਜਾ ਉੱਥੇ ਬਾਹਰ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਨੇ ਮੈਂ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਹੋ ਗਿਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁੰਦਾ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਦੇ ਬਾਬੇ ਨੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਕਿੱਥੇ ਠੀਕ ਕਰਨਾ ਹੈ ਬਸ ਗੁਲਾਬ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਪੱਪਾ ਦੌੜਦਾ ਨਹੀਂ ਚੁੱਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ
ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ, ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ, ਉਹ ਸਤਨਾਮ ਛੱਡ ਦੇ, ਖਾਦੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤਾਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ, ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ, ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਵਹਾਣੀ ਨਤਵੇ ਦੀ ਚੰਗਾ ਰੋਟੀ ਖਾ ਲਈ, ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸੀ ਉਹ ਚੰਗਾ ਖਾ ਲਈ, ਖਾ ਲਾ ਰੋਟੀ, ਖਾ ਲਾ ਰੋਟੀ ਆ ਜਾ। ਉਹ ਰੋਟੀ ਖਾ ਲਾ ਜਾ, ਓਏ ਆਇਆ ਰੋਟੀ ਖਾਈਏ, ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ, ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਧੀ, ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ, ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਪਿੰਡ ਤਾਂ ਕਰੋ ਜੀ, ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ। ਆਰੇ ਅੰਦਰ ਬੈਠਾ ਤੇਰੇ ਕੋਲੇ, ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ ਆਰੇ ਇੱਥੇ ਬੈਠ, ਬੈਠ ਜਾ ਇੱਥੇ ਬੈਠ, ਚੰਗਾ। ਹਾਂ ਹੋਰ ਸਾਹਮਣੇ ਬੈਠਨੇ, ਉਹ ਕਮਰੇ ਬੈਠਨੇ, ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ, ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ। ਆਇਆ ਰੋਟੀ ਖਾਣੀ ਆ, ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ, ਉੱਥੇ ਰੋਟੀ ਖਾ ਲੈ। ਜਿਹੜੀ ਤੂੰ ਸੰਨੀ ਮੈਂ ਨਹੀਂ ਮੈਂ ਰੋਟੀ ਖਾਦੀ ਉਹ ਰੋਟੀ ਖਾਣੇ ਆ, ਰੋਟੀ ਖਾਣੇ ਆ। ਬਹਿ ਜਾ, ਬਹਿ ਜਾ, ਬਹਿ ਜਾ। ਯਾਰ ਹੱਦ ਹੋ ਗਈ। ਰੋਟੀ ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ, ਉਹ ਵੀ ਕੋਕ ਦਿਖਾ ਦਿਖਾ। ਘਬਰਾ ਨਾ, ਘਬਰਾ ਨਾ, ਭਰਾ ਵਾ ਤੂੰ ਸਾਡਾ ਯਾਰ, ਤੂੰ ਤਾਂ ਭਰਾ ਵਾ ਸਾਡਾ। ਨਾਂ ਕੀ ਹੈ ਜੀ ਇਹਦਾ? ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ, ਹਾਂਜੀ ਇਹਦਾ ਆਹੀ ਮਾਸਟਰ, ਆਹੀ ਮਾਸਟਰ ਹੈ ਜੀ। ਤੁਹਾਡੀ ਫੋਟੋ ਇਹ ਵਾਹ, ਆਹੀ ਮਾਸਟਰ ਆ, ਆ ਮਾਸਟਰ ਪੜਾਉਂਦਾ ਸੀਗਾ ਜੀ, ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ। ਉਹ ਕੇਪੀ ਸਾਹਿਬ ਸੀਗੇ, ਕੇਪੀ ਸਾਹਿਬ। ਇਹਦਾ ਕੀ ਨਾਂ ਜੀ? ਮੁੰਡੇ ਦਾ ਕੀ ਨਾਂ? ਜਬਰਾਜ ਛੋਟਾ ਨਾਂ ਕੀ ਹੈ? ਛੋਟਾ ਨਾਂ ਕੀ ਹੈ? ਰਾਜਾ। ਰਾਜਾ। ਇਹਦੀ ਫੋਟੋ ਵੀ ਹੈਗੀ ਆ? ਆ ਖੜਾ ਇਹਦੀ ਰਾਜੇ ਦੀ? ਆ ਮੇਰੀ ਕੁੜੀ ਦੀ ਅੱਜ ਬਤਾ ਆ ਦੇਖੋ, ਇੱਕ ਕੁੜੀਆਂ ਵੀ ਆ ਦੋ ਜੀ, ਉਹ ਵਿਆਹੀਆਂ ਹੋਈਆਂ? ਨਹੀਂ ਉਹ ਵੱਖਰੇ। ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ, ਮਾਂ ਦਾ ਜਵਰਾਜ, ਆ ਜਵਰਾਜ ਆ। ਤੇ ਪ੍ਰਿੰਸੀਪਲ ਸਾਹਿਬ, ਆਹ ਪ੍ਰਿੰਸੀਪਲ ਸਾਹਿਬ ਨੇ, ਖੱਖੇ ਅੰਬਾਲਾ ਜੱਟਾ ਲੈਕਚਰਰ ਹੈ, ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚੋਂ, ਰਿਟਾਇਰਡ ਹੋਏ ਨੇ ਪਿੰਡ ਚ। ਅੰਬਾਲਾ ਜੱਟਾ। ਉਹ ਤੇਰੇ ਬਾਬੇ ਨੇ 36 ਬਿਛੇਫਰ 36 ਕਿੰਨੀ ਜਾਇਦਾਦ ਆ, ਕੀ ਉਹ ਬੱਚੇ ਦਾ। ਇੱਥੇ ਕੋਕ ਲਿਆ ਦਿਓ ਬਸ ਰਾਜੇ, ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ, ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ। ਠੀਕ ਹੈ, ਠੀਕ ਹੈ। ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ, ਇੱਥੇ ਨੇੜੇ ਹੱਟੀ ਹੈਗੀ ਕੋਈ? ਸਭ ਕੁਛ ਹੈਗਾ, ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ, ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ ਚ ਰਹਿੰਦੇ ਨੇ ਤਿੰਨੋਂ ਜੀ। ਇਹ ਮੰਮੀ ਹੈ ਮੁੰਡੇ ਦੀ? ਇਹਨੇ ਭੂਆ ਭੂਆ। ਇਹ ਭੂਆ ਵਾ ਮੁੰਡੇ ਦੀ, ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ, ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ, ਦੇਖੋ ਇੱਕ ਬੰਦਾ ਘਰ ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਆ? ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡਰ ਵਾਲੇ ਦਾ ਲਾਇਆ, ਕਹਿੰਦਾ ਆਹ ਮੈਂ ਨਹੀਂ। ਦੇਖੋ ਚਾਰੇ ਪਾਸੇ ਇੱਧਰ ਆਓ, ਇੱਧਰ ਲਾਈਟਾਂ ਦੀ ਲਾਈਟ ਕਾਕਾ, ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ ਕਿਹੜਾ? ਮੁੰਡਾ ਤੁਹਾਡਾ ਜਵਰਾਜ ਰਾਜਾ? ਬੀਐਸਸੀ ਕਿੱਥੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ। ਹਾਏ ਹਾਏ ਇੱਧਰ ਬਾਪੂ। ਡੀਐਲ ਆਨੰਦ, ਡਾਕਟਰ ਨੂਪ। ਬੀਐਸਸੀ ਕੀਤੀ ਹੈ ਜੀ ਮੁੰਡੇ ਦੀ, ਦੇਖੋ ਬੀਐਸਸੀ। ਬੀਐਸਸੀ ਸੈਕੰਡ। ਉਹ ਰਾਜੇ ਦੀ ਬੀਐਸਸੀ ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ? ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਤਾਂ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ। ਭਜਨ ਜੀਤ ਹੋਣੀ। ਹਾਏ ਹਾਏ ਹਾਏ। ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢੱਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ।
ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ, ਆ ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਹੈ ਤੁਹਾਡਾ ਕੀ ਨਾਮ? ਪਰਮਜੀਤ ਸਿੰਘ ਦਾ ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕੰਮ। ਆ ਦੇਖੋ ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ, ਇੱਕ ਮਿੰਟ ਮੈਨੂੰ ਆ ਵੀ ਫੜੋ, ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ ਆ ਦੇਖੋ ਐਸਐਸ ਆ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀ। ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਦਾ ਆ ਕੱਪੜੇ, ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ, ਕਿੰਨੀਆਂ ਵੇਚੀਆਂ ਮੈਂ ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਅੱਛਾ, ਫੋਟੋਆਂ। ਆਜੋ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਹੈਂ? ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਸਾਡੇ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ, ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ, ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ ਮਹਾਰਾਜ। ਨਾ ਨਾ ਰਹਿਣ ਦੇ, ਰਹਿਣ ਦੇ। ਓਏ ਅਸੀਂ ਮੰਨ ਗਏ, ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ, ਓਏ ਵੇ ਸਾਲਾ ਨਕਮਾ, ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ। ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮਤ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ, ਦੋਨੇ ਕੁੜੀਆਂ ਏਦਾਂ ਹੋ ਗਈਆਂ? ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਹੋ ਗਈ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਨੂੰ ਤੇਰੀਆਂ ਕੁੜੀਆਂ ਸੋ ਲੱਗ ਗਿਆ। ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਲੇ ਕਿ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਆ ਦੇਖੋ ਇੱਧਰ ਕੋਈ ਧਰਮੀ ਨਹੀਂ ਕਹਿੰਦਾ, ਸਭ ਨੇ ਪਾਪ ਕੀਤਾ ਕਹਿੰਦਾ, ਆ ਦਿਖਾਇਓ ਕਰਾ, ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ। ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ, ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ, ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ। ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ, ਨਹੀਂ, ਉਹਦੀ ਭੈਣ ਚੋਦੂਗਾ, ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲ ਭੈਣ ਚੋ- ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ, ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ। ਜੀ, ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ, ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ।
ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਤ ਕਰ ਲਾ ਵੇ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਹੀ ਭਾਈ, ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਹੀ ਆ ਮਾਓ ਸਾਹਿਬ ਆਹ ਹੀ ਵਾਲੇ ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੂੰ ਮੜਾ ਬਸ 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 ਉੱਥੇ ਜਾਊਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਬਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਆ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਭਾਂਤਾ ਕੀ ਹੈਗਾ ਸਾਡੇ ਮਾਰਾ ਕੋਈ ਪੰਤਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਹੀ ਕੱਢੀ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਦੇਦਾ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਈ ਤੁਸੀਂ ਗਾਲਾਂ ਕੱਢਦੇ ਹੋ ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਭਾਂਤਾ ਪੰਤ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਨੂੰ ਭਾਂਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਰੋਜ਼ ਤੇ ਬੂਟੇ ਰੋੜ ਦਿਖਾਣੇ ਹੈ ਰੋਜ਼ ਤੇ ਬੂਟੇ ਨਹੀਂ ਆ ਦਿਓ ਜੀ ਕੋਕ ਪਾ ਕੇ ਦਿਓ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਪਤਾ ਰੋਜ਼ ਦੇ ਬੂਟੇ ਨਹੀਂ ਆ ਲੈ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਬੜਾ ਹੌਲੀ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹਦਾ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਤੁਸੀਂ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਣੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜ ਬੈਠ ਹੋਏ ਆ ਬਣਾ ਆਇਆ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਹੀ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਆ ਜਾ ਤੇ ਬਾਹਰ ਓਏ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮਾਮਾ ਤੇਰੇ ਬਾਬੇ ਨੇ ਇਹਨਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਬੜੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁਣ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਦੇ ਬਾਬੇ ਨੇ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਵਜ਼ ਕਿੱਥੇ ਠੀਕ ਨੇ ਕਰਨਾ ਹੈ ਬਸ ਗਲਵਜ਼ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ
ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਓਏ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ, ਉਹ ਰੋਟੀ, ਉਹ ਵੀਰੇ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਕਰਦੇ। ਸਤਨਾਮ ਛੱਡ, ਉਹ ਸਤਨਾਮ ਛੱਡ ਦੇ, ਖੜੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ, ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਹੀ ਖਾਣੀ ਆ ਬਾਪੂ, ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ, ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸੀ ਉਹ ਚੰਗਾ ਖਾ ਲਈ, ਖਾ ਲਾ ਰੋਟੀ, ਖਾ ਲਾ ਰੋਟੀ ਆ ਜਾ। ਉਹ ਰੋਟੀ ਖਾ ਲਾ ਜਾ, ਓਏ ਆਇਆ ਰੋਟੀ ਖਾਈਏ, ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ, ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਧੀ, ਕੇ ਖਾਣੀ ਆ ਚੱਲ ਰੋਟੀ ਖਾਈਏ, ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਤਾਂ ਕਰੋ ਜੀ ਪਿੰਡ ਤੱਕ, ਇੱਧਰ ਫੜ ਪਿੰਡ ਬਹਿ ਕੇ ਖਾਣੀ ਆ। ਆਰੇ ਅੰਦਰ ਬੈਠੇ ਤੇਰੇ ਕੋਲੇ, ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ, ਆਰੇ ਇੱਥੇ ਬੈਠ, ਬੈਠ ਜਾ ਇੱਥੇ ਬੈਠ, ਚੰਗਾ। ਹਾਂ ਹੋਰ ਸਾਹਮਣੇ ਬੈਠੇ, ਉਹ ਕਮਰੇ ਬੈਠੇ, ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ, ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ, ਆਇਆ ਰੋਟੀ ਖਾਣੀ ਆ, ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ, ਉੱਥੇ ਰੋਟੀ ਖਾ ਲੈ। ਤੇਰੀ ਤੂੰ ਮੈਂ ਨਹੀਂ ਮੈਂ ਰੋਟੀ ਖਾਦੀ ਉਹ ਰੋਟੀ ਖਾਣੇ ਆ, ਰੋਟੀ ਖਾਣੇ। ਬਹਿ ਜਾ, ਬਹਿ ਜਾ, ਬਹਿ ਜਾ। ਯਾਰ ਹੱਦ ਹੋ ਗਈ। ਰੋਟੀ ਲਿਆ ਦੇਣਗੇ ਕੋਕ, ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ, ਵੀ ਕੋਕ ਦਿਖਾ, ਦਿਖਾ। ਘਬਰਾ ਨਾ, ਘਬਰਾ ਨਾ, ਭਰਾ ਵਾ ਤੂੰ ਸਾਡਾ ਯਾਰ, ਤੂੰ ਤਾਂ ਭਰਾ ਵਾ ਸਾਡਾ। ਨਾਂ ਕੀ ਹੈ ਜੀ ਇਹਦਾ? ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ, ਆਹ ਮਾਸਟਰ ਆ, ਹਾਂਜੀ ਇਹਦਾ ਇਹੀ ਮਾਸਟਰ, ਆਹੀ ਮਾਸਟਰ ਹੈ ਜੀ। ਤੁਹਾਡੀ ਫੋਟੋ ਇਹ ਵਾਹ, ਇਹੀ ਮਾਸਟਰ ਆ, ਆ ਮਾਸਟਰ ਪੜਾਉਂਦਾ ਸੀਗਾ ਜੀ, ਦੇਖੋ ਆਹ ਹੀ ਆ ਪਿੰਡ 'ਚ ਜੀ ਆ ਸੁੱਖਾ ਆ। ਉਹ ਕੇਪੀ ਸਾਹਿਬ ਸੀਗੇ, ਕੇਪੀ ਸਾਹਿਬ। ਇਹਦਾ ਕੀ ਨਾਂ ਜੀ? ਮੁੰਡੇ ਦਾ ਕੀ ਨਾਂ? ਜੁਗਰਾਜ ਮੁੰਡੇ ਛੋਟਾ ਨਾਂ ਕੀ ਹੈ? ਛੋਟਾ ਨਾਂ ਕੀ ਹੈ? ਰਾਜਾ। ਰਾਜਾ। ਇਹਦੀ ਫੋਟੋ ਵੀ ਹੈਗੀ ਆ? ਆ ਖੜਾ, ਇਹਦੀ ਰਾਜੇ ਦੀ? ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ, ਉਹ ਵਿਆਹੀਆਂ ਹੋਈਆਂ? ਨਹੀਂ, ਉਹ ਵੱਖਰੇ। ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ, ਮਾਂ ਦਾ ਜਵਰਾਜ, ਆ ਜਵਰਾਜ ਆ। ਤੇ ਪ੍ਰਿੰਸੀਪਲ ਸਾਹਿਬ, ਆਹ ਪ੍ਰਿੰਸੀਪਲ ਸਾਹਿਬ ਨੇ, ਅੰਬਾਲਾ ਜੱਟਾ ਲੈਕਚਰਰ ਹੈ, ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ, ਰਿਟਾਇਰਡ ਹੋਏ ਨੇ ਪਿੰਡ 'ਚ। ਅੰਬਾਲਾ ਜੱਟਾ। ਉਹ ਤੇਰੇ ਬਾਬੇ ਨੇ 36 ਬਛੇਫਰ 36 ਕਿੰਨੀ ਜਾਇਦਾਦ ਆ, ਕੀ ਉਹ ਬੱਚੇ ਦਾ? ਇੱਥੇ ਕੋਕ ਲਿਆ ਦਿਓ ਬਸ ਰਾਜੇ, ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ, ਅਨਵਾਇਡ ਨਾ ਕਰੋ। ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ, ਠੀਕ ਹੈ। ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ, ਇੱਥੇ ਨੇੜੇ ਹੱਟੀ ਹੈਗੀ ਕੋਈ? ਸਭ ਕੁਝ ਹੈਗਾ। ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ, ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ। ਇਹ ਮੰਮੀ ਹੈ ਮੁੰਡੇ ਦੀ? ਇਹਨੇ ਭੂਆ, ਭੂਆ। ਇਹ ਭੂਆ ਵਾ ਮੁੰਡੇ ਦੀ, ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ, ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ, ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ? ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡਰ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ, ਇੱਧਰ ਲਾਈਟਾਂ ਦੀ ਲਾਈਟ ਕਾਕਾ, ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ ਕਿਹੜਾ? ਮੁੰਡਾ ਤੁਹਾਡਾ ਜਵਰਾਜ ਰਾਜਾ? BSc ਕਿਤੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ। ਹਾਏ ਹਾਏ ਇੱਧਰ ਬਾਪੂ। DL ਆਨੰਦ, ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ, ਦੇਖੋ BSc। BSc ਸੈਕੰਡ। ਉਹ ਰਾਜੇ ਦੀ BSc ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ? ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ, ਭਜਨ ਹੋਣੀ। ਹਾਏ ਹਾਏ ਹਾਏ। ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ
ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ। ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ ਆ। ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ, ਇੱਕ ਮਿੰਟ ਮੈਨੂੰ ਆ ਵੀ ਫੜੋ, ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ ਆ ਦੇਖੋ ਐਸਐਸ ਆ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਸਾਇੰਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਨਾਲ ਆ ਕੱਪੜੇ, ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਜਾਓ। ਰੜੀਆਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪੈਂਟ ਤਾਂ ਕਰ ਲਾ ਰਾਜਾ, ਪੈਂਟ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ, ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ ਮਹਾਰਾਜ। ਨਾ ਰਹਿਣ ਓਏ, ਅਸੀਂ ਮੰਨ ਗਏ। ਤਿੰਨ ਮਾਸਟਰ ਮੰਨ ਗਏ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ, ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ। ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ, ਦੋਨੇ ਕੁੜੀਆਂ ਏਦਾਂ ਹੋ ਗਈਆਂ ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ। ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਈ। ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਗੱਲ ਅੱਛੀ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਆ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਆ ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ। ਆ ਦੇਖੋ ਦਵਾਈਆਂ, ਦੇਖੋ ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ। ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ। ਨਹੀਂ, ਗਾਲ ਚੋਦੂਗਾ ਨਹੀਂ, ਭੈਣ ਚੋਦੂਗਾ, ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਮੇਰਾ ਕੀ ਹੈਗਾ? ਆ, ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲਾਂ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਹਟਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਉਹਦੀ ਭੈਣ ਚੋਦੂ, ਉਹਦੀ ਮਾਂ ਚੋਦੂ ਭਾਂਤੇ ਦੀ। ਜੀ ਨਹੀਂ ਮੈਂ ਭਰਾ, ਹੁਣੇ ਸਾਲਾ ਮੈਂ ਪੜਦਾ ਹਟਿਆ ਹੁਣੇ। ਨਹੀਂ ਛੇੜਦਾ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ, ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ।
ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਾਦ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਯਾ ਭਾਈ ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਹ ਮਾਓ ਸਾਹਿਬ ਆਹ ਵਾਲੇ ਭਾਂਤਾ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੜਾ ਬਸ ਉੱਥੇ ਜਾਊਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਬਾਜਾ ਰੋਸ਼ਨ ਨਹੀਂ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਟਾ ਭੈਣ ਚੋਦ ਹੈ ਗਾਲਾਂ ਨਹੀਂ ਕੱਢੀ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਦੇਦਾ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਭਾਂਤਾ ਪੰਤ ਦੀ ਜਾਨ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਟਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੇ ਚ ਭਾਂਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਕੋਈ ਨਹੀਂ ਬੰਤਾ ਰੋਡ ਦਿਖਾਣੇ ਹੈ ਰੋਡ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਪਤਾ ਰੋਡ ਦੇ ਮੌਕੇ ਦੀ ਆ ਲੈ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਬੜਾ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਆ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਆ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ। ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਣ ਸੀ ਤਾਂ ਆਉਣਾ ਸੀ ਖਾਣ ਉਹ ਤੇ ਮੈਂ ਸੋਚਦਾ ਹੈਗਾ ਵੀ ਸਾਰੋ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਣੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜੇ ਬੈਠ ਹੋਏ ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਆ ਜਾ ਤੇ ਬਾਹਰ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮੈਂ ਤੇਰੇ ਬਾਬੇ ਨੇ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਾਕਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਘਰ ਦੀ ਗੱਲ ਨਿਕਲੀ ਤਾਂ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਦੇ ਇਹਦੇ ਬਾਬੇ ਬਾਬੇ ਨੇ ਚਲੋ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ ਕਰਨਾ ਹੈ ਬਸ ਗੁਲਾਬ ਕਿੱਥੇ ਨੇ ਭਾਜੀ ਇਹਨੂੰ ਨਾ ਭੱਜ ਜਾਂਦਾ ਨਾ ਦੌੜਦਾ ਨਹੀਂ ਪੱਪਾ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਅੱਜ ਨਹੀਂ ਹੋਣੇ ਸੁੱਕੇ
ਫੜ ਵੀਰੇ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ ਖਾਦੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤਾਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ ਉਹ ਰੋਟੀ ਕੋਈ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਧੀ ਸਵੇਰ ਦੀ ਉਹ ਚੰਗਾ ਖਾ ਲਾ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆ ਦੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆਇਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਜਿਹੜੀ ਤੂੰ ਸੰਨੇ ਮੇਰੀ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਥ ਹੋ ਗਈ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾ ਤੂੰ ਤਾਂ ਸਾਡਾ ਯਾਰ ਤੂੰ ਤਾਂ ਭਰਾਵਾ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਮਾਸਟਰ ਆ ਮਾਸਟਰ ਬਣਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜਬਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਮੇਰੀ ਕੁੜੀ ਦੀ ਅੱਜ ਬਤਾ ਆ ਦੀ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਆ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿਤੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ ਦੇਖੋ BSc ਸੈਕੰਡ ਉਹ ਰਾਜੇ ਦੀ BSc ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਜੀਤ ਹੋਣੀ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢੱਟ ਦੀ ਘਰ ਵਾਲੀ
ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ, ਲੈ ਕੇ ਆ ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਹੈ ਤੁਹਾਡਾ ਕੀ ਨਾਮ? ਪਰਮਜੀਤ ਸਿੰਘ ਦਾ ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ। ਆ ਦੇਖੋ ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ, ਇੱਕ ਮਿੰਟ ਮੈਨੂੰ ਆ ਵੀ ਫੜੋ, ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ ਆ ਦੇਖੋ ਐਸਐਸ ਆ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਦਾ ਆ ਕੱਪੜੇ, ਆ ਦੇਖੋ, ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ, ਰੱਦੀ, ਕਿਤਾਬਾਂ, ਸਾਰਾ ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਸਾਰੇ ਇੱਧਰ ਪਰਿਵਾਰ 'ਚ। ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਜਾਓ। ਰੜੀਆਂ ਕੰਪਿਊਟਰ ਨਹੀਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਅੱਛਾ ਫੋਟੋਆਂ। ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਹੈਂ? ਬਹੁਤ ਖਜ਼ਾਨਾ। ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਰਕਾਰ ਸਾਡੀ ਸਰਕਾਰ ਦੀ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ, ਕੋਕ ਲਿਆਂਦਾ। ਉਹ ਕੋਕ ਆ ਗਿਆ, ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ, ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ ਮਹਾਰਾਜ। ਨਾ ਨਾ ਰਹਿਣ ਦੇ, ਰਹਿਣ ਦੇ। ਉਹ ਨਹੀਂ, ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ, ਆ ਇਹਦਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ। 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮ ਆਹ ਦੀ ਗੇੜ ਆ ਬਸ ਜੀ। ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ, ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਹੋ ਗਈ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਤੇਰੀਆਂ ਨਾਲ ਕੁੜੀਆਂ ਸੋ ਲੱਗ ਗਈ। ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਐਮਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਕੋਈ ਦੀ ਪੱਖੇ ਪੈਨਸ਼ਨ, ਨਹੀਂ, ਕੋਈ ਗੱਲ ਨਹੀਂ। ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਆ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਆ ਦਿਖਾਇਓ ਕਰਾ, ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਮੇਰੇ ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ, ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ, ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ, ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ, ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ, ਨਹੀਂ, ਉਹਦੀ ਭੈਣ ਚੋਦੂਗਾ, ਨਹੀਂ ਗਾਲ ਕੱਢਣੀ। ਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਆਪਣਾ, ਮੁੱਖ ਮੰਤਰੀ ਆਪਣਾ। ਉਹਦੀ ਮਾਂ ਚੋਦੂ ਭੈਣ ਕੱਢ- ਚ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ, ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ, ਮਾਸਟਰ ਉਹਦੀ ਜੀ, ਮਾਂ ਚੋਦੂ ਭਾਂਤੇ ਮਾਸਟਰ ਦੀ। ਜੀ, ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦਾ। ਕੋਕ ਆਇਆ ਕਿ ਨਹੀਂ ਵੀਰੇ? ਕੋਕ
ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ। ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਤ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਯਾ ਭਾਂਤਾ ਇਹਨੂੰ ਛੱਡੋ, ਮਾਓ ਸਾਹਿਬ, ਆਹ ਯਾ ਮਾਓ ਸਾਹਿਬ ਆਹ ਵਾਲੇ, ਭਾਂਤਾ ਮਾਓ ਸਾਹਿਬ ਵਾਲੇ ਦੇਖ ਰਹੇ ਨੇ, ਮਾਓ ਸਾਹਿਬ ਵਾਲੇ। ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੂੰ ਮੜਾ ਬਸ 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 ਉੱਥੇ ਜਾਊਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ। ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ, ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ, ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਆ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ? ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਟਾ ਭੈਣ ਚੋਦ ਗਾਲਾਂ ਨਹੀਂ ਕੱਢੀ। ਗੁਰੂ ਸਾਹਿਬ ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਤਾ ਕੁੱਕ, ਦੇਤਾ ਕੁੱਕ, ਦੇਤਾ ਇਹਨਾਂ ਦੀ ਰੋਟੀ ਉਹ ਦੇਖੋ, ਖਾਣੂਗਾ ਮੈਂ। ਉਹ ਰੋਣ ਲੱਗ ਗਏ, ਦੇ ਭੈਣ ਵੀ ਰੋਣ ਲੱਗ ਗਏ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ? ਰੋਣ ਲੱਗ ਗਏ ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤੇ ਦੀ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ? ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ, ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਬੰਦੇ ਨੂੰ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਰੋਜ਼ ਤੇ ਬੂਟੇ ਰੋਡ ਦਿਖਾਣੇ ਹੈ ਰੋਜ਼ ਤੇ ਬੂਟੇ ਨਹੀਂ ਆ ਦਿਓ ਜੀ ਕੋਕ ਪਾ ਕੇ ਦਿਓ। ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਰੋਜ਼ ਦੇ ਮੌਕੇ ਨਹੀਂ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ, ਬੜਾ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ, ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਓਗੇ ਘਰ ਕਿਹੜਾ, ਆਹੀ ਘਰ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ ਇਹਦਾ ਬਾਪੂ ਸਤਿ ਸ੍ਰੀ ਅਕਾਲ। ਉਹ ਇਹਦਾ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ, ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ। ਅੱਛਾ ਉੱਥੇ ਵੀ ਪੜਾਇਆ ਆ ਜਾਓ ਆ ਜਾਓ। ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਤੇ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਤੇ ਫਲਾਨੀ ਜਗ੍ਹਾ ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਹੋਏ ਆ ਭਰਾ ਹੈ ਮੇਰਾ। ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਹੀ ਆ ਵੀਰੇ। ਮੈਂ ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ, ਕਾਕੇ ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ, ਇਹਨਾਂ ਨੇ ਮਾਮਾ ਤੇਰੇ ਬਾਬੇ ਨੇ ਇਹਨਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਾਖਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁਣ। ਇਹ ਰੱਬ ਦੇ ਰੂਪ ਆ। ਕਿਹੜੇ? ਇਹ ਬੰਦੇ ਜਿਹੜੇ ਆ, ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਇਹਨਾਂ ਦੇ ਬਾਬੇ ਨੇ। ਚਲੋ ਉਹ ਅਗਰੇ ਗਾਮਾ ਕਾ ਕਾਕਾ ਆ। ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ, ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ। ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ, ਬਦਨਾਮ ਗਲਵਜ਼ ਇਹਨੂੰ ਕਿੱਥੇ ਠੀਕ ਨੇ? ਕਰਨਾ ਆ ਬਸ। ਗਲਵਜ਼ ਕਿੱਥੇ ਨੇ? ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਦੌੜਦਾ ਨਹੀਂ ਰੁਕੇ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ।
ਹਾਏ ਰੱਬਾ ਨਹੀਂ ਫੜੀ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਫੜ ਵੀਰੇ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ ਖੜੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ ਉਹ ਰੋਟੀ ਹੀ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਵਹਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਧੀ ਸਵੇਰ ਦੀ ਉਹ ਚੰਗਾ ਖਾ ਲੈ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆਰੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆਰੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆਇਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਤੇਰੀ ਤੂੰ ਸੰਨੀ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਦ ਹੋ ਗਈ ਰੋਟੀ ਆ ਦੇਣਗੇ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾਂ ਤੂੰ ਸਾਡਾ ਯਾਰ ਤੂੰ ਤਾਂ ਭਰਾਵਾਂ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜੁਬਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਲੋਕ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚੋਂ ਰਿਟਾਇਰਡ ਹੋਏ ਨੇ ਪਿੰਡ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਆ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿੱਥੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ ਦੇਖੋ BSc ਸੈਕੰਡ ਉਹ ਰਾਜੇ ਦੀ BSc ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ
ਮੈਂ ਤਾਂ ਲੈਕਚਰਰ ਤੋਂ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ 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 ਉਹਨੂੰ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢੱਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ, ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ। ਆ ਦੇਖੋ ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ, ਆਪ ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ ਆ ਦੇਖੋ ਐਸਐਸ ਉਹ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਸਾਇੰਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਨਾਲ ਆ ਕੱਪੜੇ, ਆ ਦੇਖੋ, ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਜਾਓ। ਰੜੀਆਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜੇ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਸਾਡੀ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ, ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ, ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ, ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ, ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ। ਮਹਾਰਾਜ ਨਾ ਰਹਿਣ ਓਏ, ਅਸੀਂ ਮੰਨ ਗਏ। ਤਿੰਨ ਮਾਸਟਰ ਮੰਨ ਗਏ ਯਾਰ। ਭਾਂਤਾ ਦਾ ਸਾਡੇ ਮਾਰੇ ਜੀਓ ਆ ਪੰਤਾ, ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਰ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ। ਭਗਵੰਤ ਮਾਨ ਨਾਲ ਹੁਣੇ ਨਹੀਂ ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ, ਦੋਨੇ ਕੁੜੀਆਂ ਏਦਾਂ ਹੋ ਗਈਆਂ? ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਿਆ। ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਲੇ ਕਿ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਆ ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ। ਆ ਦੇਖੋ ਦਵਾਈਆਂ, ਦੇਖੋ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ, ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ। ਨਹੀਂ ਗਾਲ ਚੋਦੂਗਾ ਨਹੀਂ, ਭੈਣ ਚੋਦੂਗਾ ਨਹੀਂ ਗਾਲ ਕੱਢਣੀ, ਤੇਰੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਆ, ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ।
ਉਹਦੀ ਭੈਣ ਚੋਦੂ ਉਹਦੀ ਮਾਂ ਚੋਦੂ ਪੰਤੇ ਮਾਸਟਰ ਦੀ ਜੀ ਨਹੀਂ ਭਰਾ ਮੈਂ ਸਾਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦੇ ਕੋਕ ਆਇਆ ਕਿ ਨਹੀਂ ਵੀਰੇ ਕੋਕ ਵੀਰੇ ਕੋਕ ਦਿਓ ਭੈਣੇ ਮਾੜਾ ਜਿਹਾ ਠੰਡਾ ਕਰੀਏ ਕੋਕ ਵੀਰੇ ਬਦਾਮ ਲੈ ਆਉਂਦੇ ਜੀ ਬਦਾਮ ਆ ਦੇਖੋ ਪੰਤੇ ਦੀ ਮੈਂ ਸਟੱਡੀ ਕਰਦਾ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਤ ਕਰ ਲਾ ਫੇਰ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਪੰਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਯਾ ਭਾਈ ਪੰਤਾ ਇਹਨੂੰ ਛੱਡੋ ਮਾਓ ਸਾਹਿਬ ਆਹ ਯਾ ਮਾਓ ਸਾਹਿਬ ਆਹ ਵਾਲੇ ਪੰਤਾ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੇਰਾ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਪੰਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਬਾਜਾ ਰੋਸ਼ਨ ਨਹੀਂ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਪੰਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਨਹੀਂ ਕੱਢੀ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਦੇਦਾ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਹੋ ਉਹ ਪੰਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਪੰਤਾ ਪੰਤ ਦੀ ਦੀ ਜਾਨ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਨੂੰ ਪੰਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਕੋਈ ਨਹੀਂ ਬੰਤਾ ਰੋਡ ਦਿਖਾਣੇ ਹੈ ਰੋਜ਼ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ ਲੈ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਕੋਕ ਲੈ ਪਤਾ ਰੋਜ਼ ਦੇ ਮੋਟੇ ਦੀ ਆ ਲੈ ਕੋਕ ਲੈ ਲਾ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਬੜੇ ਹੌਲੀ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਹੀ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ। ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਣ ਸੀ ਤਾਂ ਆਉਣਾ ਸੀ ਖਾਣ ਉਹ ਤੇ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਣੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜੇ ਬੈਠ ਹੋਈ ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਜਾ ਤੇ ਬਾਹਰ ਓਏ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮਾਮਾ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਹੋ ਗਿਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁਣ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਸਿਰਫ ਇਹਨਾਂ ਦੇ ਇਹਦੇ ਬਾਬੇ ਬਾਬੇ ਨੇ ਚਲੋ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪਿੰਡ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ ਕਰਨਾ ਹੈ ਬਸ ਗੁਲਾਬ ਜੀ ਕਿੱਥੇ ਨੇ? ਭਾਜੀ ਇਹਨੂੰ ਨਾ
ਭੱਜ ਜਾਂਦਾ ਨਾ ਦੌੜਦਾ ਨਹੀਂ ਪੱਪਾ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ ਖਾਦੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤਾਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ ਉਹ ਰੋਟੀ ਕੋਈ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਵਹਾਣੀ ਨਾ ਤੇਰੇ ਦੀ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਧੀ ਸਵੇਰ ਦੀ ਉਹ ਚੰਗਾ ਖਾ ਲਾ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਔਰ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆ ਰਹੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆ ਰਹੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਖਾਣੇ ਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਨਹੀਂ ਤੂੰ ਸੰਨੀ ਮੇਰਾ ਨਹੀਂ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਯਾਰ ਹੱਦ ਹੋ ਗਈ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾ ਤੂੰ ਸਾਡਾ ਯਾਰ ਤੂੰ ਤਾਂ ਭਰਾਵਾ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜਬਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਲੋਕ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਇਹਨੇ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਆ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ
ਰਾਜਾ BSc BSc ਕਿੱਥੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਹਾਏ ਹਾਏ ਇੱਧਰ ਬਾਪੂ। DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ, ਦੇਖੋ BSc BSc ਸੈਕੰਡ ਉਹ ਰਾਜੇ ਦੀ BSc ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ, ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ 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 ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ, ਲੈ ਕੇ ਆ ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਹੈ ਤੁਹਾਡਾ ਕੀ ਨਾਮ? ਪਰਮਜੀਤ ਸਿੰਘ ਦਾ ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ। ਆ ਦੇਖੋ ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਂਦੇ ਹੋ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ ਆ ਦੇਖੋ SS ਉਹ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀ। ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਦਾ ਆ ਕੱਪੜੇ, ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ, ਕਿੰਨੀਆਂ ਵੇਚੀਆਂ ਮੈਂ। ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿੱਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ, ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਉਹ ਆ ਗਿਆ, ਕੋਕ ਵੀਰੇ ਕੋਕ ਲਿਆਂਦਾ, ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ DT ਕਰੋਨਾ ਦੇ ਬਾਰੇ ਚ ਕੁਝ ਲਿਖਿਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕਰਦੇ ਰਹੇ ਆ, ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ। ਮਹਾਰਾਜ ਨਾ ਨਾ ਰਹਿਣ ਦੇ, ਰਹਿਣ ਦੇ। ਓਏ ਅਸੀਂ ਮੰਨ ਗਏ, ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ, ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ। ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮਤ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ? ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਤੇਰੀਆਂ ਨਾਲ ਕੁੜੀਆਂ ਸੋ ਲੱਗ ਗਿਆ। ਆ ਕੁੜੀਆਂ ਦਾ ਮੇਰਾ ਤੇਰਾ ਕੋ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਗੱਲ ਅੱਛੀ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਦੇਖੋ ਇੱਧਰ ਕੋਈ ਧਰਮੀ ਨਹੀਂ ਕਹਿੰਦਾ, ਸਭ ਨੇ ਪਾਪ ਕੀਤਾ ਕਹਿੰਦਾ। ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ। ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ। ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਬਾਟ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ
ਭੈਣ ਚੋਦੇ ਮਾਰੂ ਭਾਤੇ ਭੈਣ ਦੀ ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ ਨਹੀਂ, ਉਹਦੀ ਭੈਣ ਚੋਦੂਗਾ ਨਹੀਂ, ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ ਹੈਲੋ ਨਹੀਂ ਗਾਲ ਕੱਢਣੀ ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ ਉਹਦੀ ਮਾਂ ਚੋਦੂ ਭੈਣ ਚੋ ਕੱਢ- ਮਾਸਟਰ ਦਾ ਮੁੰਡਾ ਆ ਉਹ ਆ ਹੁਣੇ ਮੈਂ ਪੜਦਾ ਆ ਗਿਆ ਗਾਲਾਂ ਨਹੀਂ ਕੱਢਣੀਆਂ ਗਾਲਾਂ ਨਹੀਂ ਕੱਢਣੀਆਂ ਨਹੀਂ ਉਹਦੀ ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਤੇ ਮਾਸਟਰ ਦੀ ਜੀ ਨਹੀਂ ਮੈਂ ਭਰਾ ਹੁਣੇ ਖਾ ਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦੇ ਕੋਕ ਆਇਆ ਕਿ ਨਹੀਂ ਵੀਰੇ ਕੋਕ ਵੀਰੇ ਕੋਕ ਦਿਓ ਭੈਣੇ ਮਾੜਾ ਜਿਹਾ ਠੰਡਾ ਕਰੀਏ ਕੋਕ ਉਹ ਵੀਰੇ ਬਦਾਮ ਲੈ ਆਉਂਦੇ ਜੀ ਬਦਾਮ ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਤ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਹੀ ਭਾਈ ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਹ ਹੀ ਆ ਮਾਓ ਸਾਹਿਬ ਆਹ ਹੀ ਵਾਲੇ ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਤੋਂ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੜਾ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਆ। ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਨਹੀਂ ਕੱਢਣੀਆਂ। ਗੁਰੂ ਸਾਹਿਬ ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਦੇਦਾ ਕੁੱਕ ਦੇਦਾ ਇਹਨਾਂ ਦੀ ਰੋਟੀ ਉਹ ਖਾ ਦੇਖੋ, ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਹੋ ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਭਾਂਤਾ ਪੰਤ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮੇਰ ਕੀਤੀ ਉਹ ਮੇਰੇ ਲੜਕੀ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਦੀ ਭਾਂਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਕੋਈ ਨਹੀਂ ਬਣਤਾ। ਰੋਡ ਦਿਖਾਣੀ ਹੈ ਰੋਡ ਤੇ ਬੁੱਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਕੋਕ ਲੈ ਪਤਾ ਨਹੀਂ ਮੁੱਕੇ ਨਹੀਂ ਆ ਲੈ ਕੋਕ ਲੈ ਲਾ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ 'ਚ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ 'ਚ ਮੜੇ ਹੌਲੀ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ ਹਨਾ ਆਜੋ ਧੀਰੋ ਅੱਗੇ ਆਓ ਥੋੜੇ ਸਤਨਾਮ ਕਿੱਥੇ ਰਹਿ ਗਿਆ ਵਾਹ ਭਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ ਉਹ ਇਹਦਾ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ ਕਿੱਥੇ ਐਸੇ ਇੱਥੇ ਸਕੂਲ 'ਚ ਹੀ ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾ ਭਾਈ ਆ ਜਾਓ ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਤੇ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਣੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜ ਬੈਠ ਹੋਈ ਆ ਬਣਾ ਆਇਆ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਮੁੰਡੇ ਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਆ ਜਾ ਉੱਥੇ ਬਾਹਰ ਓਏ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਦੇ ਮਾਮਾ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਇਹ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਵਧੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁੰਦਾ ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ
ਜੱਦੀ ਘਰ ਆ ਇਹਨਾਂ ਫਿਰ ਹੈਂ, ਇਹਨਾਂ ਦੇ ਇਹਦੇ ਬਾਬੇ ਬਾਬੇ ਨੇ ਚਲੋ ਉਹ ਅਗਰੇ ਗਾਮਾ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ। ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਇਹ ਭਾਈ ਨੇ ਮੈਨੂੰ ਭਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ ਗੁਲਾਬ ਕਿੱਥੇ ਨੇ? ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਦੌੜਦਾ ਨਹੀਂ ਚੁੱਕੇ ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ। ਹਾਏ ਰੱਬਾ ਨਹੀਂ ਫੜੀ ਫੜੀ ਭੱਜ ਕੇ ਫੜੀ। ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਫੜ ਵੀਰੇ ਹੱਥ ਪਵਾ ਨਾਲ ਨਾਲ ਹੱਥ ਪਵਾ ਨਾਲ ਹੱਥ ਪਵਾ। ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ ਉਹ ਵੀਰੇ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਕਰਦੇ ਸਤਨਾਮ ਸਤਨਾਮ ਛੱਡ ਸਤਨਾਮ ਉਹ ਸਤਨਾਮ ਛੱਡ ਛੱਡ ਦੇ ਖਾਦੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤੇਰਾ ਭਰਾ ਵਾਂ ਵੀਰੇ, ਉਹ ਮੈਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ, ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਹੀ ਖਾਣੀ ਆ ਬਾਪੂ, ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਵਹਾਣੀ ਨਾ ਤੂੰ ਇਹਦੀ ਚੰਗਾ ਰੋਟੀ ਖਾ ਲਈ, ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਦੀ ਸੀ ਇਹਦੀ ਉਹ ਚੰਗਾ ਖਾ ਲਈ, ਖਾ ਲੈ ਰੋਟੀ, ਖਾ ਲੈ ਰੋਟੀ ਆ ਜਾ। ਉਹ ਰੋਟੀ ਖਾ ਲਾ ਜਾ, ਓਏ ਆਇਆ ਰੋਟੀ ਖਾਈਏ, ਰੋਟੀ ਖਾਣੀ ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ, ਔਰ ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਦੀ, ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ, ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਪੈਂਟ ਤਾਂ ਕਰੋ ਜੀ, ਪੈਂਟ ਤਾਂ ਇੱਧਰ ਫੜ ਪੈਂਟ। ਬਹਿ ਕੇ ਖਾਣੀ ਆ। ਆ ਦੇ ਅੰਦਰ ਬੈਠਾ ਤੇਰੇ ਕੋਲੇ, ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ ਆ ਰੇ, ਇੱਥੇ ਬੈਠ, ਬੈਠ ਜਾ ਇੱਥੇ ਬੈਠ, ਚੰਗਾ। ਹਾਂ ਉਹ ਸਾਹਮਣੇ ਬੈਠਨੇ, ਉਹ ਕਮਰੇ ਬੈਠਨੇ, ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ, ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ। ਆਇਆ ਰੋਟੀ ਰੋਟੀ ਖਾਣੀ ਆ, ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ, ਉੱਥੇ ਰੋਟੀ ਖਾ ਲੈ। ਨਹੀਂ ਤੂੰ ਨਹੀਂ ਮੈਂ ਰੋਟੀ ਖਾਦੀ ਉਹ ਰੋਟੀ ਖਾਣੇ ਆ, ਰੋਟੀ ਖਾਣੇ ਆ। ਬਹਿ ਜਾ, ਬਹਿ ਜਾ, ਬਹਿ ਜਾ। ਯਾਰ ਹੱਦ ਹੋ ਗਈ। ਰੋਟੀ ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ, ਉਹ ਵੀ ਕੋਕ ਦਿਖਾ ਦਿਖਾ। ਘਬਰਾ ਨਾ, ਘਬਰਾ ਨਾ। ਭਰਾ ਵਾ ਤੂੰ ਸਾਡਾ, ਯਾਰ ਤੂੰ ਤਾਂ ਭਰਾ ਵਾ ਸਾਡਾ। ਨਾਂ ਕੀ ਹੈ ਜੀ ਇਹਦਾ? ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ, ਹਾਂਜੀ ਇਹਦਾ ਆਹੀ ਮਾਸਟਰ, ਆਹੀ ਮਾਸਟਰ ਹੈ ਜੀ। ਤੁਹਾਡੀ ਫੋਟੋ ਇਹ ਵਾਹ, ਆਹੀ ਮਾਸਟਰ ਆ, ਆ ਮਾਸਟਰ ਪੜਾਉਂਦਾ ਸੀਗਾ ਜੀ, ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ। ਉਹ ਕੇਪੀ ਸਾਹਿਬ ਸੀਗੇ, ਕੇਪੀ ਸਾਹਿਬ। ਇਹਦਾ ਕੀ ਨਾਂ ਜੀ? ਇਹਦਾ ਮੁੰਡੇ ਦਾ ਕੀ ਨਾਂ? ਜਬਰਾਜ ਮੁੰਡੇ ਦਾ ਛੋਟਾ ਨਾਂ ਕੀ ਕੋਕੇ ਹੈ? ਹੈ ਛੋਟਾ ਨਾਂ ਕੀ ਹੈ? ਰਾਜਾ। ਰਾਜਾ। ਇਹਦੀ ਫੋਟੋ ਵੀ ਹੈਗੀ ਆ? ਆ ਖੜਾ ਇਹਦੀ ਰਾਜੇ ਦੀ? ਆ ਫੋਟੋ ਮੇਰੀ ਕੁੜੀ ਦੀ ਅੱਜ ਬਤਾ ਆ ਦੀ ਇੱਕ ਕੁੜੀਆਂ ਵੀ ਆ ਦੋ ਜੀ, ਲੋਕ ਵਿਆਹੀਆਂ ਹੋਈਆਂ? ਨਹੀਂ ਉਹ ਵੱਖਰੇ। ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ, ਮਾਂ ਦਾ ਜਵਰਾਜ। ਆ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ, ਆਹ ਪ੍ਰਿੰਸੀਪਲ ਸਾਹਿਬ ਨੇ, ਖੇ ਅੰਬਾਲਾ ਜੱਟਾ ਲੈਕਚਰਰ ਹੈ। ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ, ਰਿਟਾਇਰਡ ਹੋਏ ਨੇ ਪਿੰਡ ਚ। ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਿਸਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ। ਇੱਥੇ ਕੁੱਕ ਲਿਆ ਦਿਓ ਬਸ ਰਾਜੇ, ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ। ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ, ਠੀਕ ਹੈ। ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ, ਇੱਥੇ ਨੇੜੇ ਹੱਟੀ ਹੈਗੀ ਕੋਈ? ਸਭ ਕੁਝ ਹੈਗਾ ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ। ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ। ਇਹ ਮੰਮੀ ਹੈ ਮੁੰਡੇ ਦੀ? ਇਹਨੇ ਭੂਆ ਭੂਆ। ਇਹ ਭੂਆ ਵਾ ਮੁੰਡੇ ਦੀ, ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ, ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ? ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ, ਇੱਧਰ ਲਾਈਟਾਂ ਦੀ ਲਾਈਟ ਕਾਕਾ। ਲਾਈਟਾਂ ਇੱਥੇ ਸਭ ਖਤਮ ਕਰ ਦਿੱਤਾ ਹੈ।
ਦੇਖੋ ਜੀ ਆ ਯਾਰ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ ਕਿਹੜਾ? ਮੁੰਡਾ ਤੁਹਾਡਾ ਜਵਰਾਜ ਰਾਜਾ? BSc BSc ਕਿਤੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ। ਹਾਏ ਹਾਏ ਇੱਧਰ ਬਾਪੂ। DL ਆਨੰਦ, ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ, ਦੇਖੋ BSc। BSc ਸੈਕੰਡ। ਉਹ ਰਾਜੇ ਦੀ BSc ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ? ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ। ਹਾਏ ਹਾਏ ਹਾਏ। ਇਧਰ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ। ਲੈ ਕੇ ਆ ਦੇਖੋ। ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ। ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ। ਆ ਦੇਖੋ ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋਊਗਾ। ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ, ਇੱਕ ਮਿੰਟ ਮੈਨੂੰ ਆ ਵੀ ਫੜੋ। ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ, ਪਰਮਜੀਤ ਸਿੰਘ। ਆ ਦੇਖੋ SS ਆ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ। ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਨਾਲ ਆ ਕੱਪੜੇ, ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ। ਕਿੰਨੀਆਂ ਵੇਚੀਆਂ ਮੈਂ। ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਸਾਰੇ ਇੱਧਰ ਪਰਿਵਾਰ 'ਚ। ਅੱਛਾ ਜੀ। ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ। ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਜਾਓ। ਰੜੀਆਂ ਕੰਪਿਊਟਰ ਨਹੀਂ ਭਗਵੰਤ ਮਾਨ ਨਾਲ ਫੋਟੋਆਂ। ਇੱਧਰ ਭਗਵੰਤ ਮਾਨ ਨਾਲ ਅੱਛਾ ਫੋਟੋਆਂ। ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਹੈਂ? ਬਹੁਤ ਖਜ਼ਾਨਾ। ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪੈਂਟ ਤਾਂ ਕਰ ਲਾ ਰਾਜਾ, ਪੈਂਟ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ ਕੋਕ ਲਿਆਂਦਾ। ਉਹ ਕੋਕ ਆ ਗਿਆ, ਆ ਗਿਆ ਜੀ ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ DT ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ। ਮਹਾਰਾਜ ਨਾ ਨਾ ਰਹਿਣ ਰਹਿਣ ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ। 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ, ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ, ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ। ਕੋਈ ਕਿਸਮ ਆਹ ਦੇ ਬਸ ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਪੜੇ, ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ। ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ, ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਈ। ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ 4 8 ਕੋਈ ਨਾ ਬਾਪੂ। ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ। ਆ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਆ ਦਿਖਾਇਓ ਕਿਰਾ। ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ। ਆ ਦੇਖੋ ਦਵਾਈਆਂ ਦੇਖੋ ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ ਇਹਨਾਂ ਦੇ
ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ, ਆ ਦੇਖੋ ਤਾਂ ਸਹੀ ਤੁਸੀਂ ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ ਇਹਨਾਂ ਤੁਸੀਂ ਪ੍ਰਾਪਤ ਵੱਟ ਦੇ ਮਾਸਟਰਾਂ ਸਿਰ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ ਨਹੀਂ, ਉਹਦੀ ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ ਹੈਲੋ, ਨਹੀਂ ਗਾਲ ਕੱਢਣੀ, ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਆਪਣਾ, ਮੁੱਖ ਮੰਤਰੀ ਆਪਣਾ, ਉਹਦੀ ਮਾਂ ਚੋਦੂ ਭੈਣ ਚੋ ਗਾਲਾਂ- ਮਾਸਟਰ ਦਾ ਮੁੰਡਾ ਆ ਉਹ ਆ ਹੁਣੇ ਮੈਂ ਪੜਦਾ ਆ ਗਿਆ ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ ਜੀ, ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਾਦ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ, ਨਹੀਂ ਆਹ ਯਾ ਭਾਈ ਭਾਂਤਾ ਇਹਨੂੰ ਛੱਡੋ। ਮਾਓ ਸਾਹਿਬ, ਆਹ ਯਾ ਮਾਓ ਸਾਹਿਬ ਆਹ ਵਾਲੇ, ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ, ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੜਾ ਇਹ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ, ਬਾਜਾ ਰੋਸ਼ਨ ਨਹੀਂ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ, ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਟਾ ਭੈਣ ਚੋਦ ਹੈ ਗਾਲਾਂ ਨਹੀਂ ਕੱਢਣੀਆਂ। ਭੈਣ ਚੋਦ ਦੋ ਗੁਰੂ ਇਹ ਵੀ ਸਾਰੇ ਸਾਹਿਬ, ਦੀ ਗੁਰੂ ਭਾਂਤੇ ਦੀ ਸਾਹਿਬ, ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਇਹਨਾਂ ਦੀ ਉਹ ਰੋਟੀ ਦੇਦਾ ਖਾ ਲੂੰਗਾ। ਕੁੱਕ, ਦੇਦਾ ਕੁੱਕ, ਦੇਦਾ ਇਹਨਾਂ ਦੀ ਰੋਟੀ ਉਹ ਖਾ ਦੇਖੋ, ਲੂੰਗਾ ਮੈਂ। ਉਹ ਰੋਣ ਲੱਗ ਗਏ, ਦੇਦਾ ਭੈਣ ਵੀ ਰੋਣ ਲੱਗ ਗਈ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤ ਦੀ ਦੀ ਜਾਨ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਟਾ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮੇਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਸਾਡੇ ਜੀ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ, ਕੋਈ ਨਹੀਂ ਬੰਤਾ। ਰੋਡ ਦਿਖਾਣੇ ਹੈ ਰੋਡ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ। ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਹੋਈ ਮੌਕੇ ਦੀ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ, ਬੜਾ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ, ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਉਂਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਹੀ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ, ਕਿੱਥੇ ਐਸੇ ਇੱਥੇ ਸਕੂਲ 'ਚ ਹੀ। ਕਿਹੜੇ ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਆ ਜਾਓ ਆ ਸੀ। ਜਾਓ ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਤੁਸੀਂ ਮੈਂ ਖਾਈ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਤੇ ਫਲਾਨੀ ਜਗ੍ਹਾ ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਹੋਏ ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਹੀ ਆ ਵੀਰੇ। ਮੈਂ ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ, ਕਾਕੇ ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ, ਇਹਨਾਂ ਦੇ ਮੈਂ ਤੇਰੇ ਬਾਬੇ ਨੇ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਾਕਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ।
ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਘਰ ਦੀ ਗੱਲ ਨਿਕਲੀ ਨਾ ਹੁਣ। ਇਹ ਰੱਬ ਦੇ ਰੂਪ ਆ। ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਇਹਨਾਂ ਦੇ ਦੇ ਬਾਬੇ ਬਾਬੇ ਨੇ ਚਲੋ ਉਹ ਅਗਰੇ ਗਾਮਾ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ ਗੁਲਾਬ ਕਿੱਥੇ ਨੇ? ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਪਤਾ ਦੌੜਦਾ ਨਹੀਂ ਰੁਕੇ। ਗੁੱਸਾ ਨਹੀਂ ਕਰਨਾ ਦੌੜਨਾ ਨਹੀਂ। ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ। ਉਹ ਨਹੀਂ ਲਿਆਂਦੇ ਫੜ ਵੀ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ ਉਹ ਵੀਰੇ ਪਿਆਰ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ ਖਾਦੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ। ਉਹ ਮੈਂ ਤਾਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ। ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਵਹਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸਵੇਰ ਦੀ ਉਹ ਚੰਗਾ ਖਾ ਲੈ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਦੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆਰੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆਰੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਉਹ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਤੇਰੀ ਤੂੰ ਸੰਨੀ ਮੇਰੀ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਬਹਿ ਜਾ ਯਾਰ ਹੱਥ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਉਹ ਵੀ ਕੋਕ ਦਿਖਾ ਘਬਰਾ ਨਾ ਭਰਾਵਾਂ ਤੂੰ ਸਾਡਾ ਯਾਰ ਤੂੰ ਤਾਂ ਭਰਾਵਾਂ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜਬਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਲੋਕ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਨੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡ ਵਾਲੇ ਦਾ ਕਿਉਂ ਲਾਇਆ
ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਨਹੀਂ ਦੇਖੋ ਚਾਰੇ ਪਾਸੇ ਇੱਧਰ ਆਓ ਇੱਧਰ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆ ਯਾ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ? ਬੀਐਸਸੀ ਕਿਤੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ। ਹਾਏ ਹਾਏ ਇੱਧਰ ਬਾਪੂ। ਡੀਐਲ ਆਨੰਦ ਡਾਕਟਰ ਨੂਪ ਬੀਐਸਸੀ ਕੀਤੀ ਹੈ ਜੀ ਮੁੰਡੇ ਦੀ। ਦੇਖੋ ਬੀਐਸਸੀ ਬੀਐਸਸੀ ਸੈਕੰਡ ਔਰ ਰਾਜੇ ਦੀ ਬੀਐਸਸੀ ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ? ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ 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 ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ। ਲੈ ਕੇ ਆ ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ। ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ। ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆਪ ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ ਐਸਐਸ ਉਹ ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀ। ਸਾਇੰਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆਨ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਨਾਲ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਸਾਰੇ ਇੱਧਰ ਪਰਿਵਾਰ 'ਚ। ਅੱਛਾ ਜੀ। ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ ਆ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ ਕੋਕ ਆ ਗਿਆ। ਕੋਕ ਵੀਰੇ ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ ਕੋਕ ਆ ਗਿਆ। ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ। ਕੀ ਕੁਝ ਲਿਖਿਆ ਹੋਇਆ ਮਹਾਰਾਜ ਨਾ ਨਾ ਰਹਿਣ ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ ਆ ਇਹਦਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ ਕੋਈ। ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੇ ਬਸ ਬਾ ਕਿਸਮਤ ਦਾ ਗੇੜਾ ਜੀ ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਤਾਂ ਕਿੰਨੇ ਪੜੇ ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ। ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ। ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਇੱਕ ਆ ਠੀਕ ਥੋੜੀ ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ 2 ਗੁੱਡੀਆਂ ਹੋ ਰਿਆ। ਉਹ ਰਹਿੰਦੀਆਂ ਆ ਹੁਸ਼ਿਆਰਪੁਰ ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਨਾਲ ਕੁੜੀਆਂ ਸੋ ਲੱਗੇ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ। ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ। ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ ਵਿਗੜ ਜਾਂਦੇ ਨੇ। ਉਹੀ ਗੱਲ ਆਲੇ ਕੋਈ ਨਹੀਂ ਆਉਂਦਾ। ਇਹਨਾਂ ਦੀ ਪੈਨਸ਼ਨ ਕੋਈ ਛੱਤ ਨਹੀਂ ਸਹੀ ਕੋਈ ਪੱਖਾ ਨਹੀਂ ਸਹੀ ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ ਕਹਿੰਦਾ। ਦਿਖਾਇਓ ਕਿਰਾ ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ। ਕੋਈ ਧਰਮੀ ਨਹੀਂ ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ। ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ
ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ ਨੂਪ ਨੂੰ। ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ। ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ ਇਹਨਾਂ ਤੁਸੀਂ ਪ੍ਰਾਪਤ ਬਾਟ ਦੇ ਮਾਸਟਰਾਂ ਨੂੰ। ਛੁੱਟੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ। ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ। ਨਹੀਂ, ਜਦੋਂ ਦੀ ਭੈਣ ਚੋਦੂਗਾ। ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਭਾਂਤੇ ਦੀ। ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਭਾਂਤਾ ਮੰਤਰੀ ਸਾਡੇ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਭੈਣ ਚੋ ਕੱਢ- ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ। ਜੀ ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ। ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਾਦ ਕਰ ਲਾ ਫੇਰ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਹੀ ਭਾਈ ਭਾਂਤਾ ਇਹਨੂੰ ਛੱਡੋ, ਮਾਓ ਸਾਹਿਬ। ਆਹ ਹੀ ਆ ਮਾਓ ਸਾਹਿਬ ਆਹ ਹੀ ਵਾਲੇ, ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। ਉਹ ਤੋਂ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੇਰਾ ਇਹ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ, ਬਾਜਾ ਰੋਸ਼ਨ ਨਹੀਂ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਆ। ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ? ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਹੈ। ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ, ਦੇਦਾ ਕੁੱਕ, ਦੇਦਾ ਇਹਨਾਂ ਦੀ ਰੋਟੀ ਉਹ ਦੇਖੋ, ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ, ਦੇਖ ਭੈਣ ਵੀ ਰੋਣ ਲੱਗ ਗਈ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ? ਰੋਣ ਲੱਗ ਗਏ ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤ ਦੀ ਦੀ ਜਾਂਦਾ ਮੁੱਖ ਮੰਤਰੀ। ਉਹ ਅਰਜਨ ਦਾ ਕੌਣ ਬਤਾਇਆ? ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ। ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਮਤਲਬ ਜੀ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਕੋਈ ਨਹੀਂ ਬੰਤਾ। ਰੋਡ ਦਿਖਾਣੀ ਹੈ ਰੋਜ਼ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ। ਲੈ ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਰੋਜ਼ ਦੇ ਮੂਟੇ ਦੀ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਮਾੜੇ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ, ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਉਂਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ। ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆ ਜਾਓ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ। ਅੱਛਾ ਉੱਥੇ ਵੀ ਪੜਾਇਆ ਸੀ। ਆ ਜਾਓ ਆ ਜਾਓ। ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾ ਹਟੇ ਸੀ ਤਾਂ ਆਉਣਾ ਸੀ ਖਾਣ। ਉਹ ਤੁਸੀਂ ਮੈਂ ਖਾਈ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਭਾਈ। ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ। ਮੁੰਡੇ ਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਹੀ ਆ ਵੀਰੇ।
ਸਿਹਤ ਠੀਕ ਹੈ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਓਏ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ, ਇਹ ਭਰਾ ਵਾ ਸਾਡਾ। ਇਹਨਾਂ ਨੇ ਮਾਮਾ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਣਾਇਆ ਲੈਕਚਰ ਇਹ ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁਣ ਤਾਂ। ਇਹ ਰੱਬ ਦੇ ਰੂਪ ਆ। ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਸਿਰਫ ਇਹਨਾਂ ਦੇ ਇਹਦੇ ਬਾਬੇ। ਬਾਬੇ ਨੇ ਚਲੋ ਉਹ ਅਗਰੇ ਗਾਮਾ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ ਗੁਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ। ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਪੁੱਤ ਦੌੜਦਾ ਨਹੀਂ ਰੁਕੇ। ਗੁੱਸਾ ਨਹੀਂ ਕਰਨਾ ਦੌੜਨਾ ਨਹੀਂ। ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ। ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ। ਫੜ ਵੀ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ ਖਾਦੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ। ਉਹ ਮੈਂ ਤਾਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ। ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਵਹਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਦੀ ਸਵੇਰ ਦੀ ਉਹ ਚੰਗਾ ਖਾ ਲਾ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਰੋਟੀ ਖਾਣੀ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਔਰ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ। ਆਰੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ ਹੈ? ਰੋਟੀ ਖਾਣੇ ਆਰੇ ਇੱਥੇ ਬੈਠ ਜਾ ਇੱਥੇ ਬੈਠ ਚੰਗਾ। ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆਇਆ ਰੋਟੀ ਖਾਣੀ ਆ। ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਜਿਹੜੀ ਤੂੰ ਸੰਨੇ ਮੈਂ ਨਹੀਂ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ ਬਹਿ ਜਾ ਯਾਰ ਹੱਦ ਹੋ ਗਈ। ਰੋਟੀ ਲਿਆ ਦੇਣਗੇ ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾ ਤੂੰ ਤਾਂ ਸਾਡਾ ਯਾਰ ਤੂੰ ਤਾਂ ਭਰਾਵਾ ਸਾਡਾ। ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ। ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ। ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸਕੇ ਕੇਪੀ ਸਾਹਿਬ। ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ? ਜਬਰਾਜ ਛੋਟਾ ਨਾਂ ਕੀ ਹੈ? ਛੋਟਾ ਨਾਂ ਕੀ ਹੈ? ਰਾਜਾ। ਇਹਦੀ ਇਹ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ। ਆ ਮੇਰੀ ਕੁੜੀ ਦੀ ਅੱਜ ਬਤਾ ਆ ਦੀ ਇੱਕ ਕੁੜੀਆਂ ਵੀ ਆ ਦੋ ਜੀ ਲੋਕ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚੋਂ ਰਿਟਾਇਰਡ ਹੋਏ ਨੇ ਪਿੰਡ ਚ। ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੋਕ ਲਿਆ ਦਿਓ ਬਸ ਰਾਜੇ ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ
ਇਹ ਮੰਮੀ ਹੈ ਮੁੰਡੇ ਦੀ? ਇਹਨੇ ਭੂਆ ਭੂਆ। ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡ ਵਾਲੇ ਦਾ ਕਿਉਂ ਲਾਇਆ? ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡ ਵਾਲੇ ਦਾ ਲਾਇਆ ਤੇ ਆਹ ਮੈਂ ਨਹੀਂ ਦੇਖੋ ਚਾਰੇ ਪਾਸੇ ਇੱਧਰ ਆਓ ਇੱਧਰ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ? ਕਿਹੜਾ? ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿੱਥੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ। ਹਾਏ ਹਾਏ ਇੱਧਰ ਬਾਪੂ। DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ। ਦੇਖੋ BSc BSc ਸੈਕੰਡ ਉਹ ਰਾਜੇ ਦੀ BSc ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ? ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਜੀਤ ਹੋਣੀ। ਹਾਏ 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 ਇੱਧਰ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ। ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕੰਮ ਆ। ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ। ਤੁਸੀਂ ਕਿਉਂ ਘਬਰਾਉਂਦੇ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ। ਆ ਦੇਖੋ SS ਆ ਮਾਸਟਰ। ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ। ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਵਾਲੇ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ। ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ ਰਿਹਾ ਸੀਗਾ। ਹੈ ਜੀ ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ। ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ ਆ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਅੱਛਾ ਫੋਟੋਆਂ। ਆ ਜਾਓ ਦੇਖਦੇ ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪੈਂਟ ਤਾਂ ਕਰ ਲਾ ਰਾਜਾ। ਪੈਂਟ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ ਕੋਕ ਆ ਗਿਆ। ਕੋਕ ਵੀਰੇ ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ ਕੋਕ ਆ ਗਿਆ। ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ DT ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ ਸਾਰਾ ਹਿਸਾਬ ਕਰਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ। ਕੀ ਕੁਝ ਲਿਖਿਆ ਹੋਇਆ ਮਹਾਰਾਜ ਨਾ ਰਹਿਣ ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ ਆ ਇਹਦਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ। ਅੱਛਾ ਜੀ ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੇ ਬਸ ਬਾ ਕਿਸਮਤ ਦਾ ਗੇੜਾ ਜੀ ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈਏ। ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ। ਕੁੜੀਆਂ ਦਾ ਮਿਹਣਾ ਮਾਰਦੇ ਆ। ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ ਇੱਕ ਆ ਠੀਕ ਥੋੜੀ ਇੱਕ ਦੂਜੀ ਹੋ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ 2 ਗੁੱਡੀਆਂ ਹੋ ਰਿਆ। ਉਹ ਰਹਿੰਦੀਆਂ ਆ ਹੁਸ਼ਿਆਰਪੁਰ ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਨਾਲ ਕੁੜੀਆਂ ਅੱਛਾ ਉਹ ਲੱਗ ਗਈ। ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ। ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ। ਐਮਫਿਲ ਸਪੋਰਟਸ
ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆ ਹੈ ਦੇ ਕੋਈ ਨਹੀਂ ਆਉਂਦਾ, ਇਹਨਾਂ ਦੀ ਪੈਨਸ਼ਨ, ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ ਆ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ। ਨੂਪ ਨੂੰ ਜਾਣਦੇ, ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ। ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਡ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ। ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ, ਨਹੀਂ, ਉਹਦੀ ਭੈਣ ਚੋਦੂਗਾ, ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਆ, ਹੈ? ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਭੈਣ ਕੱਢ- ਚ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ, ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ। ਜੀ, ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ। ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ। ਉਹ ਉਸਤਤ ਕਰ ਲਾ ਵੇ ਗੁਰੂ ਆ ਦੇਖੋ ਤੁਸੀਂ। ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਯਾ ਭਾਈ, ਭਾਂਤਾ ਇਹਨੂੰ ਛੱਡੋ। ਮਾਓ ਸਾਹਿਬ, ਆਹ ਮਾਓ ਸਾਹਿਬ ਆਹ ਵਾਲੇ, ਭਾਂਤਾ ਆ। ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। ਉਹ ਤੋਂ 400 ਬਸ 26 ਰਾਤਾਂ ਰਿਹਾ ਆ। ਸਾਰਾ ਕੁਝ ਇਹਦੇ ਬਾਬੇ ਨੂੰ ਮਰਾ ਇਹ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ। ਗੁਰੂ ਅਰਜਨ ਦੇਵ ਜੀ, ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ। ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਆ। ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ? ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ। ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਟਾ ਭੈਣ ਚੋਦ ਹੈ। ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ। ਉਹ ਦੇਦਾ ਕੁੱਕ, ਦੇਦਾ ਕੁੱਕ, ਦੇਦਾ ਇਹਨਾਂ ਦੀ ਰੋਟੀ ਉਹ ਦੇਖੋ, ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ। ਦੇ ਭੈਣ ਵੀ ਰੋਣ ਲੱਗ ਗਏ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ? ਰੋਣ ਲੱਗ ਗਏ। ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤੇ ਦੀ ਦੀ ਜਾਨ ਗੱਲ- ਦਾ। ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ? ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ। ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਬੰਦੇ ਨੂੰ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਕੋਈ ਨਹੀਂ ਬੰਤਾ। ਰੋਡ ਦਿਖਾਣੇ ਹੈ ਰੋਡ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ। ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਨਹੀਂ ਮੌਕੇ ਨਹੀਂ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ, ਬੜਾ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ, ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਓਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ। ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ ਇਹਦਾ ਬਾਪੂ ਸਤਿ ਸ੍ਰੀ ਅਕਾਲ। ਉਹ ਇਹਦਾ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ?
ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ ਮਾਓ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਆ ਤੁਸੀਂ ਜਾਓ ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ ਆ ਜਾਓ ਬਈ ਆ ਜਾਓ ਤੁਸੀਂ ਇਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਣ ਤੇ ਸੀ ਤਾਂ ਆਉਣਾ ਸੀ ਖਾਣ ਤੇ ਉਹ ਤਾਂ ਮੈਂ ਖਾਈ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ ਸਤਿ ਸ੍ਰੀ ਅਕਾਲ ਮਾਂ ਤੇ ਫਲਾਣੀ ਜਗ੍ਹਾ ਹੋਰ ਬੇਬੇ ਤਗੜੀਆਂ ਕੋਈ ਫਾਇਦਾ ਨਹੀਂ ਹੋਇਆ ਰਾਜੇ ਬੈਠ ਹੋਏ ਆ ਭਰਾ ਹੈ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ ਇਹਨੂੰ ਕਰਨਾ ਠੀਕ ਆ ਹੋਰ ਬਾਈ ਠੀਕ ਹੋ ਠੀਕ ਹੀ ਆ ਵੀਰੇ ਮੈਂ ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ ਆ ਜਾ ਬਾਹਰ ਨਿਕਲ ਗਏ ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ ਜਾ ਉੱਥੇ ਬਾਹਰ ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ ਇਹਨਾਂ ਨੇ ਮਾਮਾ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ ਮਾਸਟਰ ਬਣਾਤਾ ਤੇਰੇ ਤੈਨੂੰ ਕਿਉਂ ਬਾਖਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ ਚੱਲ ਬੜੀਆ ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ ਓਹ ਘਰ ਦੀ ਗੱਲ ਨਿਕਲੀ ਨਾ ਹੁਣ ਤਾਂ। ਇਹ ਰੱਬ ਦੇ ਰੂਪ ਆ ਕਿਹੜੇ ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਸਿਰਫ ਇਹਨਾਂ ਦੇ ਇਹਦੇ ਬਾਬੇ ਬਾਬੇ ਨੇ ਚਲੋ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ ਹੋ ਗਿਆ ਅਸੀਂ ਤਾਂ ਠੀਕ ਆ ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ ਕਰਨਾ ਹੈ ਬਸ ਗੁਲਾਬ ਕਿੱਥੇ ਨੇ ਭਾਜੀ ਇਹਨੂੰ ਨਾ ਆ ਜਾਂਦਾ ਨਾ ਦੌੜਦਾ ਨਹੀਂ ਦੌੜਦਾ ਨਹੀਂ ਰੁਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ ਫੜ ਵੀਰੇ ਹੱਥ ਪਵਾ ਨਾਲ ਹੱਥ ਪਵਾ ਵੀਰੇ ਕਿਤੇ ਨਹੀਂ ਜਾਂਦੇ ਕਿਤੇ ਨਹੀਂ ਜਾਣਾ ਕਾਕੇ ਕਿਤੇ ਨਹੀਂ ਜਾਣਾ ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ ਉਹ ਰੋਟੀ ਉਹ ਵੀਰੇ ਪਿਆਰ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਖੜੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ ਉਹ ਮੈਂ ਤੇਰਾ ਭਰਾ ਵਾਂ ਵੀਰੇ ਉਹ ਮੈਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ ਉਹ ਰੋਟੀ ਕੋਈ ਖਾਣੀ ਆ ਬਾਪੂ ਕੀ ਹੋ ਗਿਆ ਰੋਟੀ ਖਾ ਲਈ ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ ਉਹ ਰੋਟੀ ਖਾ ਲਈ ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ ਰੋਟੀ ਵੀ ਖਾਧੀ ਸੀ ਉਹ ਚੰਗਾ ਖਾ ਲੈ ਰੋਟੀ ਆ ਜਾ ਉਹ ਰੋਟੀ ਖਾ ਲਾ ਜਾ ਓਏ ਆਇਆ ਰੋਟੀ ਖਾਈਏ ਚੱਲ ਆ ਰੋਟੀ ਖਾਈਏ ਆਇਆ ਰੋਟੀ ਖਾਈਏ ਔਰ ਰੋਟੀ ਨਹੀਂ ਦਿੱਤੀ ਰੋਟੀ ਖਾਈਏ ਜਲਦੀ ਨਹੀਂ ਖਾਦੀ ਬਹਿ ਕੇ ਖਾਣੀ ਆ ਚੱਲ ਰੋਟੀ ਖਾਈਏ ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ ਤਾਂ ਕਰੋ ਜੀ ਪਿੰਡ ਤੱਕ ਇੱਧਰ ਫੜ ਪਿੰਡ ਬਹਿ ਕੇ ਖਾਣੀ ਆ ਆ ਦੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ ਤੇਰਾ ਨਾਂ ਕੀ ਆ ਹੈ ਰੋਟੀ ਖਾਣੇ ਆ ਇੱਥੇ ਬੈਠ ਜਾ ਇੱਥੇ ਬੈਠ ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ ਉੱਥੇ ਬਹਿ ਕੇ ਰੋਟੀ ਖਾਣੇ ਆ ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ ਰੋਟੀ ਖਾਣੀ ਆ ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ ਤੇਰੀ ਤੂੰ ਮੈਂ ਰੋਟੀ ਨਾ ਖਾਦੀ ਉਹ ਰੋਟੀ ਖਾਣੇ ਆ ਰੋਟੀ ਖਾਣੇ ਬਹਿ ਜਾ ਬੈਠ ਯਾਰ ਹੱਦ ਹੋ ਗਈ ਰੋਟੀ ਕੋਕ ਲਿਆ ਦੇਣਗੇ ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾ ਤੂੰ ਸਾਡਾ ਯਾਰ ਤੂੰ ਤਾਂ ਭਰਾਵਾ ਸਾਡਾ ਨਾਂ ਕੀ ਹੈ ਜੀ ਇਹਦਾ ਨਾਮ ਕੀ ਹੈ ਇਹਦਾ ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਹੈ ਜੀ ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ ਮੁੰਡੇ ਦਾ ਕੀ ਨਾਂ ਜੁਬਰਾਜ ਛੋਟਾ ਨਾਂ ਕੀ ਹੈ ਛੋਟਾ ਨਾਂ ਕੀ ਹੈ ਰਾਜਾ ਰਾਜਾ ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ ਆ ਫੋਟੋ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ ਮਾਂ ਦਾ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੁੱਕ ਲਿਆ ਦਿਓ ਬਸ ਰਾਜੇ
ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਇਹਨੇ ਭੂਆ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਇੱਧਰ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ BSc ਕਿਤੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਹਾਏ ਹਾਏ ਇੱਧਰ ਬਾਪੂ। DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ ਦੇਖੋ BSc BSc ਸੈਕੰਡ ਔਰ ਰਾਜੇ ਦੀ BSc ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਜੀਤ ਹੋਣੀ ਹਾਏ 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 ਉਹਨੂੰ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢੱਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਲੈ ਕੇ ਆ ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਕੀ ਨਾਮ ਬਾਪੂ ਜੀ ਤੁਹਾਡਾ ਹੈ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕੰਮ ਆ ਦੇਖੋ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਂਦੇ ਹੋ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆਪ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ SS ਉਹ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਜੀ ਇਹ ਸਾਇੰਸ ਦੇ ਟੀਚਰ ਸਾਇੰਸ ਦੇ ਟੀਚਰ ਸੀਗੇ ਸਾਇੰਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆ ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਨਾਲ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਜੀ ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ ਵਿਦਿਆ ਦੇ ਖਜ਼ਾਨੇ ਭਰੇ ਪਏ ਆ ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ ਹੈ ਜੀ ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਸਾਰੇ ਇੱਧਰ ਪਰਿਵਾਰ 'ਚ। ਅੱਛਾ ਜੀ ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ ਆ ਜਾਓ। ਰੜੀਆਂ ਕੰਪਿਊਟਰ ਨਹੀਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਅੱਛਾ ਆ ਜਾਓ ਦੇਖਦੇ ਹਾਂ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਹੈਂ? ਬਹੁਤ ਖਜ਼ਾਨਾ ਰਾਜੇ ਕਿਵੇਂ ਆ ਰਾਜੇ ਤੇਰੀ ਫੋਟੋ ਆ ਹੈ ਰਾਜੇ ਆ ਪਿੰਡ ਤਾਂ ਕਰ ਲਾ ਰਾਜਾ ਪਿੰਡ ਤਾਂ ਕਰ ਲਾ ਰਾਜੇ ਹਾਂ ਤਾਂ ਕਰ ਲਾ ਤਾਂ ਕਰ ਅੱਜ ਤਾਂ ਸਾਡੀ ਤਾਂ ਸਾਡੇ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ ਰਾਜੇ ਕੋਕ ਆ ਗਿਆ ਕੋਕ ਵੀਰੇ ਕੋਕ ਲਿਆਂਦਾ ਉਹ ਕੋਕ ਆ ਗਿਆ ਜੀ ਕੋਕ ਆ ਗਿਆ ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ ਇੱਧਰ ਦੇਖੋ ਜੀ ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ ਕਰੋਨਾ ਮੈਂ ਪੋਜ਼ਿਟਿਵ ਸੀਗਾ ਕਿੰਨੀਆਂ ਮੌਤਾਂ ਹੋ ਗਈਆਂ ਦੇਖੋ ਸਾਰਾ ਹਿਸਾਬ ਕੱਢਦੇ ਰਹੇ ਆ ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ ਕੀ ਕੁਝ ਲਿਖਿਆ ਹੋਇਆ ਮਹਾਰਾਜ ਨਾ ਰਹਿਣ ਉਹ ਨਹੀਂ ਓਏ ਅਸੀਂ ਮੰਨ ਗਏ ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ ਅੱਛਾ ਜੀ ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਹੈ ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਦੇ ਬਸ ਬਾ ਕਿਸਮਤ ਦਾ ਗੇੜਾ ਜੀ ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਕਢਾਈ ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ ਬਸ ਕੁੜੀਆਂ ਦਾ ਮਿਹਣਾ ਮਾਰਦੇ ਆ ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ ਕੁੜੀਆਂ ਦਾ ਮਿਹਣਾ ਮਾਰਦੇ ਆ ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ ਇੱਕ ਆ ਠੀਕ ਥੋੜੀ ਇੱਕ ਦੂਜੀ ਹੋ ਵੀ ਇਦਾਂ ਹੀ ਆ ਤੇ ਇਹਦੇ ਬਾਪੂ ਦੇ ਬੱਚੇ ਇਹਦਾ ਇਹੋ ਹੀ ਆ ਬੱਚਾ ਅੱਛਾ 2 ਗੁੱਡੀਆਂ ਹੋ ਰਿਆ
ਉਹ ਰਹਿੰਦੀਆਂ ਆ ਹੁਸ਼ਿਆਰਪੁਰ ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਮੇਰੀਆਂ ਨਾਲ ਕੁੜੀਆਂ ਸੋ ਲੱਗੇ ਚਾਲੂ ਆ ਕੁੜੀਆਂ ਦਾ ਮੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ ਤੇਰੀਆਂ ਕੁੜੀਆਂ ਚਾਲੂ ਆ ਐ ਨਹੀਂ ਕਹਿਣਾ ਕੋਈ ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਲੇ ਕਿੰਨੇ ਕੋਈ ਨਹੀਂ ਆਉਂਦਾ ਇਹਨਾਂ ਦੀ ਕੋਈ ਪੱਖੇ ਪੈਨਸ਼ਨ ਨਹੀਂ, ਕੋਈ ਗੱਲ ਨਹੀਂ। ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ ਆ ਦੇਖੋ ਇੱਧਰ ਕੋਈ ਧਰਮੀ ਨਹੀਂ ਕਹਿੰਦਾ ਸਭ ਨੇ ਪਾਪ ਕੀਤਾ ਕਹਿੰਦਾ ਆ ਦਿਖਾਇਓ ਕਿਰਾ ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਮੇਰੇ ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ ਇਹਨਾਂ ਤੁਸੀਂ ਪ੍ਰਾਪਤ ਬੱਟ ਦੇ ਮਾਸਟਰਾਂ ਸਿਰ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ ਨਹੀਂ, ਦੇਖੋ ਦਿਨ ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਤੇਰੀ ਮਾਂ ਚ ਭੈਣ ਚੋਦੂਗਾ ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਭਾਂਤਾ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲ ਕੱਢ- ਮਾਸਟਰ ਦਾ ਮੁੰਡਾ ਆ ਉਹ ਆ ਹੁਣੇ ਮੈਂ ਪੜਦਾ ਆ ਗਿਆ ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਮਾ- ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ ਜੀ ਨਹੀਂ ਮੈਂ ਭਰਾ- ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ। ਉਹ ਉਸਤਤ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਯਾ ਭਾਈ ਭਾਂਤਾ ਇਹਨੂੰ ਛੱਡੋ। ਮਾਓ ਸਾਹਿਬ, ਆਹ ਮਾਓ ਸਾਹਿਬ ਆਹ ਵਾਲੇ, ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੇਰਾ ਇਹ ਬਸ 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 ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ, ਬਾਜਾ ਰੋਸ਼ਨ ਨਹੀਂ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਆ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ ਉਹ ਸਾਰੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ, ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ, ਦੇਦਾ ਕੁੱਕ, ਦੇਦਾ ਇਹਨਾਂ ਦੀ ਰੋਟੀ ਉਹ ਦੇਖੋ, ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ। ਦੇ ਭੈਣ ਵੀ ਰੋਣ ਲੱਗ ਗਈ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ। ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤ ਦੀ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਗੌਰ ਬਤਾਇਆ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ। ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਮਤਲਬ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਕੋਈ ਨਹੀਂ ਬੰਤਾ। ਰੋਡ ਦਿਖਾਣੀ ਹੈ ਰੋਜ਼ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ। ਲੈ ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਰੋਜ਼ ਦੇ ਮੂਟੇ ਦੀ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਮਾੜੇ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ, ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਉਂਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਹੀ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ। ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ?
ਇਹਦਾ ਫਿਰ ਜਾਣਦੇ ਆ ਬੰਦੇ। ਵਾਹ ਬਾਈ ਕੀ ਹਾਲ ਹੈ ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹਦਾ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜਦੇ ਰਹੇ। ਮੌ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਤੁਸੀਂ? ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾ ਹਟੇ ਸੀ ਤਾਂ ਆਉਣਾ ਸੀ ਖਾਣ ਉਹ ਤੇ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਤੇ ਫਲਾਨੀ ਜਗ੍ਹਾ ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਭਾਈ। ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਹੀ ਆ ਵੀਰੇ। ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ। ਇਹਨਾਂ ਨੇ ਬਾਬਾ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਣਾਇਆ ਲੈਕਚਰ? ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁਣ। ਇਹ ਰੱਬ ਦੇ ਰੂਪ ਆ। ਕਿਹੜੇ? ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਸਿਰਫ ਹੈਂ, ਇਹਨਾਂ ਦੇ ਇਹਦੇ ਬਾਬੇ। ਬਾਬੇ ਨੇ ਚਲੋ ਉਹ ਅਗਰੇ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗੁਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ। ਗੁਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ। ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਪੱਪਾ ਤੇ ਦੌੜਦਾ ਨਹੀਂ ਚੁੱਕੇ ਗੁੱਸਾ ਨਹੀਂ ਕਰਨਾ ਦੌੜਨਾ ਨਹੀਂ। ਹਾਏ ਰੱਬਾ ਨਹੀਂ ਫੜੀ ਭੱਜ ਕੇ ਫੜੀ। ਉਹ ਨਹੀਂ ਲਿਆਂਦੇ। ਫੜ ਵੀ ਹੱਥ ਪਵਾ ਨਾਲ ਹੱਥ ਪਵਾ। ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ ਉਹ ਖਾਵਾਂਗੇ ਉਹ ਖਾ ਲਾਂਗੇ ਉਹ ਰੋਟੀ ਖਾਵਾਂਗੇ ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ ਉਹ ਵੀਰੇ ਪਿਆਰ ਨਾਲ ਕਰਦੇ ਸਤਨਾਮ ਛੱਡ ਉਹ ਸਤਨਾਮ ਛੱਡ ਦੇ। ਖਾਦੇ ਗੱਲ ਤਾਂ ਸੁਣ ਖਾ ਲਈ ਰੋਟੀ ਖਾ ਲਈ ਵੀਰੇ ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ। ਉਹ ਮੈਂ ਤਾਂ ਤੇਰਾ ਭਰਾ ਰੋਟੀ ਖਵਾਉਣੀ ਆਇਆ ਤੈਨੂੰ। ਉਹ ਰੋਟੀ ਖਵਾਉਣੀ ਆਇਆ ਕਿਤੇ ਨਹੀਂ ਜਾਣਾ। ਉਹ ਰੋਟੀ ਹੀ ਖਾਣੀ ਆ ਬਾਪੂ। ਕੀ ਹੋ ਗਿਆ? ਰੋਟੀ ਖਾ ਲਈ ਰੋਟੀ ਬਾਜੀ ਖਾਣੀ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ। ਉਹ ਰੋਟੀ ਖਾ ਲਈ। ਲੈਟ ਰੱਖ ਦੇ ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸਵੇਰ ਦੀ। ਉਹ ਚੰਗਾ ਖਾ ਲਈ। ਖਾ ਲਾ ਰੋਟੀ ਆ ਜਾ। ਉਹ ਰੋਟੀ ਖਾ ਲਾ ਜਾ। ਓਏ ਆਇਆ ਰੋਟੀ ਖਾਈਏ। ਚੱਲ ਆ ਰੋਟੀ ਖਾਈਏ। ਆਇਆ ਰੋਟੀ ਖਾਈਏ। ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਦੀ। ਬਹਿ ਕੇ ਖਾਣੀ ਆ। ਚੱਲ ਰੋਟੀ ਖਾਈਏ। ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਤਾਂ ਕਰੋ ਜੀ ਪਿੰਡ ਤੱਕ। ਇੱਧਰ ਫੜ ਪਿੰਡ ਬਹਿ ਕੇ ਖਾਣੀ ਆ। ਆਰੇ ਅੰਦਰ ਬੈਠਾ ਤੇਰੇ ਕੋਲੇ ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ ਆਰੇ ਇੱਥੇ ਬੈਠ ਜਾ ਇੱਥੇ ਬੈਠ। ਚੰਗਾ ਹਾਂ ਹੋਰ ਸਾਹਮਣੇ ਬੈਠਨੇ ਉਹ ਕਮਰੇ ਬੈਠਨੇ ਆ ਜਾ। ਉੱਥੇ ਬਹਿ ਕੇ ਰੋਟੀ ਖਾਣੇ ਆ। ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਆ। ਆਇਆ ਰੋਟੀ ਖਾਣੀ ਆ। ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ ਉੱਥੇ ਰੋਟੀ ਖਾ ਲੈ। ਨਹੀਂ ਤੂੰ ਸੰਨੀ ਮੈਂ ਨਹੀਂ ਮੈਂ ਰੋਟੀ ਲਗਾ ਦੇ ਉਹ ਰੋਟੀ ਖਾਣੇ ਆ। ਰੋਟੀ ਖਾਣੇ ਬਹਿ ਜਾ। ਯਾਰ ਹੱਦ ਹੋ ਗਈ। ਰੋਟੀ ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ ਵੀ ਕੋਕ ਦਿਖਾ ਘਬਰਾ ਨਾ ਭਰਾਵਾ ਤੂੰ ਸਾਡਾ ਯਾਰ। ਤੂੰ ਤਾਂ ਭਰਾਵਾ ਸਾਡਾ। ਨਾਂ ਕੀ ਹੈ ਜੀ ਇਹਦਾ? ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ। ਹਾਂਜੀ ਇਹਦਾ ਆਹੀ ਮਾਸਟਰ ਹੈ ਜੀ। ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ। ਆ ਮਾਸਟਰ ਪੜਾਉਂਦਾ ਸੀਗਾ ਜੀ। ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ। ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ। ਇਹਦਾ ਕੀ ਨਾਂ ਜੀ? ਮੁੰਡੇ ਦਾ ਕੀ ਨਾਂ? ਜਬਰਾਜ ਛੋਟਾ ਨਾਂ ਕੀ ਹੈ? ਛੋਟਾ ਨਾਂ ਕੀ ਹੈ? ਰਾਜਾ। ਇਹਦੀ ਫੋਟੋ ਵੀ ਹੈਗੀ ਆ। ਆ ਖੜਾ। ਇਹਦੀ ਰਾਜੇ ਦੀ? ਆ ਫੋਟੋ ਮੇਰੀ ਕੁੜੀ ਦੀ ਅੱਜ ਬਤਾ ਆ ਦੀ ਇੱਕ ਕੁੜੀਆਂ ਵੀ ਆ 2 ਜੀ। ਲੋਕ ਵਿਆਹੀਆਂ ਹੋਈਆਂ? ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ। ਮਾਂ ਦਾ ਜਵਰਾਜ। ਆ ਜਵਰਾਜ ਆ।
ਤੇ ਪ੍ਰਿੰਸੀਪਲ ਸਾਹਿਬ ਪ੍ਰਿੰਸੀਪਲ ਸਾਹਿਬ ਨੇ ਖੇ ਅੰਬਾਲਾ ਜੱਟਾ ਲੈਕਚਰਰ ਹੈ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਿਸਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੁੱਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਠੀਕ ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ ਇੱਥੇ ਨੇੜੇ ਹੱਟੀ ਹੈਗੀ ਕੋਈ ਸਭ ਕੁਝ ਹੈਗਾ ਮੰਗਾਇਓ ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ ਇਹ ਮੰਮੀ ਹੈ ਮੁੰਡੇ ਦੀ ਭੂਆ ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਆ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ ਉਹ ਪਿੰਡਰ ਵਾਲੇ ਦਾ ਲਾਇਆ ਤੇ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਸਭ ਖਤਮ ਕਰ ਦਿੱਤਾ ਹੈ ਦੇਖੋ ਜੀ ਆਇਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ ਮੁੰਡਾ ਜਵਰਾਜ ਕਿੰਨਾ ਪੜਿਆ ਜੀ ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ ਬੀਐਸਸੀ ਕਿੱਥੇ ਰਾਜ ਨੇ ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਇੱਧਰ ਡੀਐਲ ਆਨੰਦ ਡਾਕਟਰ ਨੂਪ ਬੀਐਸਸੀ ਕੀਤੀ ਹੈ ਜੀ ਮੁੰਡੇ ਦੀ ਦੇਖੋ ਬੀਐਸਸੀ ਸੈਕੰਡ ਉਹ ਰਾਜੇ ਦੀ ਬੀਐਸਸੀ ਕੀਤੀ ਆ ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ ਹਾਏ ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ ਕੀ ਨਾਮ ਪਰਮਜੀਤ ਸਿੰਘ ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਸਾਰਾ ਕੁੱਦੂ ਕਰ ਦਿੱਤਾ ਕੰਮ ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ ਤੁਸੀਂ ਕਿਉਂ ਘਬਰਾਉਣੇ ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ ਐਸਐਸ ਮਾਸਟਰ ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ ਤੁਸੀਂ ਪੰਜਾਬੀ ਪੜਾਉਂਦੇ ਸੀ ਪੰਜਾਬੀ ਨੋ ਜੀ ਇਹ ਸਾਇੰਸ ਦੇ ਟੀਚਰ ਸਾਇੰਸ ਦੇ ਟੀਚਰ ਸੀ ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਇੱਥੇ ਗਿਆ ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡ ਦਾ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਜੀ ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ ਵਿਦਿਆ ਦੇ ਖਜ਼ਾਨੇ ਭਰੇ ਪਏ ਆ ਮੈਂ ਹੁਣੇ 17-10 ਪੜ ਰਿਹਾ ਸੀਗਾ ਹੈ ਜੀ ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ ਅੱਛਾ ਜੀ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋ ਅੱਛਾ ਆਜੋ ਦੇਖਦੇ ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ ਬਹੁਤ ਰਾਜੇ ਕਿਵੇਂ ਆ ਰਾਜੇ ਤੇਰੀ ਫੋਟੋ ਆ ਹੈ ਰਾਜੇ ਆ ਪਿੰਡ ਤਾਂ ਕਰ ਲਾ ਰਾਜਾ ਪਿੰਡ ਤਾਂ ਕਰ ਲਾ ਰਾਜੇ ਹਾਂ ਤਾਂ ਕਰ ਲਾ ਤਾਂ ਕਰ ਕੋਕ ਦੇ ਦੇਣਗੇ ਰਾਜੇ ਕੋਕ ਆ ਗਿਆ ਕੋਕ ਵੀਰੇ ਕੋਕ ਲਿਆਂਦਾ ਉਹ ਕੋਕ ਆ ਗਿਆ ਜੀ ਕੋਕ ਆ ਗਿਆ ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ ਇੱਧਰ ਦੇਖੋ ਜੀ ਡੀਟੀ ਕਰੋਨਾ ਦੇ ਬਾਰੇ ਚ ਕੁਝ ਲਿਖਿਆ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ ਕਰੋਨਾ ਮੈਂ ਪੋਜ਼ਿਟਿਵ ਸੀਗਾ ਕਿੰਨੀਆਂ ਮੌਤਾਂ ਹੋ ਗਈਆਂ ਦੇਖੋ ਸਾਰਾ ਹਿਸਾਬ ਕੱਢਦੇ ਰਹੇ ਆ ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ ਕੀ ਕੁਝ ਲਿਖਿਆ ਹੋਇਆ ਮਹਾਰਾਜ ਨਾ ਓਏ ਅਸੀਂ ਮੰਨ ਗਏ ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ ਭਾਂਤਾ ਦਾ ਸਾਡੇ ਮਰੋ ਜੀਓ ਆ ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ ਅੱਛਾ ਜੀ ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮਤ ਬਸ ਕਿਸਮਤ ਦਾ ਗੇੜਾ ਜੀ ਕਿਸਮਤ ਭਗਵੰਤ ਮਾਨ ਨਾਲ ਹੁਣੇ ਕਢਾਈ ਨਹੀਂ ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ ਕੁੜੀਆਂ ਦਾ ਮਿਹਣਾ ਮਾਰਦੇ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ
ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਤੇਰੀਆਂ ਨਾਲ ਕੁੜੀਆਂ ਸੋ ਲੱਗ ਗਿਆ ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਏਦਾਂ ਨਹੀਂ। ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ। ਬਾਪੂ ਆਉਣਗੀਆਂ, ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਕੋਈ ਦੀ ਪੱਖੇ ਪੈਨਸ਼ਨ, ਨਹੀਂ, ਕੋਈ ਗੱਲ ਨਹੀਂ। ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਆ ਵੇਖੋ ਇੱਧਰ ਕੋਈ ਧਰਮੀ ਨਹੀਂ ਕਹਿੰਦਾ, ਸਭ ਨੇ ਪਾਪ ਕੀਤਾ ਕਹਿੰਦਾ, ਆਹ ਦਿਖਾਇਓ ਕਰਾ, ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ, ਕੋਈ ਧਰਮੀ ਨਹੀਂ, ਸਭ ਨੇ ਮੇਰੇ ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ, ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ, ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ, ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ, ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ, ਨਹੀਂ, ਉਹਦੀ ਭੈਣ ਚੋਦੂਗਾ, ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ। ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਭਾਂਤਾ ਮੰਤਰੀ ਸਾਡੇ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਭੈਣ ਚ ਕੱਢ- ਮਾਸਟਰ ਦਾ ਮੁੰਡਾ ਆ ਉਹ, ਆ ਹੁਣੇ ਮੈਂ ਪੜਦਾ ਆ ਗਿਆ। ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਮਾ- ਭੈਣ ਚੋਦੂ, ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ। ਜੀ, ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ। ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ, ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ, ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਤ ਕਰ ਲਾ ਵੇ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਹੀ ਭਾਈ, ਭਾਂਤਾ, ਇਹਨੂੰ ਛੱਡੋ। ਮਾਓ ਸਾਹਿਬ, ਆਹ ਹੀ ਆ, ਮਾਓ ਸਾਹਿਬ ਆਹ ਹੀ ਵਾਲੇ, ਭਾਂਤਾ ਆ। ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। ਪੁੱਤੋ 400 ਬਸ 26 ਰਾਤਾਂ ਰਿਹਾ ਆ, ਸਾਰਾ ਕੁਝ ਇਹਦੇ ਬਾਬੇ ਨੂੰ ਮੜਾ ਬਸ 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 ਬਸ। ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨਹੀਂ, ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ, ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ, ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ, ਮਾਓ ਸਾਹਿਬ ਤੋਂ। ਤੁਸੀਂ ਆਏ ਆ। ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ? ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ, ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ, ਉਹ ਦੇਦਾ ਕੁੱਕ, ਦੇਦਾ ਕੁੱਕ, ਦੇਦਾ ਇਹਨਾਂ ਦੀ ਰੋਟੀ ਉਹ ਖਾ ਦੇਖੋ, ਲੂੰਗਾ ਮੈਂ। ਉਹ ਰੋਣ ਲੱਗ ਗਏ। ਦੇਖ ਭੈਣ ਵੀ ਰੋਣ ਲੱਗ ਗਈ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ? ਰੋਣ ਲੱਗ ਗਏ। ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤ ਦੀ ਨੂੰ ਜਾਂਦਾ ਮੁੱਖ ਮੰਤਰੀ ਉਹ ਅਰਜਨ ਦਾ ਕੌਣ ਬਤਾਇਆ? ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ। ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਬੰਦੇ ਨੂੰ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਕੋਈ ਨਹੀਂ ਬੰਤਾ। ਰੋਡ ਦਿਖਾਣੀ ਹੈ ਰੋਡ ਤੇ ਬੁੱਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ। ਲੈ ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਲੱਗ ਮੌਕੇ ਨਹੀਂ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ, ਮੜਾ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ, ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਉਂਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਹੀ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ,
ਸਤਨਾਮ ਕਿੱਥੇ ਰਹਿ ਗਿਆ? ਵਾਹ ਬਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮੌ ਸਾਹਿਬ ਵੀ ਪੜਾਇਆ ਅੱਛਾ ਉੱਥੇ ਵੀ ਪੜਾਇਆ ਸੀ। ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਬਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਤੋਂ। ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਹੋਏ ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਹੀ ਆ ਵੀਰੇ। ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ ਕਾਕੇ ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ। ਇਹਨਾਂ ਦੇ ਮਾਮਾ ਤੇਰੇ ਬਾਬੇ ਨੇ ਇਹਨਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਾਖਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਬੜੀਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁਣ। ਇਹ ਰੱਬ ਦੇ ਰੂਪ ਆ। ਕਿਹੜੇ? ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਸਿਰਫ ਇਹਨਾਂ ਦੇ ਇਹਦੇ ਬਾਬੇ ਬਾਬੇ ਨੇ। ਚਲੋ ਉਹ ਅਗਰੇ ਗਾਮਾ ਗਾਮਾ ਕਾ ਕਾਕਾ ਆ ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਵਜ਼ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ। ਗਲਵਜ਼ ਕਿੱਥੇ ਨੇ? ਭਾਜੀ ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਦੌੜਦਾ ਨਹੀਂ ਚੁੱਕੇ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਦੌੜਨਾ ਨਹੀਂ ਦੌੜਨਾ ਨਹੀਂ ਦੌੜਨਾ ਨਹੀਂ। ਫੜੀ ਫੜੀ ਭੱਜ ਕੇ ਫੜੀ। ਉਹ ਨਹੀਂ ਲਿਆਂਦੇ ਉਹ ਨਹੀਂ ਲਿਆਂਦੇ। ਫੜ ਵੀ ਹੱਥ ਪਵਾ ਨਾਲ ਨਾਲ ਹੱਥ ਪਵਾ ਨਾਲ ਹੱਥ ਪਵਾ। ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ। ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ। ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ ਉਹ ਵੀਰੇ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਕਰਦੇ। ਸਤਨਾਮ ਸਤਨਾਮ ਛੱਡ, ਸਤਨਾਮ ਛੱਡ। ਉਹ ਸਤਨਾਮ ਛੱਡ ਛੱਡ ਦੇ। ਖੜੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤੇਰਾ ਭਰਾ ਵਾਂ ਵੀਰੇ। ਉਹ ਮੈਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ। ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਹੀ ਖਾਣੀ ਆ ਬਾਪੂ। ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਮੈਂ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ। ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸੀ। ਉਹ ਚੰਗਾ ਖਾ ਲਈ, ਖਾ ਲੈ ਰੋਟੀ, ਖਾ ਲੈ ਰੋਟੀ। ਆ ਜਾ ਉਹ ਰੋਟੀ ਖਾ ਲਾ ਜਾ। ਓਏ ਆਇਆ ਰੋਟੀ ਖਾਈਏ। ਚੱਲ ਆ ਰੋਟੀ ਖਾਈਏ। ਆਇਆ ਰੋਟੀ ਖਾਈਏ। ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਦੀ। ਬਹਿ ਕੇ ਖਾਣੀ ਆ। ਚੱਲ ਰੋਟੀ ਖਾਈਏ। ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਤਾਂ ਕਰੋ ਦੀ ਪਿੰਡ ਤੱਕ। ਇੱਧਰ ਫੜ ਪਿੰਡ। ਬਹਿ ਕੇ ਖਾਣੀ ਆ। ਆਰੇ ਅੰਦਰ ਬੈਠਾ ਤੇਰੇ ਕੋਲੇ। ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ। ਆਰੇ ਇੱਥੇ ਬੈਠ, ਬੈਠ ਜਾ ਇੱਥੇ ਬੈਠ। ਚੰਗਾ ਹਾਂ ਹੋਰ ਸਾਹਮਣੇ ਬੈਠੇ। ਉਹ ਕਮਰੇ ਬੈਠੇ। ਆ ਜਾ ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ। ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਕੇ ਆ। ਆਇਆ ਰੋਟੀ ਰੋਟੀ ਖਾਣੀ ਆ। ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ। ਉੱਥੇ ਰੋਟੀ ਖਾ ਲੈ। ਰੋਟੀ ਤੂੰ ਖਾਣੀ ਮੈਂ ਨਹੀਂ ਮੈਂ ਰੋਟੀ ਖਾਦੀ ਉਹ ਰੋਟੀ ਖਾਣੇ ਆ, ਰੋਟੀ ਖਾਣੇ। ਬਹਿ ਜਾ ਬਹਿ ਜਾ ਬਹਿ ਜਾ। ਬੈਠ ਯਾਰ, ਹੱਦ ਹੋ ਗਈ। ਰੋਟੀ ਲਿਆ ਦੇਣਗੇ ਕੋਕ। ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ ਵੀ ਕੋਕ। ਦਿਖਾ ਦਿਖਾ। ਘਬਰਾ ਨਾ, ਘਬਰਾ ਨਾ। ਭਰਾ ਵਾ ਤੂੰ ਸਾਡਾ ਯਾਰ। ਤੂੰ ਤਾਂ ਭਰਾ ਵਾ ਸਾਡਾ। ਨਾਂ ਕੀ ਹੈ ਜੀ ਇਹਦਾ? ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ। ਹਾਂਜੀ ਇਹਦਾ ਆਹੀ ਮਾਸਟਰ। ਆਹੀ ਮਾਸਟਰ ਹੈ ਜੀ। ਤੁਹਾਡੀ ਫੋਟੋ ਇਹ? ਵਾਹ ਆਹੀ ਮਾਸਟਰ ਆ। ਆ ਮਾਸਟਰ ਪੜਾਉਂਦਾ ਸੀਗਾ ਜੀ। ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ। ਉਹ ਕੇਪੀ ਸਾਹਿਬ ਸੀਗੇ। ਕੇਪੀ ਸਾਹਿਬ ਇਹਦਾ ਕੀ ਨਾਂ ਜੀ?
ਮੁੰਡੇ ਦਾ ਕੀ ਨਾਂ? ਜੁਗਰਾਜ ਮੁੰਡੇ ਦਾ ਛੋਟਾ ਨਾਂ ਕੀ ਕੋਕੀ ਹੈ? ਹੈ ਛੋਟਾ ਨਾਂ ਕੀ ਹੈ? ਰਾਜਾ ਰਾਜਾ। ਇਹਦੀ ਫੋਟੋ ਵੀ ਹੈਗੀ ਆ ਆ ਖੜਾ ਇਹਦੀ ਰਾਜੇ ਦੀ? ਆ ਫੋਟੋ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ ਉਹ ਵਿਆਹੀਆਂ ਹੋਈਆਂ? ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ, ਮਾਂ ਦਾ ਜਵਰਾਜ। ਆ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਆਹ ਪ੍ਰਿੰਸੀਪਲ ਸਾਹਿਬ ਨੇ, ਖੇ ਅੰਬਾਲਾ ਜੱਟਾ ਲੈਕਚਰਰ ਹੈ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ, ਰਿਟਾਇਰਡ ਹੋਏ ਨੇ ਪਿੰਡ ਚ। ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਪਿਛਲੇ ਸਾਲ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੁੱਕ ਲਿਆ ਦਿਓ ਬਸ ਰਾਜੇ ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਠੀਕ ਹੈ। ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ, ਇੱਥੇ ਨੇੜੇ ਹੱਟੀ ਹੈਗੀ ਕੋਈ? ਸਭ ਕੁਝ ਹੈਗਾ ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ, ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ। ਇਹ ਮੰਮੀ ਹੈ ਮੁੰਡੇ ਦੀ? ਇਹਨੇ ਭੂਆ ਭੂਆ। ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਉਂ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ? BSc ਕਿਤੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਹਾਏ ਹਾਏ ਇੱਧਰ DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ। ਦੇਖੋ BSc ਸੈਕੰਡ ਉਹ ਰਾਜੇ ਦੀ BSc ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ? ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ ਹਾਏ ਹਾਏ। ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ, ਉਹ ਕੋਈ ਗੁਰਜੀਤ ਆ, ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ। ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ। ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ, ਸਾਰਾ ਕੁੱਦੂ ਕਰ ਦਿੱਤਾ ਕੰਮ ਆ। ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ, ਤੁਸੀਂ ਕਿਉਂ ਘਬਰਾਉਣੇ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ। ਆ ਦੇਖੋ SS ਮਾਸਟਰ। ਦੇਖੋ ਜਰਾ ਨਿਗਾਹ ਮਾਰੋ, ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ, ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆਨ। ਦੇਖੋ ਆ ਗੁਰੂਆਂ ਦੀ ਫੋਟੋ, ਆ ਪਿੰਡ ਨਾਲ ਆ ਕੱਪੜੇ, ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ, ਰੱਦੀ, ਕਿਤਾਬਾਂ, ਆ ਦੇਖੋ। ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ, ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ। ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ, ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ, ਆ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ, ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ। ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ, ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ, ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ। ਕੋਕ ਆ ਗਿਆ, ਕੋਕ ਵੀਰੇ ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ, ਕੋਕ ਆ ਗਿਆ। ਰਾਜੇ ਕੋਕ ਪੀਏ, ਆ ਜਾ ਓਏ, ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ DT ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ, ਸਾਰਾ ਹਿਸਾਬ ਕੱਢਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ, ਕੀ ਕੁਝ ਲਿਖਿਆ ਹੋਇਆ। ਮਹਾਰਾਜ ਨਾ ਰਹਿਣ ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਯਾਰ। ਭਾਂਤਾ ਦਾ ਸਾਡੇ ਮਰੇ ਜੀਓ ਆ। ਪੰਤਾ ਓਏ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ। ਵੇ ਸਾਲਾ ਇਹਦੇ ਵਿੱਚ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ
ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲਿਸਟ ਖਹਿਰਾ। ਅੱਛਾ ਜੀ, ਕੱਲਾ ਕੱਲਾ ਮੈਂ ਲਿਖਿਆ ਲਿਖਿਆ ਪਿਆ ਤੁਸੀਂ ਤਾਂ। ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੇ ਗੇੜ ਆ ਬਸ ਜੀ। ਬਾ ਕਿਸਮਤ ਦਾ ਗੇੜਾ ਜੀ, ਕਿਸਮਤ ਦਾ ਭਗਵੰਤ ਮਾਨ ਨਾਲ ਹੁਣੇ ਨਹੀਂ ਤਾਂ ਕਢਾਈਏ। ਕਿੰਨੇ ਭੈਣ ਭਰਾ ਤੁਸੀਂ ਬਾਪੂ? ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ, ਕੁੜੀਆਂ ਦਾ ਕੁੜੀਆਂ ਦਾ ਮਿਹਣਾ ਮਾਰਦੇ ਆ, ਕੁੜੀਆਂ ਦਾ ਮਿਹਣਾ ਮਾਰਦੇ ਆ। ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ, ਇੱਕ ਆ ਠੀਕ ਥੋੜੀ, ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ? ਇਹਦਾ ਇਹੋ ਹੀ ਆ ਬੱਚਾ। ਅੱਛਾ, 2 ਗੁੱਡੀਆਂ ਹੋ ਰਿਆ, ਉਹ ਰਹਿੰਦੀਆਂ ਆ ਹੁਸ਼ਿਆਰਪੁਰ, ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਨਾਲ ਕੁੜੀਆਂ ਸੋ ਲੱਗ ਗਈ। ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ, ਤੇਰੀਆਂ ਕੁੜੀਆਂ ਚਾਲੂ ਆ। ਐ ਨਹੀਂ ਕਹਿਣਾ ਕੋਈ, ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ, ਇਹੋ ਜਿਹੀ ਗੱਲ ਅੱਛੀ ਚਾਲ ਆੜ ਕੋਈ ਨਾ ਬਾਪੂ, ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ, ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ। ਦੇਖੋ ਜੀ, ਘਰਾਂ ਦੇ ਹਾਲਾਤ ਬਦਲ ਜਾਂਦੇ ਨੇ, ਵਿਗੜ ਜਾਂਦੇ ਨੇ। ਉਹੀ ਗੱਲ ਆਹ ਕਿੰਨੇ ਕੋਈ ਨਹੀਂ ਆਉਂਦਾ, ਇਹਨਾਂ ਦੀ ਕੋਈ ਪੱਖੇ ਪੈਨਸ਼ਨ, ਨਹੀਂ, ਕੋਈ ਗੱਲ ਨਹੀਂ। ਕੋਈ ਛੱਤ ਨਹੀਂ ਸਹੀ, ਕੋਈ ਪੱਖਾ ਨਹੀਂ ਸਹੀ, ਕੋਈ ਰੰਗ ਨਹੀਂ ਸਹੀ। ਘਰ ਦੇ ਹਾਲਾਤ ਦੇਖੋ, ਇੱਕ ਨਰਕ ਵਰਗੇ ਬਣੇ ਆ। ਮਾਂ ਦਾ ਜਵਰਾਜ ਪੁੱਤ, ਆਹ ਦੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ, ਕਹਿੰਦਾ ਆਹ ਦਿਖਾਇਓ ਕਿਰਾ, ਸਭ ਨੇ ਪਾਪ ਕੀਤਾ, ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ, ਸਭ ਨੇ ਮੇਰੇ ਸਭ ਨੇ ਪਾਪ ਕੀਤਾ ਹੈ। ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ। ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ, ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ, ਨੂਪ ਨੂੰ ਜਾਣਦੇ, ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ। ਆ ਦੇਖੋ ਤਾਂ ਸਹੀ ਤੁਸੀਂ ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ? ਇਹਨਾਂ ਤੁਸੀਂ ਵੱਟ ਦੇ ਸਿਰ ਮਾਸਟਰਾਂ ਨੂੰ। ਜੁੱਤੀਆਂ ਭੈਣ ਚੋਦੇ ਮਾਰੂ ਭਾਂਤੇ ਭੈਣ ਦੀ ਨਹੀਂ, ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ ਨਹੀਂ, ਉਹਦੀ ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਬੱਤੇ ਦੀ ਮਾਂ ਚ ਭੈਣ ਚੋਦੂਗਾ ਹੈਲੋ, ਨਹੀਂ ਗਾਲ ਕੱਢਣੀ। ਉਹ ਬੰਦਾ ਮੁੱਖ ਮੰਤਰੀ ਸਾਡਾ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ। ਉਹਦੀ ਮਾਂ ਚੋਦੂ ਗਾਲਾਂ ਭੈਣ ਚੋ ਮਾਸਟਰ ਦਾ ਮੁੰਡਾ ਆ ਉਹ। ਆ ਹੁਣੇ ਮੈਂ ਪੜਦਾ ਆ ਗਿਆ ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ। ਨਹੀਂ, ਉਹਦੀ ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ ਜੀ, ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦੇ। ਕੋਕ ਆਇਆ ਕਿ ਨਹੀਂ ਵੀਰੇ? ਕੋਕ ਵੀਰੇ ਕੋਕ ਦਿਓ ਭੈਣੇ, ਮਾੜਾ ਜਿਹਾ ਠੰਡਾ ਕਰੀਏ ਕੋਕ। ਉਹ ਵੀਰੇ ਬਦਾਮ ਲੈ ਆਉਂਦੇ ਜੀ, ਬਦਾਮ। ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ, ਉਹ ਉਸਤਾਦ ਕਰ ਲਾ ਫੇਰ ਗੁਰੂ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ। ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ। ਨਹੀਂ ਆਹ ਯਾ ਭਾਈ ਜੀ, ਭਾਂਤਾ ਇਹਨੂੰ ਛੱਡੋ। ਮਾਓ ਸਾਹਿਬ, ਆਹ ਯਾ ਮਾਓ ਸਾਹਿਬ ਆਹ ਵਾਲੇ, ਭਾਂਤਾ ਮਾਓ ਸਾਹਿਬ ਵਾਲੇ ਦੇਖ ਰਹੇ ਨੇ। ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ। ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੜਾ ਬਸ ਉੱਥੇ ਜਾਊਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖ। ਉਹ ਤੋਂ ਉੱਪਰ ਹੈਗਾ ਕੋਈ ਨਹੀਂ। ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ, ਰਾਜਾ ਰੋਸ਼ਨ ਨੇ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ। ਮਾਓ ਸਾਹਿਬ ਤੋਂ ਤੁਸੀਂ ਆਏ ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ। ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ, ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ। ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਟਾ ਭੈਣ ਚੋਦ ਹੈ ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ ਗੁਰੂ ਸਾਹਿਬ ਕਿਰਪਾ ਕਰ। ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਤਾ ਕੁੱਕ, ਦੇਤਾ ਕੁੱਕ, ਦੇਤਾ। ਇਹਨਾਂ ਦੀ ਰੋਟੀ ਉਹ ਦੇਖੋ, ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ, ਦੇ ਭੈਣ ਵੀ ਰੋਣ ਲੱਗ ਗਏ। ਤੁਸੀਂ ਗਾਲਾਂ ਕੱਢਦੇ ਹੋ, ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ। ਲੇਡੀ ਡਰਦੇ। ਚੋਦ ਸਾਲਾ ਭਾਂਤਾ ਪੰਤ ਦੀ ਦੀ ਜਾਨ ਮੁੱਖ ਮੰਤਰੀ। ਉਹ ਅੱਜ ਦਾ ਕੌਣ ਬਟਾ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ, ਮੇਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਸਾਡੇ ਜੀ ਭਾਂਤਾ ਨਹੀਂ ਬੰਤਾ, ਕੋਈ ਨਹੀਂ ਬੰਤਾ ਹੈਗਾ। ਕੋਈ ਨਹੀਂ ਬੰਤਾ। ਰੋਡ ਦਿਖਾਣੀ ਹੈ ਰੋਡ ਤੇ ਬੁੱਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ। ਹੋਰ ਪੀ ਲਾ। ਆ ਲੈ ਜਬਰਾਜ ਕੋਕ ਲੈ, ਆ ਲੈ ਕੋਕ ਲੈ, ਕੋਕ ਲੈ, ਪਤਾ ਹੋਈ ਮੌਕੇ ਨਹੀਂ ਆ ਲੈ ਕੋਕ ਲੈ ਲਾ, ਕੋਕ ਲੈ ਲਾ। ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ, ਹੈ ਨਾ ਬਾਈ? ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ, ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ, ਬੜਾ ਹੌਲੀ ਹੌਲੀ। ਨਾ ਮੇਰੀ ਭੈਣ ਰੋ ਨਾ ਭੈਣੇ, ਰੋ ਨਾ। ਤੇਰੇ ਕਰਕੇ ਅਸੀਂ ਆਏ ਆ, ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ। ਤੁਸੀਂ ਵੀਡੀਓ ਭੇਜੀ ਸੀਗੀ ਭੈਣੇ, ਅਸੀਂ ਉਸੇ ਮਸਲੇ 'ਚ ਆਏ ਸੀ। ਤੁਹਾਨੂੰ ਦਿਖਾਉਂਗੇ ਘਰ ਕਿਹੜਾ, ਆਹੀ ਘਰ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ,
ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ, ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜ੍ਹਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ। ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ। ਅੱਛਾ ਉੱਥੇ ਵੀ ਪੜਾਇਆ ਸੀ। ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਟ ਸੀ ਤਾਂ ਆਉਣਾ ਸੀ ਖਾਣ ਉਹ ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਹੋਏ ਆ ਭਰਾ ਮੇਰਾ। ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਆ ਵੀਰੇ। ਸਿਹਤ ਠੀਕ ਆ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ, ਨੂੰ ਠੀਕ ਕਰਨਾ ਆ। ਆ ਜਾ ਉੱਥੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ। ਇਹਨਾਂ ਦੇ ਮੈਂ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਾਖਿਓ ਬਣਾਇਆ ਲੈਕਚਰ ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁਣ। ਇਹ ਰੱਬ ਦੇ ਰੂਪ ਆ। ਕਿਹੜੇ? ਇਹ ਬੰਦੇ ਜਿਹੜੇ ਆ। ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਇਹਨਾਂ ਇਹਨਾਂ ਦੇ ਬਾਬੇ ਨੇ। ਚਲੋ ਉਹ ਅਗਰੇ ਗਾਮਾ ਗਾਮਾ ਕਾ ਕਾਕਾ ਆ। ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ ਠੀਕ ਹੈ। ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ ਬਦਨਾਮ ਗਲਾਬ ਇਹਨੂੰ ਕਿੱਥੇ ਠੀਕ ਨੇ? ਕਰਨਾ ਹੈ ਬਸ। ਗੁਲਾਬ ਕਿੱਥੇ ਨੇ? ਭਾਜੀ ਇਹਨੂੰ ਨਾ ਆ ਜਾਂਦਾ ਨਾ। ਦੌੜਦਾ ਨਹੀਂ ਦੌੜਦਾ ਨਹੀਂ ਰੁਕੇ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ। ਫੜੀ ਫੜੀ ਭੱਜ ਕੇ ਫੜੀ। ਨਹੀਂ ਲਿਆਂਦੇ ਉਹ ਨਹੀਂ ਲਿਆਂਦੇ। ਫੜ ਵੀ ਹੱਥ ਪਵਾ ਨਾਲ ਹੱਥ ਪਵਾ ਨਾਲ ਹੱਥ ਪਵਾ। ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ ਉਹ ਵੀਰੇ ਪਿਆਰ ਕਰਦੇ। ਸਤਨਾਮ ਛੱਡ, ਉਹ ਸਤਨਾਮ ਛੱਡ ਦੇ। ਖਾਦੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ। ਉਹ ਮੈਂ ਤਾਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ। ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ। ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਵਹਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ। ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸਵੇਰ ਦੀ। ਉਹ ਚੰਗਾ ਖਾ ਲਈ, ਖਾ ਲੈ ਰੋਟੀ, ਖਾ ਲੈ ਰੋਟੀ। ਆ ਜਾ, ਉਹ ਰੋਟੀ ਖਾ ਲਾ ਜਾ। ਓਏ ਆਇਆ ਰੋਟੀ ਖਾਈਏ। ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ। ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਧੀ। ਬਹਿ ਕੇ ਖਾਣੀ ਆ। ਚੱਲ ਰੋਟੀ ਖਾਈਏ। ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਤਾਂ ਕਰੋ ਜੀ ਪਿੰਡ ਤੱਕ। ਇੱਧਰ ਫੜ ਪਿੰਡ। ਬਹਿ ਕੇ ਖਾਣੀ ਆ। ਆ ਦੇ ਅੰਦਰ ਬੈਠਾ ਤੇਰੇ ਕੋਲੇ। ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ ਆ। ਇੱਥੇ ਬੈਠ ਜਾ, ਇੱਥੇ ਬੈਠ। ਚੰਗਾ ਹਾਂ ਹੋਰ ਸਾਹਮਣੇ ਬੈਠਨੇ ਆ। ਉਹ ਕਮਰੇ ਬੈਠਨੇ ਆ। ਉਹ ਸਾਹਮਣੇ ਉੱਥੇ ਬਹਿ ਕੇ ਰੋਟੀ ਖਾਣੇ ਆ। ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਆ। ਆਇਆ ਰੋਟੀ ਖਾਣੀ ਆ। ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ। ਉੱਥੇ ਰੋਟੀ ਖਾ ਲੈ। ਤੇਰੀ ਤੂੰ ਮੈਂ ਨਹੀਂ ਮੈਂ ਰੋਟੀ ਖਾਦੀ। ਉਹ ਰੋਟੀ ਖਾਣੇ ਆ, ਰੋਟੀ ਖਾਣੇ ਆ। ਬਹਿ ਜਾ, ਬਹਿ ਜਾ, ਬਹਿ ਜਾ। ਯਾਰ ਹੱਥ ਹੋ ਗਈ। ਰੋਟੀ ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ, ਉਹ ਵੀ ਕੋਕ ਦਿਖਾ ਦਿਖਾ। ਘਬਰਾ ਨਾ, ਘਬਰਾ ਨਾ। ਭਰਾ ਵਾ ਤੂੰ ਸਾਡਾ ਯਾਰ, ਤੂੰ ਤਾਂ ਭਰਾ ਵਾ ਸਾਡਾ। ਨਾਂ ਕੀ ਹੈ ਜੀ ਇਹਦਾ?
ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ ਆਹੀ ਮਾਸਟਰ ਆ ਹਾਂਜੀ ਇਹਦਾ ਆਹੀ ਮਾਸਟਰ ਆਹੀ ਮਾਸਟਰ ਹੈ ਜੀ। ਤੁਹਾਡੀ ਫੋਟੋ ਇਹ ਵਾਹ ਆਹੀ ਮਾਸਟਰ ਆ ਆ ਮਾਸਟਰ ਪੜਾਉਂਦਾ ਸੀਗਾ ਜੀ। ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ ਉਹ ਕੇਪੀ ਸਾਹਿਬ ਸੀਗੇ ਕੇਪੀ ਸਾਹਿਬ ਇਹਦਾ ਕੀ ਨਾਂ ਜੀ? ਇਹਦਾ ਮੁੰਡੇ ਦਾ ਕੀ ਨਾਂ? ਜੁਬਰਾਜ ਮੁੰਡੇ ਦਾ ਛੋਟਾ ਨਾਂ ਕੀ ਕੋਕੇ ਹੈ? ਹੈ ਛੋਟਾ ਨਾਂ ਕੀ ਹੈ? ਰਾਜਾ ਰਾਜਾ। ਇਹਦੀ ਫੋਟੋ ਵੀ ਹੈਗੀ ਆ? ਆ ਖੜਾ ਇਹਦੀ ਰਾਜੇ ਦੀ? ਆ ਫੋਟੋ ਆ ਮੇਰੀ ਕੁੜੀ ਦੀ ਅੱਜ ਬਤਾ ਆ ਇੱਕ ਕੁੜੀਆਂ ਵੀ ਆ ਦੋ ਜੀ। ਉਹ ਵਿਆਹੀਆਂ ਹੋਈਆਂ? ਨਹੀਂ ਉਹ ਵੱਖਰੇ ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ। ਮਾਂ ਦਾ ਜਵਰਾਜ। ਆ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ ਆਹ ਪ੍ਰਿੰਸੀਪਲ ਸਾਹਿਬ ਨੇ ਅੰਬਾਲਾ ਜੱਟਾ ਲੈਕਚਰਰ ਹੈ ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ ਰਿਟਾਇਰਡ ਹੋਏ ਨੇ ਪਿੰਡ ਚ। ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਿਸਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ ਇੱਥੇ ਕੁੱਕ ਲਿਆ ਦਿਓ ਬਸ ਰਾਜੇ ਤੁਹਾਡੇ ਰੋਟੀ ਖਾ ਲਾਂਗੇ ਅਸੀਂ ਨਾ ਅਨਵਾਇਡ ਨਾ ਕਰੋ ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਠੀਕ ਹੈ। ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ। ਇੱਥੇ ਨੇੜੇ ਹੱਟੀ ਹੈਗੀ ਕੋਈ? ਸਭ ਕੁਝ ਹੈਗਾ ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ। ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ ਚ ਰਹਿੰਦੇ ਨੇ ਤਿੰਨੋਂ ਜੀ। ਇਹ ਮੰਮੀ ਹੈ ਮੁੰਡੇ ਦੀ? ਇਹਨੇ ਭੂਆ ਭੂਆ। ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ ਇੱਕ ਬੰਦਾ ਘਰ ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡਰ ਵਾਲੇ ਦਾ ਕਿਆ ਲਾਇਆ ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡਰ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਦੇਖੋ ਚਾਰੇ ਪਾਸੇ ਇੱਧਰ ਆਓ ਇੱਧਰ ਲਾਈਟਾਂ ਦੀ ਲਾਈਟ ਕਾਕਾ ਇੱਥੇ ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ ਕਿਹੜਾ ਮੁੰਡਾ ਤੁਹਾਡਾ ਜਵਰਾਜ ਰਾਜਾ? BSc ਕਿਤੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ ਹਾਏ ਹਾਏ ਇੱਧਰ ਬਾਪੂ। DL ਆਨੰਦ ਡਾਕਟਰ ਨੂਪ BSc ਕੀਤੀ ਹੈ ਜੀ ਮੁੰਡੇ ਦੀ। ਦੇਖੋ BSc BSc ਸੈਕੰਡ ਔਰ ਰਾਜੇ ਦੀ BSc ਕੀਤੀ ਆ। ਬਾਪੂ ਜੀ ਤੁਸੀਂ ਕਿੰਨਾ ਪੜ੍ਹੇ? ਮਾਸਟਰ ਜੀ ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਤਾਂ ਲੈਕਚਰਰ ਹੋਇਆ ਸਰਕਾਰੀ ਹਾਈ ਸਕੂਲ ਭਜਨ ਹੋਣੀ ਭਜਨ ਹੋਣੀ ਹਾਏ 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 ਦਿੰਦੇ ਸੀਗੇ ਟਿਕਟ ਦਿੰਦੇ ਸੀਗੇ ਉਹਨੂੰ। ਉਹ ਦੂਜੀ ਹੈ ਨਹੀਂ ਹਰਭਜਨ ਢਾਟ ਦੀ ਘਰ ਵਾਲੀ ਉਹ ਕੋਈ ਗੁਰਜੀਤ ਆ ਉਹ ਰਾਜਾ ਲੈ ਗਿਆ। ਦੇਖੋ ਬਾਪੂ ਜੀ ਦੀ ਆ ਪੁਰਾਣੀ ਤਸਵੀਰ ਆ। ਦੇਖੋ ਇਸੇ ਪਿੰਡ ਦੇ ਸਕੂਲ ਚੋਂ ਰਿਟਾਇਰਡ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਕੀ ਨਾਮ ਬਾਪੂ ਜੀ ਤੁਹਾਡਾ? ਤੁਹਾਡਾ ਕੀ ਨਾਮ? ਪਰਮਜੀਤ ਸਿੰਘ। ਆ ਦੇਖੋ ਆ ਸਾਰੇ ਆ ਕਿੰਨੀ ਦੀ ਤਨਖਾਹ ਕਿੰਨੀ ਆ ਸਾਰਾ ਕੁੱਦੂ ਕਰ ਦਿੱਤਾ ਕੰਮ। ਕੋਈ ਨਾ ਬਾਪੂ ਸਾਰਾ ਕੁਝ ਠੀਕ ਹੋਊਗਾ। ਤੁਸੀਂ ਕਿਉਂ ਘਬਰਾਉਂਦੇ? ਹਾਂ ਫੜਾ ਇੱਕ ਮਿੰਟ ਮੈਨੂੰ ਆ ਵੀ ਫੜੋ ਆ ਫੜਾ ਦਿਓ। ਪਰਮਜੀਤ ਸਿੰਘ ਆ ਸੀ ਪਰਮਜੀਤ ਸਿੰਘ ਆ ਦੇਖੋ SS ਆਹ ਮਾਸਟਰ। ਦੇਖੋ ਜਰਾ ਨਿਗਾਹ ਮਾਰੋ ਨਿਗਾਹ ਤਾਂ ਮਾਰੋ ਮੇਰੀ। ਤੁਸੀਂ ਪੰਜਾਬੀ ਪੜਾਉਂਦੇ ਸੀ? ਪੰਜਾਬੀ ਨੋ ਸਾਇੰਸ ਦੇ ਟੀਚਰ ਸੀਗੇ। ਇਸ ਦੇ ਟੀਚਰ ਸੀ ਤੇ ਸਾਇੰਸ ਦੇ ਟੀਚਰ ਨੇ ਘਰ ਦੇ ਵਿੱਚ ਦੇਖੋ ਕਿਤਾਬਾਂ ਹੀ ਕਿਤਾਬਾਂ ਹਰ ਚੀਜ਼ ਸਾਰੇ ਕਿਤਾਬਾਂ ਨਾਲ ਇੱਥੇ ਗਿਆਨ। ਦੇਖੋ ਆ ਗੁਰੂਆਂ ਦੀ ਫੋਟੋ ਆ ਪਿੰਡਰ ਵਾਲੇ ਆ ਕੱਪੜੇ ਆ ਦੇਖੋ ਆ ਵੀ ਸਾਰੀਆਂ ਕਿਤਾਬਾਂ ਹੀ ਕਿਤਾਬਾਂ ਪਈਆਂ ਚਲੋ ਜੀ। ਕਿੰਨੀਆਂ ਵੇਚੀਆਂ ਮੈਂ ਅਖਬਾਰ ਰੱਦੀ ਕਿਤਾਬਾਂ ਆ ਦੇਖੋ ਯਾਨੀ ਕਿ ਨੌਲੇਜ ਦੇ ਖਜ਼ਾਨੇ ਭਰੇ ਪਏ ਆ। ਵਿਦਿਆ ਦੇ ਖਜ਼ਾਨੇ ਭਰੇ ਪਏ ਆ। ਮੈਂ ਹੁਣੇ 17-10 ਪੜ੍ਹ ਰਿਹਾ ਸੀਗਾ। ਹੈ ਜੀ? ਬਹੁਤ ਖਜ਼ਾਨਾ ਤਕੜਾ ਇਹਨਾਂ ਦੇ ਇੱਧਰ ਅੱਛਾ ਜੀ। ਭਗਵੰਤ ਮਾਨ ਨਾਲ ਫੋਟੋਆਂ ਕਿਤੇ ਆ ਇੱਧਰ ਭਗਵੰਤ ਮਾਨ ਨਾਲ ਫੋਟੋਆਂ ਮੈਂ ਹੁਣੇ ਕਢਾਉਣਾ। ਅੱਛਾ ਜੀ ਆ ਰੜੀਆਂ ਭਗਵੰਤ ਮਾਨ ਨਾਲ ਫੋਟੋਆਂ ਇੱਧਰ ਭਗਵੰਤ ਮਾਨ ਨਾਲ ਫੋਟੋਆਂ। ਅੱਛਾ ਆ ਜਾਓ ਦੇਖਦੇ ਯਾਨੀ ਕਿ ਇੰਨਾ ਇਹਨਾਂ ਕੋਲ ਖਜ਼ਾਨਾ ਸੀ। ਬਹੁਤ ਰਾਜੇ ਕਿਵੇਂ ਆ? ਰਾਜੇ ਤੇਰੀ ਫੋਟੋ ਆ ਹੈ ਰਾਜੇ? ਆ ਪਿੰਡ ਤਾਂ ਕਰ ਲਾ ਰਾਜਾ। ਪਿੰਡ ਤਾਂ ਕਰ ਲਾ ਰਾਜੇ। ਹਾਂ ਤਾਂ ਕਰ ਲਾ ਤਾਂ ਕਰ ਸਾਡੀ ਤਾਂ ਖਾਦਰ ਰਿਪੋਰਟ ਪੰਜਾਬ ਦੇ ਕੋਕ ਦੇ ਦੇਣਗੇ। ਰਾਜੇ ਕੋਕ ਆ ਗਿਆ ਕੋਕ ਵੀਰੇ ਕੋਕ ਲਿਆਂਦਾ। ਉਹ ਕੋਕ ਆ ਗਿਆ ਜੀ ਕੋਕ ਆ ਗਿਆ। ਰਾਜੇ ਕੋਕ ਪੀਏ ਆ ਜਾ ਓਏ ਆ ਜਾ ਕੋਕ ਪੀਏ। ਆ ਸਿਹਤ ਮੰਤਰੀ ਦਾ ਨੰਬਰ ਲਿਖਿਆ ਹੋਇਆ ਸ਼੍ਰੀਮਤੀ ਸੰਤੋਸ਼ ਚੌਧਰੀ ਦਾ। ਇੱਧਰ ਦੇਖੋ ਜੀ DT ਕਰੋਨਾ ਦੇ ਬਾਰੇ ਚ ਕੁਝ ਲਿਖਿਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕਰੋਨਾ ਦੇ ਨੰਬਰ ਲਿਖੇ ਹੋਏ ਆ। ਕਰੋਨਾ ਮੈਂ ਪੋਜ਼ਿਟਿਵ ਸੀਗਾ। ਕਿੰਨੀਆਂ ਮੌਤਾਂ ਹੋ ਗਈਆਂ ਦੇਖੋ ਸਾਰਾ ਹਿਸਾਬ ਕਰਦੇ ਰਹੇ ਆ। ਕਿੰਨੇ ਮਿੰਟ ਕਿੰਨੇ ਸਕਿੰਟ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ। ਕੀ ਕੁਝ ਲਿਖਿਆ ਹੋਇਆ ਮਹਾਰਾਜ ਨਾ ਨਾ ਰਹਿਣ ਨਹੀਂ ਓਏ ਅਸੀਂ ਮੰਨ ਗਏ। ਤਿੰਨ ਉਹ ਮਾਸਟਰ ਮੰਨ ਗਏ ਸੀ ਯਾਰ।
ਭਾਂਤਾ ਦਾ ਸਾਡੇ ਮਰੇ ਜੀਓ ਆ ਪੰਤਾ ਉਹ ਵੇ ਸਾਲਾ ਨਕਮਾ ਆ ਜਿਹੜਾ ਮੰਤਰੀ ਬਣ ਗਿਆ ਹੁਣ ਵੇ ਸਾਲਾ ਇਹਦੇ ਵਿੱਚੋਂ ਹੁਣ ਮੈਂ ਨਾ ਕਹਿ ਇੱਧਰ ਆਪਣਾ ਮੁੱਖ ਮੰਤਰੀ 3 4 2010 ਬਲਵੀਰ ਧੁੱਗਾ ਕਲਾਂ ਦਾ ਗੋਲਡ ਮੈਡਲ ਖਹਿਰਾ ਅੱਛਾ ਜੀ ਕੱਲਾ ਮੈਂ ਲਿਖਿਆ ਪਿਆ ਤੁਸੀਂ ਤਾਂ ਯਾਦ ਦਿੱਤਾ ਹੈ। ਪੜਾਉਂਦੇ ਰਹੇ ਆ ਇੱਥੇ ਕੋਈ ਇਹਦੇ ਬਾਬੇ ਨੇ ਬਣਾਇਆ ਜੋ ਮੈਨੂੰ ਤੇ ਬਾਬੇ ਨੇ ਉਹਨਾਂ ਨੇ ਜਾਇਦਾਦ ਆ ਜੱਦੀ ਕੋਈ ਕਿਸਮ ਆਹ ਦੀ ਗੇੜ ਆ ਬਸ ਜੀ। ਬਾ ਕਿਸਮਤ ਦਾ ਗੇੜਾ ਜੀ ਕਿਸਮਤ ਦਾ ਭਗਵਾਨ ਗੇੜਾ। ਨਾ ਹੁਣੇ ਨਹੀਂ ਕਢਾਈਏ ਤਾਂ ਕਿੰਨੇ ਭੈਣ ਭਰਾ ਤੁਸੀਂ ਬਾਪੂ ਬਸ ਕੁੜੀਆਂ ਦਾ ਹੀ ਮਿਹਣਾ ਮਾਰਦੇ ਆ ਕੁੜੀਆਂ ਦਾ ਹੀ। ਕੁੜੀਆਂ ਦਾ ਮਿਹਣਾ ਮਾਰਦੇ ਆ ਕੁੜੀਆਂ ਦਾ ਮਿਹਣਾ ਮਾਰਦੇ ਆ ਭਰਾ ਆ ਕੁੜੀ ਵੀ ਦੋਨੇ ਕੁੜੀਆਂ ਇਦਾਂ ਹੋ ਗਈਆਂ ਹਾਂਜੀ ਇੱਕ ਆ ਠੀਕ ਥੋੜੀ ਇੱਕ ਦੂਜੀ ਉਹ ਵੀ ਇਦਾਂ ਹੀ ਆ। ਤੇ ਇਹਦੇ ਬਾਪੂ ਦੇ ਬੱਚੇ ਇਹਦਾ ਇਹੋ ਹੀ ਆ ਬੱਚਾ ਅੱਛਾ 2 ਗੁੱਡੀਆਂ ਹੋ ਰਿਆ ਉਹ ਰਹਿੰਦੀਆਂ ਆ ਹੁਸ਼ਿਆਰਪੁਰ ਤਾਂ ਉਹਦੇ ਘਰ ਵਾਲੀ ਜਿਹੜੀ ਇਹਨਾਂ ਦੀ ਵਾਈਫ ਆ ਉਹਨਾਂ ਦੇ ਨਾਲ ਕੁੜੀਆਂ ਸੋ ਲੱਗੇ ਚਾਲੂ ਆ ਕੁੜੀਆਂ ਦਾ ਮੇਰਾ ਤੇਰਾ ਕੋਈ ਚੱਲ ਨਹੀਂ ਹੋਈਆਂ ਕੁੜੀਆਂ ਤੇਰੀਆਂ ਕੁੜੀਆਂ ਚਾਲੂ ਆ ਐ ਨਹੀਂ ਕਹਿਣਾ ਕੋਈ ਨਹੀਂ ਇਦਾਂ ਨਹੀਂ ਇਹੋ ਜਿਹੀ ਨਹੀਂ ਗੱਲ ਕਹਿਣੀ ਇਹੋ ਜਿਹੀ ਅੱਛੀ ਗੱਲ ਚਾਲ ਆੜ ਕੋਈ ਨਾ ਬਾਪੂ ਆਉਣਗੀਆਂ ਧੀਆਂ ਵੀ ਤੇਰੀਆਂ ਮੁੜ ਕੇ ਆਉਣਗੀਆਂ ਫਿਲ ਸਪੋਰਟਸ ਕੁੜੀਆਂ ਵੀ ਆਉਣਗੀਆਂ ਵਾਪਸ ਦੇਖੋ ਜੀ ਘਰਾਂ ਦੇ ਹਾਲਾਤ ਬਦਲ ਜਾਂਦੇ ਨੇ ਵਿਗੜ ਜਾਂਦੇ ਨੇ ਉਹੀ ਗੱਲ ਹੈ ਆਹ ਕਿੰਨੇ ਕੋਈ ਨਹੀਂ ਆਉਂਦਾ ਇਹਨਾਂ ਕੋਈ ਦੀ ਪੱਖੇ ਪੈਨਸ਼ਨ ਨਹੀਂ, ਕੋਈ ਗੱਲ ਨਹੀਂ। ਕੋਈ ਛੱਤ ਨਹੀਂ ਸਹੀ ਕੋਈ ਪੱਖਾ ਨਹੀਂ ਸਹੀ ਕੋਈ ਰੰਗ ਨਹੀਂ ਸਹੀ ਘਰ ਦੇ ਹਾਲਾਤ ਦੇਖੋ ਇੱਕ ਨਰਕ ਵਰਗੇ ਬਣੇ ਆ ਮਾਂ ਦਾ ਜਵਰਾਜ ਪੁੱਤ ਆ ਵੇਖੋ ਇੱਧਰ ਕੋਈ ਧਰਮੀ ਨੇ ਕਹਿੰਦਾ ਸਭ ਨੇ ਪਾਪ ਕੀਤਾ ਕਹਿੰਦਾ ਆ ਦਿਖਾਇਓ ਕਰਾ ਸਭ ਨੇ ਪਾਪ ਕੀਤਾ ਕਹਿੰਦਾ ਮੇਰੇ ਨਾਲ ਕੋਈ ਧਰਮੀ ਨਹੀਂ ਸਭ ਨੇ ਮੇਰੇ ਸਭ ਨੇ ਪਾਪ ਕੀਤਾ ਹੈ ਪਵਿੱਤਰ ਬਾਈਬਲ ਆ ਦੇਖੋ ਦਵਾਈਆਂ ਦੇਖੋ ਸਭ ਨੇ ਇੰਨੀ ਨੌਲੇਜ ਹੋਣ ਦੇ ਬਾਵਜੂਦ ਇਹਨਾਂ ਦੇ ਬਣਾਏ ਹੋਏ ਅੱਜ ਅਫਸਰ ਲੱਗੇ ਹੋਣਗੇ ਇਹਨਾਂ ਦੇ ਸਿਖਾਏ ਹੋਏ ਅੱਜ ਸਿੱਖਿਅਕ ਲੱਗੇ ਹੋਣਗੇ ਨੂਪ ਨੂੰ ਜਾਣਦੇ ਨੂਪ ਨੂੰ ਇਹਨਾਂ ਦੇ ਜ਼ਿੰਦਗੀਆਂ ਬਣਾਈਆਂ ਹੋਈਆਂ ਅੱਜ ਚੰਗੀਆਂ ਪੋਸਟਾਂ ਤੇ ਹੋਣਗੇ ਲੋਕ ਆ ਦੇਖੋ ਤਾਂ ਸਹੀ ਤੁਸੀਂ ਪਰ ਕੌਣ ਪੁੱਛਦਾ ਇਹਨਾਂ ਗੁਰੂ ਦਾ ਦਰਜਾ ਇਹਨਾਂ ਤੁਸੀਂ ਪ੍ਰਾਪਤ ਬੱਟ ਦੇ ਮਾਸਟਰਾਂ ਨੂੰ। ਛੁੱਟੀਆਂ ਭੈਣ ਚੋਦੇ ਮਾਰੂ ਭਾਤੇ ਭੈਣ ਦੀ ਨਹੀਂ, ਉਹਦੀ ਗਾਲ ਭੈਣ ਕੱਢ- ਚੋਦੂਗਾ ਨਹੀਂ, ਦੇਖੋ ਦਿਨ ਭੈਣ ਚੋਦੂਗਾ ਨਹੀਂ ਗਾਲ ਕੱਢਣੀ। ਤੇ ਦੀ ਮਾਂ ਚ ਭੈਣ ਚੋਦੂਗਾ ਹੈਲੋ ਨਹੀਂ ਗਾਲ ਕੱਢਣੀ ਉਹ ਬੰਦਾ ਮੁੱਖ ਭਾਂਤਾ ਮੰਤਰੀ ਸਾਡੇ ਮੇਰਾ ਕੀ ਹੈਗਾ ਹੈ? ਮੁੱਖ ਮੰਤਰੀ ਆ ਆਪਣਾ ਉਹਦੀ ਮਾਂ ਚੋਦੂ ਭੈਣ ਚੋ ਕੱਢ- ਮਾਸਟਰ ਦਾ ਮੁੰਡਾ ਆ ਉਹ ਆ ਹੁਣੇ ਮੈਂ ਪੜਦਾ ਆ ਗਿਆ ਗਾਲਾਂ ਨਹੀਂ ਕੱਢਣੀਆਂ ਨਹੀਂ ਉਹਦੀ ਭੈਣ ਚੋਦੂ ਮਾਸਟਰ ਉਹਦੀ ਜੀ- ਮਾਂ ਚੋਦੂ ਭਾਂਤੇ ਮਾਸਟਰ ਦੀ ਜੀ ਨਹੀਂ ਮੈਂ ਭਰਾ ਹੁਣੇ ਸਾਲਾ ਮੈਂ ਪੜਦਾ ਆ ਗਿਆ ਹੁਣੇ ਨਹੀਂ ਛੇੜਦੇ ਕੋਕ ਆਇਆ ਕਿ ਨਹੀਂ ਵੀਰੇ ਕੋਕ ਵੀਰੇ ਕੋਕ ਦਿਓ ਭੈਣੇ ਮਾੜਾ ਜਿਹਾ ਠੰਡਾ ਕਰੀਏ ਕੋਕ ਉਹ ਵੀਰੇ ਬਦਾਮ ਲੈ ਆਉਂਦੇ ਜੀ ਬਦਾਮ ਆ ਦੇਖੋ ਭਾਂਤੇ ਦੀ ਮੈਂ ਸਟੱਡੀ ਕਰਦਾ ਆ ਦੇਖੋ ਮਾਨ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਕਰਤਾ ਉਹ ਉਸਤਤ ਕਰ ਲਾ ਫੇਰ ਆ ਦੇਖੋ ਤੁਸੀਂ ਗੁਰੂ ਅਰਜਨ ਦੇਵ ਭਾਂਤਾ ਖੁਸ਼ ਹੋ ਜਾਣਾ ਨਾ ਚੋਦ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਮਾਓ ਸਾਹਿਬ ਨਹੀਂ ਆਹ ਯਾ ਭਾਈ ਭਾਂਤਾ ਇਹਨੂੰ ਛੱਡੋ ਮਾਓ ਸਾਹਿਬ ਆਇਆ ਮਾਓ ਸਾਹਿਬ ਆਹ ਵਾਲੇ ਭਾਂਤਾ ਆ ਮਾਓ ਸਾਹਿਬ ਵਾਲੇ ਦੇਖ ਰਹੇ ਨੇ ਮਾਓ ਸਾਹਿਬ ਵਾਲੇ ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੁੱਤੋ 400 ਬਸ 26 ਰਾਤਾਂ ਰਿਹਾ ਆ ਸਾਰਾ ਕੁਝ ਇਹਦੇ ਬਾਬੇ ਨੇ ਮੇਰਾ ਬਸ ਉੱਥੇ ਜਾਊਂਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਹ ਤੋਂ ਉੱਪਰ ਹੈਗਾ ਕੋਈ ਨਹੀਂ ਭਾਂਤੇ ਦੀ ਮਾਂ ਚੋਦ ਦੋ ਭੈਣ ਚੋਦ ਦੋ ਗੁਰੂ ਅਰਜਨ ਦੇਵ ਜੀ ਬਾਜਾ ਰੋਸ਼ਨ ਨਹੀਂ ਤੁਸੀਂ ਗੁਰੂ ਜਾਣਦੇ ਅਰਜਨ ਦੇਵ ਜੀ ਮਹਾਰਾਜ ਮਾਓ ਸਾਹਿਬ ਤੋਂ ਤੁਸੀਂ ਆਏ ਆ? ਤੁਸੀਂ ਇੰਨੇ ਸਿਆਣੇ ਬੰਦੇ ਆ ਤੁਸੀਂ ਭਾਂਤਾ ਕੀ ਹੈਗਾ ਸਾਡੇ ਮਹਾਰਾਜ ਕੋਈ ਪੰਤਾ ਨਹੀਂ ਉਹ ਸਾਡੇ ਕ੍ਰਿਮੀਨਲ ਬੰਦੇ ਆ ਕੋਈ ਪੰਤਾ ਨਹੀਂ ਇਹ ਭੈਣ ਚੋਦ ਕੇਜਰੀਵਾਲ ਕਿਹੜਾ ਰਾਗਵ ਚੱਡਾ ਭੈਣ ਚੋਦ ਗਾਲਾਂ ਨਹੀਂ ਕੱਢੀਆਂ। ਗੁਰੂ ਸਾਹਿਬ ਕਿਰਪਾ ਕਰ ਤੁਸੀਂ ਇੰਨੇ ਬੀਬੇ ਉਹਨੂੰ ਕੁੱਕ ਦੇ ਦਿਓ ਇੱਥੇ ਉਹ ਦੇਦਾ ਕੁੱਕ ਇਹਨਾਂ ਦੀ ਰੋਟੀ ਖਾ ਲੂੰਗਾ ਮੈਂ। ਉਹ ਰੋਣ ਲੱਗ ਗਏ ਦੇ ਭੈਣ ਵੀ ਰੋਣ ਲੱਗ ਗਏ ਤੁਸੀਂ ਗਾਲਾਂ ਕੱਢਦੇ ਹੋ ਉਹ ਭਾਂਤਾ ਭੈਣ ਚੋਦ ਕੌਣ ਹੁੰਦਾ ਰੋਣ ਲੱਗ ਗਏ ਲੇਡੀ ਡਰਦੇ ਚੋਦ ਸਾਲਾ ਭਾਂਤਾ ਪੰਤ ਦੀ ਜਾਣਾ ਮੁੱਖ ਮੰਤਰੀ ਉਹ ਅਰਜਨ ਦਾ ਕੋਲ ਬਟਾਇਆ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਮਿਹਰ ਕੀਤੀ ਉਹ ਮੇਰੇ ਲੜਕੇ ਆਏ ਤੇ ਬਾਬੇ ਨੇ ਗੁਰੂ ਛੇਤੀ ਅਰਜਨ ਦੇਵ ਜੀ ਮਹਾਰਾਜ ਜੀ ਨੇ ਭੇਜਿਆ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੰਦੇ ਦੀ ਭਾਂਤਾ ਨਹੀਂ ਬੰਤਾ ਕੋਈ ਨਹੀਂ ਬੰਤਾ ਹੈਗਾ ਕੋਈ ਨਹੀਂ ਬੂਟੇ ਰੋਡ ਦਿਖਾਣੀ ਹੈ ਰੋਜ਼ ਤੇ ਬੂਟੇ ਦੀ ਆ ਦਿਓ ਜੀ ਕੋਕ ਪਾ ਕੇ ਦਿਓ ਲੈ ਹੋਰ ਪੀ ਲਾ ਆ ਲੈ ਜਬਰਾਜ ਕੋਕ ਲੈ ਆ ਲੈ ਕੋਕ ਲੈ ਪਤਾ ਲੱਗ ਗਿਆ ਮੌਕੇ ਨਹੀਂ ਆ ਲੈ ਕੋਕ ਲੈ ਲਾ ਬਾਈ ਜੀ ਕੀ ਹਾਲ ਹੈ ਇਸ ਘਰ ਦਾ ਯਾਰ ਹੈ ਨਾ ਬਾਈ ਪਿੰਡ ਚੋਂ ਇੱਕ ਦੋ ਮੁੰਡੇ ਬੁਲਾ ਲਓ ਯਾਰ ਕੋਈ ਹੋਰ ਇੱਕ ਦੋ ਬੰਦੇ ਬੁਲਾ ਲਓ ਪਿੰਡ ਚੋਂ ਮੜੇ ਹੌਲੀ ਨਾ ਮੇਰੀ ਭੈਣ ਰੋ ਨਾ ਭੈਣੇ ਰੋ ਨਾ ਤੇਰੇ ਕਰਕੇ ਅਸੀਂ ਆਏ ਆ ਤੇਰੇ ਕਰਕੇ ਸਾਨੂੰ ਸੇਵਾ ਮਿਲੀ ਆ ਤੁਸੀਂ ਵੀਡੀਓ ਭੇਜੀ ਸੀਗੀ ਭੈਣੇ ਅਸੀਂ ਉਸੇ ਮਸਲੇ 'ਚ ਆਏ ਸੀ ਤੁਹਾਨੂੰ ਦਿਖਾਉਂਗੇ ਘਰ ਕਿਹੜਾ ਆਹੀ ਘਰ ਆਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ
ਅਸੀਂ ਪਿੰਡ ਖੜੇ ਹਾਂ ਜੀ ਬੱਬਰਾਂ ਦੀਆਂ ਧਾਮੀਆਂ, ਬੱਬਰ ਸ਼ੇਰਾਂ ਦੀ ਧਾਮੀਆਂ ਪਿੰਡ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ। ਇਸ ਨਗਰ ਦੇ ਵਿੱਚ ਇੱਕ ਬਾਪੂ ਜੀ ਨੇ ਜਿਹੜੇ ਪ੍ਰਿੰਸੀਪਲ ਸੀ ਇਸੇ ਪਿੰਡ 'ਚ ਹੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਉਹਨਾਂ ਦਾ ਬੇਟਾ ਤੇ ਬਾਪੂ ਜੀ ਦੋਨੋਂ ਹੀ ਡਿਪਰੈਸ਼ਨ ਜਾ ਚੁੱਕੇ ਨੇ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਹ ਬਿਲਕੁਲ ਨਾਲ ਦੇ ਕੰਧ ਨਾਲ ਕੰਧ ਸਾਂਝੀ ਹੈ। ਭੈਣ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀਗਾ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ ਜਿਹੜਾ ਨਰਕ ਵਰਗੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ। ਤੇ ਅਸੀਂ ਬਾਕੀ ਤੁਹਾਨੂੰ ਘਰ ਦੇ ਗੇਟਾਂ ਤੋਂ ਪਤਾ ਲੱਗ ਗਿਆ, ਬਾਹਰ ਲਿਖਿਆ ਹੋਇਆ ਮਾਓ ਸਾਹਿਬ ਜੀ, ਤੇ ਗੇਟ ਆਪਣੇ ਆਪ ਦੇ ਵਿੱਚ ਹੀ ਬਿਆਨ ਕਰਦੇ ਆ ਵੀ ਇਸ ਘਰ ਦੀ ਹਾਲਤ ਕੀ ਆ, ਹਨਾ। ਆਜੋ ਧੀਰੋ ਅੱਗੇ ਆਓ ਥੋੜੇ। ਸਤਨਾਮ ਕਿੱਥੇ ਰਹਿ ਗਿਆ? ਵਾਹ ਭਾਈ ਕੀ ਹਾਲ ਹੈ? ਮਾਸਟਰ ਜੀ ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਵਾਹਿਗੁਰੂ, ਇਹ ਤਾਂ ਬਾਪੂ ਸਤਿ ਸ੍ਰੀ ਅਕਾਲ। ਉਹ ਇਹ ਤਾਂ ਜਾਣ ਮੈਂ ਤੁਹਾਡੇ ਕੋਲ ਪੜਦਾ ਰਿਹਾ ਬਾਪੂ ਪਹਿਲਾਂ। ਕਿੱਥੇ? ਐਸੇ ਇੱਥੇ ਸਕੂਲ 'ਚ ਹੀ। ਕਿਹੜੇ? ਮੈਂ ਇਹਨਾਂ ਦੇ ਨਾਨਕੇ ਪਿੰਡ ਆ ਮੇਰੇ, ਇਹਨਾਂ ਦੇ ਘਰੇ ਇਹਨਾਂ ਦੇ ਆ ਬਲਦੇਵ ਕੇ ਬਲਦੇਵ ਕਿਹੜਾ? ਗੱਲ ਇਦਾਂ ਵੀ ਇਹ ਨਹੀਂ ਤੁਸੀਂ ਮੇਰੇ ਕੋਲ ਪੜ੍ਹਦੇ ਰਹੇ। ਮਾਓ ਸਾਹਿਬ ਵੀ ਪੜਾਇਆ। ਅੱਛਾ ਉੱਥੇ ਵੀ ਪੜਾਇਆ ਸੀ। ਆ ਜਾਓ ਲੈ ਬਾਪੂ ਆ ਜਾਓ ਮਾਸਟਰ ਜੀ। ਆ ਜਾਓ ਭਾਈ ਆ ਜਾਓ। ਤੁਸੀਂ ਇੱਦਾਂ ਕਰੋ ਪਹਿਲਾਂ ਤੁਸੀਂ ਤਰਬੂਜ ਖਾਣ ਤੇ ਸੀ ਤਾਂ ਆਉਣਾ ਸੀ ਖਾਣ ਉਹ ਤੇ। ਮੈਂ ਸੋਚਦਾ ਹੈਗਾ ਵੀ ਸਾਰੋਂ ਬਾਅਦ ਅਸੀਂ ਗਏ। ਸਤਿ ਸ੍ਰੀ ਅਕਾਲ ਮਾਂ। ਹੋਰ ਬੇਬੇ ਤਗੜੀਆਂ? ਕੋਈ ਫਾਇਦਾ ਨਹੀਂ ਹੋਇਆ। ਰਾਜੇ ਬੈਠ ਭਾਈ। ਆ ਬਣਾ ਮੇਰਾ ਉਹ ਬਾਈ ਜੀ ਸਤਿ ਸ੍ਰੀ ਅਕਾਲ। ਇਹਨੂੰ ਕਰਨਾ ਠੀਕ ਆ। ਹੋਰ ਬਾਈ ਠੀਕ ਹੋ? ਠੀਕ ਆ ਵੀਰੇ। ਸਿਹਤ ਠੀਕ ਹੈ ਤੇਰੀ? ਕਾਕੇ ਨੂੰ ਠੀਕ ਕਰਨਾ ਆ। ਆ ਜਾ ਬਾਹਰ ਨਿਕਲ ਗਏ। ਓਏ ਆ ਜਾ, ਕਾਕੇ ਨੂੰ ਠੀਕ ਕਰਨਾ ਆ। ਆ ਜਾ ਤੇ ਬਾਹਰ। ਤੇਰੇ ਬਾਬੇ ਨੇ ਉਹ ਲੈ ਵੇ ਤੇਰੇ ਦੇਖ ਇਹ ਭਰਾ ਵਾ ਸਾਡਾ। ਇਹਨਾਂ ਦੇ ਮਾਮਾ ਤੇਰੇ ਬਾਬੇ ਨੇ ਇਦਾਂ ਦਾ ਬਣਾਇਆ। ਮਾਸਟਰ ਬਣਾਤਾ ਤੇਰੇ ਤੈਨੂੰ। ਕਿਉਂ ਬਣਾਇਆ? ਲੈਕਚਰ ਤੇਰੇ ਬਾਬੇ ਨੇ ਬਣਾਇਆ। ਅੱਛਾ ਗਿਆਨ ਨੇ 2 ਮੱਝਾਂ ਖਰੀਦ ਲਈਆਂ। ਚੱਲ ਵਧੀਆ ਹੋ ਗਿਆ। ਅੱਛਾ ਮੈਂ ਆ ਇਹ ਬਾਈ ਸਾਡੇ ਭਰਾ ਵਾ ਬਾਈ। ਓਹ ਘਰ ਦੀ ਗੱਲ ਨਿਕਲੀ ਨਾ ਹੁਣ। ਇਹ ਰੱਬ ਦੇ ਰੂਪ ਆ। ਕਿਹੜੇ? ਇਹ ਬੰਦੇ ਜਿਹੜੇ ਆ ਅੱਜ ਜੇ ਮੈਂ ਇੱਥੇ ਖੜਾ ਆ ਜੱਦੀ ਘਰ ਆ ਸਿਰਫ ਇਹਨਾਂ ਦੇ ਬਾਬੇ ਨੇ। ਚਲੋ ਅਗਰੇ ਗਾਮਾ ਕਾ ਕਾਕਾ ਆ। ਬਸ ਇਹਨੂੰ ਠੀਕ ਕਰਨਾ ਆ। ਹੋ ਗਿਆ। ਅਸੀਂ ਤਾਂ ਠੀਕ ਆ। ਇਹ ਤਾਂ ਬਾਬੇ ਨਾਨਕ ਨੇ ਕਰਨਾ। ਠੀਕ ਹੈ ਇਹ ਭਾਈ ਨੇ ਮੈਨੂੰ ਬਾਈ ਦੀ ਪੈਂਟ ਠੀਕ ਕਰ। ਬਦਨਾਮ ਗੁਲਾਬ ਕਿੱਥੇ ਠੀਕ ਕਰਨਾ ਹੈ ਬਸ। ਗੁਲਾਬ ਕਿੱਥੇ ਨੇ ਭਾਜੀ? ਇਹਨੂੰ ਨਾ ਭੱਜ ਜਾਂਦਾ ਨਾ। ਦੌੜਦਾ ਨਹੀਂ ਪੱਪਟ, ਦੌੜਦਾ ਨਹੀਂ ਚੁੱਕੇ। ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਦੌੜਨਾ ਨਹੀਂ, ਦੌੜਨਾ ਨਹੀਂ, ਦੌੜਨਾ ਨਹੀਂ। ਫੜੀ ਫੜੀ ਭੱਜ ਕੇ ਫੜੀ। ਨਹੀਂ ਲਿਆਂਦੇ, ਉਹ ਨਹੀਂ ਲਿਆਂਦੇ। ਫੜ ਵੀ ਹੱਥ ਪਵਾ, ਨਾਲ ਹੱਥ ਪਵਾ, ਨਾਲ ਹੱਥ ਪਵਾ। ਵੀਰੇ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਣਾ ਕਾਕੇ, ਕਿਤੇ ਨਹੀਂ ਜਾਣਾ। ਉਹ ਰੋਟੀ ਖਾਵਾਂਗੇ, ਰੋਟੀ ਖਾਵਾਂਗੇ, ਉਹ ਖਾਵਾਂਗੇ, ਉਹ ਖਾਵਾਂਗੇ, ਉਹ ਖਾ ਲਾਂਗੇ, ਉਹ ਰੋਟੀ ਖਾਵਾਂਗੇ, ਉਹ ਕੋਕੇ ਰੋਟੀ ਖਾਵਾਂਗੇ ਵੀਰੇ। ਉਹ ਰੋਟੀ, ਉਹ ਵੀਰੇ ਪਿਆਰ ਨਾਲ ਕਰਦੇ। ਸਤਨਾਮ ਛੱਡ, ਉਹ ਸਤਨਾਮ ਛੱਡ ਦੇ। ਖਾਦੇ ਗੱਲ ਤਾਂ ਸੁਣ, ਗੱਲ ਤਾਂ ਸੁਣ। ਖਾ ਲਈ ਰੋਟੀ, ਰੋਟੀ ਖਾ ਲਈ ਵੀਰੇ, ਰੋਟੀ ਖਾ ਲਈ। ਉਹ ਮੈਂ ਤਾਂ ਤੇਰਾ ਭਰਾ ਵਾਂ ਵੀਰੇ। ਉਹ ਮੈਂ ਤਾਂ ਤੇਰਾ ਭਰਾ, ਰੋਟੀ ਖਵਾਉਣੀ ਆਇਆ ਤੈਨੂੰ। ਉਹ ਰੋਟੀ ਖਵਾਉਣੀ ਆਇਆ, ਕਿਤੇ ਨਹੀਂ ਜਾਣਾ। ਉਹ ਰੋਟੀ ਕੋਈ ਖਾਣੀ ਆ ਬਾਪੂ। ਕੀ ਹੋ ਗਿਆ? ਰੋਟੀ ਖਾ ਲਈ, ਰੋਟੀ ਖਾ ਲਈ। ਰੋਟੀ ਬਾਜੀ ਖਾਣੀ ਖਾਣੀ ਨਾ ਤੇਰੇ ਦੀ ਚੰਗਾ ਰੋਟੀ ਖਾ ਲਈ। ਉਹ ਰੋਟੀ ਖਾ ਲਈ। ਲੈਟ ਰੱਖ ਦੇ, ਲੈਟ ਫੜਾ ਦੇ ਬਾਈ ਨੂੰ। ਰੋਟੀ ਵੀ ਖਾਧੀ ਸਵੇਰ ਦੀ। ਉਹ ਚੰਗਾ ਖਾ ਲਈ, ਖਾ ਲਾ ਰੋਟੀ, ਖਾ ਲਾ ਰੋਟੀ। ਆ ਜਾ, ਉਹ ਰੋਟੀ ਖਾ ਲਾ ਜਾ। ਓਏ ਆਇਆ ਰੋਟੀ ਖਾਈਏ। ਚੱਲ ਆ ਰੋਟੀ ਖਾਈਏ, ਆਇਆ ਰੋਟੀ ਖਾਈਏ। ਰੋਟੀ ਨਹੀਂ ਦਿੱਤੀ ਰੋਟੀ ਖਾਈਏ। ਜਲਦੀ ਨਹੀਂ ਖਾਧੀ। ਬਹਿ ਕੇ ਖਾਣੀ ਆ। ਚੱਲ ਰੋਟੀ ਖਾਈਏ, ਚੱਲ ਰੋਟੀ ਘਰੇ ਚੱਲਦੇ ਤੇਰੇ ਘਰੇ। ਤਾਂ ਕਰੋ ਜੀ ਪਿੰਡ ਤੱਕ। ਇੱਧਰ ਫੜ ਪਿੰਡ। ਬਹਿ ਕੇ ਖਾਣੀ ਆ। ਆਰੇ ਅੰਦਰ ਬੈਠਾ ਤੇਰੇ ਕੋਲੇ। ਕਿਉਂ ਘਬਰਾਈ ਜਾਂਦਾ ਤੂੰ? ਤੇਰਾ ਨਾਂ ਕੀ ਆ? ਹੈ ਰੋਟੀ ਖਾਣੇ। ਆਰੇ ਇੱਥੇ ਬੈਠ, ਬੈਠ ਜਾ ਇੱਥੇ ਬੈਠ। ਚੰਗਾ ਹਾਂ। ਹੋਰ ਸਾਹਮਣੇ ਬੈਠਨੇ। ਉਹ ਕਮਰੇ ਬੈਠਨੇ। ਆ ਜਾ ਉਹ ਸਾਹਮਣੇ। ਉੱਥੇ ਬਹਿ ਕੇ ਰੋਟੀ ਖਾਣੇ ਆ। ਉੱਥੇ ਬਹਿ ਕੇ ਮੰਜੇ ਤੇ ਰੋਟੀ ਬਹਿ ਖਾਣੇ ਆ। ਆਇਆ ਰੋਟੀ ਖਾਣੀ ਆ। ਚੱਲ ਬਹਿ ਕੇ ਆਇਆ ਰੋਟੀ ਖਾਣੇ ਪੁੱਤ। ਉੱਥੇ ਰੋਟੀ ਖਾ ਲੈ। ਤੇਰੀ ਤੂੰ ਨਹੀਂ ਮੈਂ ਰੋਟੀ ਦਾ ਖਾਦੀ। ਉਹ ਰੋਟੀ ਖਾਣੇ ਆ, ਰੋਟੀ ਖਾਣੇ ਆ। ਬਹਿ ਜਾ, ਬਹਿ ਜਾ, ਬਹਿ ਜਾ। ਯਾਰ ਹੱਦ ਹੋ ਗਈ। ਰੋਟੀ ਲਿਆ ਦੇਣਗੇ ਕੋਕ ਲਿਆ ਦੇਣਗੇ। ਉਹ ਕੋਕ ਲਿਆ ਕੇ ਦੇ, ਉਹ ਵੀ ਕੋਕ ਦਿਖਾ ਦਿਖਾ।
ਘਬਰਾ ਨਾ ਭਰਾਵਾ ਤੂੰ ਤਾਂ ਸਾਡਾ ਯਾਰ, ਤੂੰ ਤਾਂ ਭਰਾਵਾ ਸਾਡਾ। ਨਾਂ ਕੀ ਹੈ ਜੀ ਇਹਦਾ? ਨਾਮ ਕੀ ਹੈ ਇਹਦਾ? ਆ ਦੇਖਿਓ ਤਾਂ ਜਰਾ ਆ ਮਾਸਟਰ ਆ। ਹਾਂਜੀ ਇਹਦਾ ਇਹ ਮਾਸਟਰ ਆਹੀ ਮਾਸਟਰ ਹੈ ਜੀ। ਤੁਹਾਡੀ ਫੋਟੋ ਇਹ ਵਾਹ, ਇਹ ਮਾਸਟਰ ਆ। ਆ ਮਾਸਟਰ ਪੜਾਉਂਦਾ ਸੀਗਾ ਜੀ, ਦੇਖੋ ਆਹੀ ਆ ਪਿੰਡ 'ਚ ਜੀ ਆ ਸੁੱਖਾ ਆ। ਉਹ ਕੇਪੀ ਸਾਹਿਬ ਸੀਗੇ, ਕੇਪੀ ਸਾਹਿਬ। ਇਹਦਾ ਕੀ ਨਾਂ ਜੀ? ਇਹਦਾ ਮੁੰਡੇ ਦਾ ਕੀ ਨਾਂ? ਜੁਬਰਾਜ ਮੁੰਡੇ ਦਾ ਛੋਟਾ ਨਾਂ ਕੀ ਕੋਕੇ ਹੈ? ਹੈ। ਛੋਟਾ ਨਾਂ ਕੀ ਹੈ? ਰਾਜਾ। ਰਾਜਾ। ਇਹਦੀ ਫੋਟੋ ਵੀ ਹੈਗੀ ਆ? ਆ ਖੜਾ ਇਹਦੀ ਰਾਜੇ ਦੀ? ਆ ਫੋਟੋ ਮੇਰੀ ਕੁੜੀ ਦੀ ਅੱਜ ਬਤਾ ਆ ਦੀ ਇੱਕ ਕੁੜੀਆਂ ਵੀ ਆ ਦੋ ਜੀ। ਉਹ ਵਿਆਹੀਆਂ ਹੋਈਆਂ? ਨਹੀਂ ਉਹ ਵੱਖਰੇ। ਆ ਮੇਰੀ ਆ ਰਾਜੇ ਦੀ ਫੋਟੋ ਹੈ ਜੀ, ਮਾਂ ਦਾ ਜਵਰਾਜ। ਆ ਜਵਰਾਜ ਆ ਤੇ ਪ੍ਰਿੰਸੀਪਲ ਸਾਹਿਬ, ਆਹ ਪ੍ਰਿੰਸੀਪਲ ਸਾਹਿਬ ਨੇ, ਖੱਖੇ ਅੰਬਾਲਾ ਜੱਟਾ ਲੈਕਚਰਰ ਹੈ। ਲੈਕਚਰਰ ਪ੍ਰਿੰਸੀਪਲ ਰਹੇ ਨੇ ਜੀ ਇਸੇ ਸਕੂਲ ਦੇ ਵਿੱਚ, ਰਿਟਾਇਰਡ ਹੋਏ ਨੇ ਪਿੰਡ ਚ। ਅੰਬਾਲਾ ਜੱਟਾ ਉਹ ਤੇਰੇ ਬਾਬੇ ਨੇ 36 ਬਛੇਫਰ 36 ਕਿੰਨੀ ਜਾਇਦਾਦ ਆ ਕੀ ਉਹ ਬੱਚੇ ਦਾ। ਇੱਥੇ ਕੁੱਕ ਲਿਆ ਦਿਓ ਬਸ ਰਾਜੇ, ਜਾਂ ਕੋਕ ਮੰਗਾ ਤੁਹਾਡੇ ਰੋਟੀ ਖਾ ਲਾਂਗੇ ਅਸੀਂ। ਨਾ ਅਨਵਾਇਡ ਨਾ ਕਰੋ, ਇਹਨਾਂ ਦੀ ਮੈਸੇਜ ਕੋਲ ਅਸੀਂ ਠੀਕ ਹੈ ਠੀਕ ਹੈ। ਇੱਕ ਕੋਕ ਦੀ ਬੋਤਲ ਮੰਗਾ ਦਿਓ ਜੀ, ਇੱਥੇ ਨੇੜੇ ਹੱਟੀ ਹੈਗੀ ਕੋਈ? ਸਭ ਕੁਛ ਹੈਗਾ। ਮੰਗਾਇਓ। ਦੇਖੋ ਜੀ ਘਰ ਦੇ ਕੀ ਹਾਲਾਤ ਆ ਜੀ। ਦੇਖੋ ਆ ਵੀਰ ਨੇ ਆਪਣੇ ਘਰ ਦੇ ਕੀ ਹਾਲਾਤ ਕੀਤੇ ਆ। ਇਸੇ ਘਰ 'ਚ ਰਹਿੰਦੇ ਨੇ ਤਿੰਨੋਂ ਜੀ। ਇਹ ਮੰਮੀ ਹੈ ਮੁੰਡੇ ਦੀ? ਇਹਨੇ ਭੂਆ ਭੂਆ। ਇਹ ਭੂਆ ਵਾ ਮੁੰਡੇ ਦੀ ਤੇ ਇਹ ਮੁੰਡੇ ਦਾ ਡੈਡੀ ਹੈ ਜੀ। ਦੇਖੋ ਤੁਸੀਂ ਘਰ ਦੇ ਹਾਲਾਤ ਕੀ ਬਣੇ। ਪ੍ਰਿੰਸੀਪਲ ਰਿਟਾਇਰਡ ਹੋਏ ਨੇ ਪਰ ਕਲਾਸ 2 ਤੇ ਇਹ ਅੰਦਰ ਵੀ ਦੇਖੋ। ਦੇਖੋ ਇੱਕ ਬੰਦਾ ਘਰ 'ਚ ਇਦਾਂ ਹੁੰਦਾ ਨਾ ਤਾਂ ਘਰ ਨਰਕ ਬਣ ਜਾਂਦਾ ਜੀ। ਤੇ ਇਹਨਾਂ ਦੇ ਘਰ ਦੇ ਵਿੱਚ ਅਖਬਾਰ ਪਿੰਡ ਵਾਲੇ ਦਾ ਕਿਉਂ ਲਾਇਆ ਆ? ਬਾਬਾ ਜੀ ਦਾ ਲਾਇਆ ਹੋਇਆ ਹੈ। ਉਹ ਪਿੰਡ ਵਾਲੇ ਦਾ ਲਾਇਆ ਕਹਿੰਦਾ ਆਹ ਮੈਂ ਨਹੀਂ। ਦੇਖੋ ਚਾਰੇ ਪਾਸੇ ਇੱਧਰ ਆਓ, ਇੱਧਰ ਆਓ। ਲਾਈਟਾਂ ਦੀ ਲਾਈਟ ਕਾਕਾ। ਸਭ ਖਤਮ ਕਰ ਦਿੱਤਾ ਹੈ। ਦੇਖੋ ਜੀ ਆ ਲਾਇਆ ਕਿਤਾਬਾਂ ਹੀ ਕਿਤਾਬਾਂ ਪਈਆਂ। ਮੁੰਡਾ ਜਵਰਾਜ ਕਿੰਨਾ ਪੜਿਆ ਜੀ? ਇਹ ਮੁੰਡਾ ਚਲੋ ਮਹਾਰਾਜ ਦੇ ਪੱਲੇ ਬਹਿ ਗਿਆ। ਕਿੰਨਾ ਪੜਿਆ ਫਿਰ ਵੀ? ਕਿਹੜਾ? ਮੁੰਡਾ ਤੁਹਾਡਾ ਜਵਰਾਜ ਰਾਜਾ। BSc BSc ਕਿੱਥੇ ਰਾਜ ਨੇ? ਐਮ ਫਾਈਨ ਆਰਟ ਦਾ ਐਕਸਪਰਟ ਬੰਦਾ ਆ। ਹਾਏ ਹਾਏ ਇੱਧਰ ਬਾਪੂ। DL ਆਨੰਦ, ਡਾਕਟਰ ਨੂਪ। BSc ਕੀਤੀ ਹੈ ਜੀ ਮੁੰਡੇ ਦੀ। ਦੇਖੋ BSc। BSc ਸੈਕੰਡ ਉਹ ਰਾਜੇ